ਸਿਰਜਣਹਾਰਾ ਇੱਕ ਐਸੀ ਖੇਡ ਬਣਾਈ ਕਿੱਥੇ ਜੰਮੇ ਜਾਏ ਖੇਡੇ ਆ ਕਿੱਥੇ ਜੋਗਿਰ ਲਾਈ ਚੁਗਣੀ ਤੁਰੋਂ ਲਿਖਾ ਕੇ ਲਿਆਉਂਦੀ ਹੋ ਚੁਗਣੀ ਤੁਰੋਂ ਲਿਖਾ ਕੇ ਚੁਗਣੀ ਤੁਰੋਂ ਲਿਖਾ ਕੇ ਲਿਆਉਂਦੀ ਹੋਏ ਆਪਣੇ ਲੇਖ ਤਾਂ ਲਿਖਿਆ ਖਾਂਦੀ ਜਿੱਥੇ ਲਿਖਿਆ ਉੱਥੇ ਜਾਂਦੀ ਓ ਵੀਰ ਮੇਰੇ ਆ ਜੁਗਣੀ ਵੀਰ ਮੇਰੇ ਆ ਜੁਗਣੀ ਕਹਿੰਦੀ ਆ ਜਿਹੜੀ ਨਾਮ ਗੁਰਾਂ ਦਾ ਜਿਹੜੀ ਨਾਮ ਗੁਰਾਂ ਦਾ ਲੈਂਦੀ ਆ ਜਿਹੜੀ ਨਾਮ ਸਾਈਂ ਦਾ ਜਿਹੜੀ ਨਾਮ ਸਾਈਂ ਦਾ ਲੈਂਦੀ ਆ ਚੁਗਣੀ ਬੜੇ ਚਰੋਕੇ ਚੁਗਣੀ ਬੜੇ ਚਰੋਕੇ ਚਿਰਦੀ ਉਹ ਥਾਂ ਥਾਂ ਰਿਸਕ ਢੂੰਡਦੀ ਫਿਰਦੀ ਹਰਦਮ ਖੈਰ ਮੰਗਾਏ ਦੇ ਸਿਰਦੀ ਉਹ ਵੀਰ ਮੇਰੇ ਆ ਚੁਗਣੀ ਵੀਰ ਮੇਰੇ ਆ ਚੁਗਣੀ ਕਹਿੰਦੀ ਆ ਜਿਹੜੀ ਨਾਮ ਸਾਈਂ ਦਾ ਜਿਹੜੀ ਨਾਮ ਸਾਈਂ ਦਾ ਵਰਿਆਮ ਤੂੰ ਡਾਕਟਰ ਵਰਿਆਮ ਕਹੋ ਡੈਡ ਡਾਕਟਰ ਵਰਿਆਮ ਓ ਯਾਰ ਸਵਾਦ ਨਾਲ ਦੇਖ ਤਾਂ ਲੈਣ ਦੇ ਕਿਉਂ ਆਉਣ ਬਾਰੇ ਦੱਸਣਾ ਤਾਂ ਸੀ ਮੈਂ ਸੋਚਿਆ ਡੈਡ ਨੂੰ ਸਰਪ੍ਰਾਈਜ਼ ਦਿੰਦੇ ਹਾਂ ਸੋ ਕਿਵੇਂ ਲੱਗ ਰਿਹਾ ਅਰੇ ਵੰਡਰਫੁਲ ਵੰਡਰਫੁਲ ਓਏ ਇਹੋ ਜਿਹਾ ਦਿਨ ਤਾਂ ਹਰ ਬਾਪ ਚਾਹੁੰਦਾ ਕਿ ਜਲਦੀ ਆਏ ਬੇਟੇ ਦੀ ਕਾਮਯਾਬੀ ਦੇਖ ਕੇ ਬਾਪ ਦੀ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ ਚੱਲ ਹੁਣ ਦੱਸ ਕੇ ਨੰਬਰ ਕਿਹੜੇ ਤੇ ਆਇਆ ਨੰਬਰ ਤਾਂ ਹਮੇਸ਼ਾ ਆਪਣਾ ਇੱਕੋ ਰਿਹਾ ਡੈਡ ਓ ਜਿਉਂਦਾ ਰਹਾ ਪੁੱਤਰਾ ਪਰ ਯਾਰ ਯਕੀਨ ਨਹੀਂ ਆਉਂਦਾ ਇੱਕ ਜੱਟ ਦਾ ਮੁੰਡਾ ਅਮੈਰੀਕਨ ਯੂਨੀਵਰਸਿਟੀ 'ਚ ਪਹਿਲੇ ਨੰਬਰ 'ਤੇ ਆਇਆ ਇਹਦੇ ਪਿੱਛੇ ਤੁਹਾਡੀ ਮਿਹਨਤ ਆ ਡੈਡ ਪੜ੍ਹਾਈ ਤੋਂ ਇਲਾਵਾ ਤੁਸੀਂ ਮੈਨੂੰ ਕੋਈ ਕੰਮ ਕਰ ਨਹੀਂ ਦਿੱਤਾ ਤੁਸੀਂ ਹਮੇਸ਼ਾ ਕਹਿੰਦੇ ਸੀ ਨਾ ਕਿ ਪੈਸੇ ਦੀ ਪਰਵਾਹ ਨਾ ਕਰੀ ਪੁੱਤਰਾ ਬਸ ਨੰਬਰ 1 'ਤੇ ਆਉਣਾ ਚਾਹੀਦਾ ਪੜ੍ਹਾਈ 'ਚ ਅਤੇ ਜੇ ਅਸੀਂ ਫਿਰ ਵੀ ਨਾ ਪੜ੍ਹੀਏ ਫਿਰ ਲਾਹਨਤ ਹੈ ਨਾ ਸਾਡੇ 'ਤੇ ਅੱਜ ਮੇਰਾ ਅਮਰੀਕਾ ਆਉਣਾ ਸਫਲ ਹੋ ਗਿਆ ਹੇ ਡੈਡ ਤੂੰ ਨਹੀਂ ਸਮਝੇਗਾ
चलिए फिर। की देख रहे हो डैड? यार मैं देख रहे हैं जे आज तेरी मां होंदी तां किन्नी खुश होंदी। मेरे लिए तो सब कुछ तुसी हो डैड, मां तो भी ज्यादा प्यार देता। ओ यार ए खुशी किते ना सांझी करा। पब चलते हैं, कुछ यार दोस्तों नु खुशखबरी सुनाई है। जीना रे पुत्रा, जीना रे। ओ गल सुन यार, तू तो हुण बन गया डॉक्टर, तेरे डैड को एडे वड्डे फार्म आ, ओ कौन सांभूगा? यार गल तो तेरी ठीक है, पर अजे मेरे डर बथेरे तकड़े है, उन्होंने आपे सामने ना सब कुछ। एक मिनट भाई वरियाम, और आई या डैड? कमिया कमिया, आज इन्हू भी पलाई दिने। ओ यार आज तक घुट भर ला। सॉरी डैड, आई एम फाइन। तुसी भी ज्यादा नहीं पीनी, डॉक्टर ने मना किया। आई होप यू नो इट। ओ यार ठीक है, डॉक्टर ना हो गया रब हो गया, जे तू नहीं पीनी ना सही, सानू तो इंजॉय करन देना। यार तेरा मुंडा बड़ा ही सीधा है, एदे लई कोई कुड़ी नहीं वेखी। भाई उन्नू ही पूछ लेने। क्यों भाई, आ गिल मेरा यार पूछदा है, तू ब्याह नहीं कराउणा? ब्याह भी करा लेंगे, व्हाट्स द हरी? भाई तैनू ना सही, सानू तो काली है। अच्छा एक गल होर दस, कुड़ी आप पसंद करेगा या मैं करा पसंद तेरे लिए? कम ऑन डैड, ओ ए नहीं चलनी, फैसला तो करना पड़ेगा। क्यों गिल? बिल्कुल ठीक है। आहो भाई ब्याह तो कराउणा ही पैना है। ओ यार मेरा मुंडा ना, आप नहीं लभूगा कुड़ी, मैनू ही लभनी पैनी, मैनू पता। यार है गल है तो मैं पावा दस किसे कुड़ी दी। तू भी देख, वैसे मैं एदे लई कुड़ी लभी हुई है। ओ अच्छा, कौन है यार? अपने यार दी कुड़ी है पंजाब च। ओ अच्छा, फिर तो यार पूरी तैयारी करी बैठा है। ओ बिल्कुल यार, ओ चक्को भी यार, क्यों एदे तरले जे कड्डी जाने हो है? चक्को जी, बाड़ लाओ। चीयर्स। ओ बिना उच आई लारी दिला तेनु रोक रहे, ओ दिला तेनु रोक रहे, पर देश न लाई यारी, ओ पर देश न लाई यारी। ओ काका गल सुन, हुण तू यार व्याह कर लै, तेनु सामण वाली आ जे ते मेरी जिम्मेदारी खत्म हो जाए। यार मेरा मरना सौखा हो जू। तुसी कहो जी गल्ला कर रहे हो डैड? ओ नहीं यार, तेनू पता ही नहीं मैं अपने दिल च की लई बैठा। ओ पंजाब तो अमरीका आन दा सफर बड़ा महंगा पिया तेरे डैड नू, बहुत महंगा पिया। मेरे नाल की हुई है ए तो मैं ही जानना, रब एहो जी किसे नाल ना करे, किसे नाल। तुसी सोचो हुण डैड, जो कहना सुबह क्यों, कम ऑन कम ऑन, गेट सम स्लीप नाउ। थैंक यू, चंगा भाई, गुड नाइट। गुड नाइट डैड। Hey, morning, Dad. Morning, good morning.
कल रात यार थोड़ी ज्यादा ही हो गई है। एक नवी गल है डैड, रोज ही हुंदी है। आलो जूस। ओ थैंक्स। कुछ होर बनावा, खाओगे? नहीं, चला इतना ही। ओ आ यार, इधर आ मेरे को। डैड, हुण तुसी पीनी छड़ दिओ, तुहाडी सेहत ठीक नहीं रहिंदी। ओ यार ठीक है अपना शरीर, कुछ नहीं हुंदा इहनूं, डोंट वरी। पर काका तू मैनूं एक गल दस, बई इन्ने साल तू यूनिवर्सिटी च पढ़दा रिहा है, कोई कुड़ी पसंद नहीं कीती तू अपने लई? डैड ऐसी कोई कुड़ी मिली नहीं जिहदे नाल मैं अपनी सारी उम्र बिता सकां। मैं दिखावां तैनूं एक कुड़ी। अरे क्यों फिर? डैड सिर्फ फोटो देख के थोड़ी गल बनती है। ओ यार यही तो रौला तुहाडा, डिसाइड नहीं कर सकते। भई मैनू पता है केड़ी कुड़ी तेरे नाल भा सकती है। वो मेरा यार है ना जसदेव, उन्हें भेजी पंजाब तो, वो करीबी दोस्त की कुड़ी है। दस गल करा। तुसी रहन दो प्लीज, मैं जे व्याह नहीं कराउणा। ओ क्यों नहीं कराना यार, मेरा व्याह तो बिना फोटो देखे ही हो गया सी। वट, बिना फोटो देखे व्याह हो गया सी? हाँ। बेटा मैं तेनू कुछ दसना चाहना। बेटा जे कल मैनू कुछ हो जाए ते अपने आप नू कल्ला ना समझी। मेरा एक पास्ट है बेटा जिदे बारे मैं तेनू आज तक नहीं दसिया। जदों मैं पंजाब तो इत्थे आया सी, एजेंटां नूं पैसे दे के इलीगल तरीके नाल आया सी, पर इत्थे आके पता चलिया कि इत्थे ना मैं काम करन जोगा सी ना वापस जा सकता सी। इत्थे पक्के होण लई मैं दूजा व्याह करा लिया। पिछे मैं अपनी वाइफ ते एक साल की बच्ची छड़ के आया सी। पर वो व्याह तो कॉन्ट्रैक्ट सी, एक साल बाद असी डिवोर्स ले लेना सी। पर यह गल जदों मेरी वाइफ के भरा पता चली उन्हें बखेड़ा खड़ा करता। मैं कहता विह तो तू करा लिया है, पर जो वापस आया तो जानो मार दू। मैं अपनी वाइफ न मिलने की कोशिश की, उन्होंने खत भी लिखे, पर लगता तेरे मामे ने वो पहुंचन नहीं दिते। ਇੱਥੇ ਵਾਲਾ ਵਿਆਹ ਉਦਾਂ ਤਾਂ ਨਕਲੀ ਸੀ, ਪਰ ਹੌਲੀ ਹੌਲੀ ਅਸੀਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ, ਇਕੱਠੇ ਰਹਿਣ ਲੱਗ ਪਏ। ਪਰ ਤੇਰੇ ਜਨਮ ਤੋਂ ਬਾਅਦ ਤੇਰੀ ਮਾਂ ਰੱਬ ਨੂੰ ਪਿਆਰੀ ਹੋ ਗਈ। ਇਹ ਗੱਲ ਮੈਂ ਤੈਨੂੰ ਅੱਜ ਤੱਕ ਨਹੀਂ ਦੱਸੀ, ਪਰ ਹੁਣ ਤੂੰ ਵੱਡਾ ਹੋ ਗਿਆ, ਸਮਝਦਾਰ, ਪੰਜਾਬ 'ਚ ਤੇਰੀ ਦੂਜੀ ਮਾਂ ਹੈ, ਭੈਣ ਹੈ, ਜ਼ਮੀਨ ਜਤਾਦ ਹੈ, ਇਕੱਲਾ ਨਹੀਂ ਹੈ ਤੂੰ।
ਇਹ ਆਪਣਾ ਪਿੰਡ ਦਾ ਘਰ ਹੈ। ਤੇ ਆਹ ਤੇਰੀ ਮਾਂ ਦੀ ਫੋਟੋ ਹੈ ਜਦੋਂ ਸਾਡਾ ਵਿਆਹ ਹੋਇਆ ਸੀ। ਤੇ ਆਹ ਹੁਣ ਦੀ ਫੋਟੋ ਹੈ। ਤੇ ਆ ਤੇਰੀ ਭੈਣ ਰਾਣੀ। ਇਹ ਤੇਰਾ ਮਾਮਾ ਹੈ ਬੇਟਾ। ਮੈਂ ਇਹਨਾਂ ਨੂੰ ਬੜੇ ਦੁੱਖ ਦਿੱਤੇ ਹੈ। ਬਹੁਤ ਪਛਤਾਵਾ ਹੈ ਮੈਨੂੰ। ਬਹੁਤ ਭਾਰੀ ਬੋਝ ਹੈ ਮੇਰੇ ਮਨ ਤੇ ਬੇਟਾ। ਬਹੁਤ ਭਾਰੀ। Are you okay? Yeah, I'm all right. I'm all right. ਜਵਾਬ ਕੰਟਰੀ ਸਾਰੀ ਦੁਨੀਆ ਤੇ ਫੈਲਿਆ ਪੰਜਾਬ ਕੰਟਰੀ ਯਾਰ ਧਰਤੀ ਤੇ ਇੱਕੋ ਲਾਜਵਾਬ ਕੰਟਰੀ ਸਾਡਾ ਦੁਨੀਆ ਤੇ ਫੈਲਿਆ ਪੰਜਾਬ ਕੰਟਰੀ ਅਸੀਂ ਹੱਸ ਕੇ ਮਹਿਫਲਾਂ ਲਾਉਂਦੇ ਸਦਾ ਹੱਸ ਕੇ ਮਹਿਫਲਾਂ ਲਾਉਂਦੇ ਪੰਜਾਬੀਆਂ ਦੀ ਸ਼ਾਨ ਵੱਖਰੀ ਇੱਕ ਕੱਟ ਕੇ ਟੋਰ ਨਾਲ ਜਿਉਂਦੇ ਪੰਜਾਬੀਆਂ ਦੀ ਸ਼ਾਨ ਵੱਖਰੀ ਪੰਜਾਬੀਆਂ ਦੀ ਸ਼ਾਨ ਵੱਖਰੀ ਅਸਾਂ ਕੀਤੀ ਇੱਕ ਮਾਈ ਸਦਾ ਹੱਕ ਸੱਚ ਦੀ ਗੱਲ ਕੀਤੀ ਹੈ ਗੱਲ ਜੱਗ ਨੂੰ ਸੁਣਾਈ ਸਦਾ ਹੱਕ ਸੱਚ ਦੀ ਅਸਾਂ ਕੀਤੀ ਇੱਕ ਮਾਈ ਸਦਾ ਉਹ ਗੱਲ ਜੱਗ ਨੂੰ ਸੁਣਾਈ ਸਦਾ ਕੰਮ ਕਰਦੇ ਤੇ ਰੱਜ ਕੇ ਕਮਾਉਂਦੇ ਕੰਮ ਕਰਦੇ ਤੇ ਰੱਜ ਕੇ ਕਮਾਉਂਦੇ ਪੰਜਾਬੀਆਂ ਦੀ ਸ਼ਾਨ ਵੱਖਰੀ ਇੱਕ ਕੱਟ ਕੇ ਟੋਰ ਨਾਲ ਜਿਉਂਦੇ ਪੰਜਾਬੀਆਂ ਦੀ ਸ਼ਾਨ ਵੱਖਰੀ ਪੰਜਾਬੀਆਂ ਦੀ ਸ਼ਾਨ ਵੱਖਰੀ ਉਹ ਵਿਸਕੀ ਲਿਆਈ ਵਿਸਕੀ ਆਹੋ ਚੁੱਕ ਲੈ ਉਹ ਮੈਂ ਕਿਹਾ ਚੁੱਕ ਲੈ ਉਹ ਮੈਂ ਕਿਹਾ ਚੁੱਕ ਲੈ ਉਹ ਆ ਲੈ ਚੁੱਕ ਲੈ ਮੈਂ ਕਿਹਾ ਚੁੱਕ ਲੈ ਉਹ ਮੁੰਡਿਆਂ ਗਲਾਸ ਦਾਰੂ ਦਾ ਉਹ ਪੀ ਕੇ ਮਹਿਫਲਾਂ ਚ ਆਉਂਦਾ ਮਜ਼ਾ ਖਾਸ ਦਾਰੂ ਦਾ ਉਹ ਮੈਂ ਕਿਹਾ ਚੁੱਕ ਲੈ ਉਹ ਮੁੰਡਿਆਂ ਉਹ ਪੀ ਕੇ ਮਹਿਫਲਾਂ ਚ ਆਉਂਦਾ ਮਜ਼ਾ ਬੰਦਾ ਹੋਣਾ ਨੀ ਚਾਹੀਦਾ ਪਰ ਦਾਸ ਦਾਰੂ ਦਾ ਗੱਲਾਂ ਸੱਚੀਆਂ ਸਿਆਣੇ ਫਰਮਾਉਂਦੇ ਗੱਲਾਂ ਸੱਚੀਆਂ ਸਿਆਣੇ ਫਰਮਾਉਂਦੇ ਪੰਜਾਬੀਆਂ ਦੀ ਸ਼ਾਨ ਵੱਖਰੀ ਇੱਕ ਕੱਟ ਕੇ ਟੋਰ ਨਾਲ ਜਿਉਂਦੇ ਪੰਜਾਬੀਆਂ ਦੀ ਸ਼ਾਨ ਵੱਖਰੀ ਪੰਜਾਬੀਆਂ ਦੀ ਸ਼ਾਨ ਵੱਖਰੀ ਬਾਬਾ ਇਉਂ ਨੀ ਲੀਤੀ ਜਾਂਦੀ ਐ ਸਕੋਚ ਵਿਸਕੀ ਇਹ ਤਾਂ ਸਿਪ ਕੀਤੀ ਜਾਂਦੀ ਐ ਸਕੋਚ ਵਿਸਕੀ
ਬਾਬਾ ਐਉਣੀ ਲੀਤੀ ਜਾਂਦੀ ਹੈ ਸੋਚ ਵਿਸਕੀ, ਇਹ ਤਾਂ ਸਿਪ ਕੀਤੀ ਜਾਂਦੀ ਹੈ ਸੋਚ ਵਿਸਕੀ, ਹੌਲੀ ਹੌਲੀ ਪੀਤੀ ਜਾਂਦੀ ਹੈ ਸਕੋਚ ਵਿਸਕੀ। ਬੁੱਢੇ ਬਾਬਿਆਂ ਨੂੰ ਮੁੰਡੇ ਸਮਝਾਉਂਦੇ, ਬੁੱਢੇ ਬਾਬਿਆਂ ਨੂੰ ਮੁੰਡੇ ਸਮਝਾਉਂਦੇ, ਪੰਜਾਬੀਆਂ ਦੀ ਸ਼ਾਨ ਵੱਖਰੀ, ਇੱਕ ਕੱਢ ਕੇ ਟੋਰ ਨਾਲ ਜਿਉਂਦੇ, ਪੰਜਾਬੀਆਂ ਦੀ ਸ਼ਾਨ ਵੱਖਰੀ, ਪੰਜਾਬੀਆਂ ਦੀ ਸ਼ਾਨ ਵੱਖਰੀ, ਪੰਜਾਬੀਆਂ ਦੀ ਸ਼ਾਨ ਵੱਖਰੀ, ਪੰਜਾਬੀਆਂ ਦੀ ਸ਼ਾਨ ਵੱਖਰੀ। ਤੁਸੀਂ ਠੀਕ ਹੋ ਨਾ ਡੈਡ? ਹਾਂ ਮਾਂ, ਇੰਜੋਏ ਯੂ ਸਰ। ਥੈਂਕ ਯੂ। ਆ ਮੇਰੇ ਕੋਲ ਬੈਠ, ਕੁਰਸੀ ਖਿੱਚ ਲੈ, ਆ ਜਾ ਮੇਰੇ ਕੋਲ। ਦੱਸੋ ਡੈਡ। ਉਹ ਯਾਰ, ਮੈਂ ਸੋਚਦਾ ਸੀ ਕਿ ਤੇਰੀ ਮਾਂ ਨੇ, ਭੈਣ ਨੇ ਇੰਨੇ ਸਾਲ ਮੇਰੇ ਬਗੈਰ ਕਿੰਨਾ ਕੱਟੇ ਹੋਣੇ, ਅਤੇ ਉਹਨਾਂ ਦਾ ਕੀ ਕਸੂਰ ਹੈ? ਮੈਨੂੰ ਹੀ ਪੁੱਛ ਰਿਹਾ ਸੀ, ਅਮੈਰੀਕਾ ਜਾਣਾ ਹੈ, ਹਮੇਸ਼ਾ ਲਈ ਵੱਖਰਾ ਹੋ ਗਿਆ ਮੈਂ ਆਪਣੇ ਪਰਿਵਾਰ ਤੋਂ। ਡੈਡ ਤੁਸੀਂ ਹੁਣ ਸੌਂ ਜਾਓ, ਬਾਕੀ ਗੱਲਾਂ ਕੱਲ੍ਹ ਕਰਾਂਗੇ। ਉਹ ਪੁੱਤਰਾ, ਇਹ ਗੱਲਾਂ ਨਹੀਂ ਹੈਗੀਆਂ, ਹੱਡ ਬੀਤੀ, ਹੱਡ ਬੀਤੀ। ਅੱਛਾ, ਅੱਜ ਜੋ ਕੁਛ ਮੈਂ ਤੇਰੇ ਤੋਂ ਮੰਗਾਂ ਦੇਵਾਂਗਾ। ਇਹ ਕੋਈ ਕਹਿਣ ਵਾਲੀ ਗੱਲ ਹੈ ਡੈਡ? ਤੁਸੀਂ ਗੱਲ ਦੱਸੋ, ਮੇਰੇ ਜਿਉਂਦੇ ਜੀ ਜੋ ਮੇਰੇ ਵੱਸ ਵਿੱਚ ਹੈ ਮੈਂ ਪੂਰਾ ਕਰਾਂਗਾ। ਉਹ ਜਿਉਂਦਾ ਰਹਿ ਪੁੱਤਰਾ, ਜਿਉਂਦਾ ਰਹਿ। ਹੁਣ ਪਤਾ ਨਹੀਂ ਕਿੰਨੇ ਕੁ ਸਾਹ ਰੱਬ ਨੇ ਹੋਰ ਰੱਖੇ ਆ। ਦੇਖ ਵਰਿਆਮ, ਮੈਂ ਚਾਹੁੰਦਾ ਕਿ ਮੇਰੇ ਮਨ ਤੋਂ ਬਾਅਦ ਮੇਰੀਆਂ ਅਸਥੀਆਂ ਤੇਰੀ ਮਾਂ ਆਪ ਕੀਰਤਪੁਰ ਸਾਹਿਬ ਤਾਰ ਕੇ ਆਵੇ, ਨਹੀਂ ਤਾਂ ਮੈਂ ਸਮਝਾਂਗਾ ਕਿ ਉਹਨੇ ਮੈਨੂੰ ਮਾਫ਼ ਨਹੀਂ ਕੀਤਾ। ਪਲੀਜ਼ ਡੈਡ, ਇਹੋ ਜਿਹੀਆਂ ਗੱਲਾਂ ਨਾ ਕਰੋ, ਜੋ ਗੱਲ ਕਰਨੀ ਸਵੇਰੇ ਕਰ ਲੈਣਾ। ਉਹ ਸਵੇਰ ਕਿੰਨੇ ਦੇਖੀ ਯਾਰ। ਦੇਖ ਪੁੱਤਰਾ, ਹੁਣ ਤੂੰ ਗੱਲ ਟਾਲਣਾ, ਬਸ ਇਹ ਸਮਝ ਲੈ ਤੇਰੇ ਪਿਓ ਤੇ ਕਰਜ਼ਾ ਜਿਹੜਾ ਤੂੰ ਉਤਾਰਨਾ। ਹੁਣ ਮੈਂ ਨਹੀਂ ਜਾਣਦਾ ਤੂੰ ਕਿਵੇਂ ਕਰੇਗਾ, ਪਰ ਜੇ ਤੂੰ ਚਾਹੁੰਦਾ ਕਿ ਮੇਰੀ ਰੂਹ ਭਟਕਦੀ ਨਾ ਰਹੇ, ਯਾਰ ਮੇਰਾ ਇੰਨਾ ਕੁ ਕੰਮ ਕਰਦੇ, ਪਲੀਜ਼ ਇੰਨਾ ਕੁ ਕੰਮ ਕਰਦੇ। ਰੱਬ ਕਰੇ ਤੁਸੀਂ 100 ਸਾਲ ਜੀਓ, ਤੁਹਾਡੀ ਇਹ ਵਿਸ਼ ਤੁਹਾਡਾ ਬੇਟਾ ਪੂਰੀ ਕਰੇਗਾ। ਓ ਯਾਰ, ਮੇਰੇ ਮਨ ਦਾ ਬੋਝ ਉਤਰ ਗਿਆ, ਪਤਾ ਨਹੀਂ ਕਦੋਂ ਦੇ ਲਈ ਫਿਰਦਾ ਸੀ ਮੈਂ ਆਪਣੇ ਨਾਲ। ਥੈਂਕ ਯੂ, ਥੈਂਕ ਯੂ ਸਰ। ਚਲ ਤੂੰ ਸੌ ਜਾ, ਗੁੱਡ ਨਾਈਟ। ਥੈਂਕ ਯੂ, ਥੈਂਕ ਯੂ, ਥੈਂਕ ਯੂ। Dad, Dad, oh my God, Dad, thank you.
Can I have your signature, please? ਇਹ ਵੀ ਬੇਚਾਰਾ ਮੇਰੇ ਕੋਲ ਮੇਲੇ ਚ ਗੁਆਚਿਆ ਫਿਰਦਾ। ਲੱਗਦਾ ਜੀ ਗਾੜੀਓ ਲੈਣ ਆਉਣਾ ਸੀ, ਕਿਸੇ ਨੇ ਤਾਂ ਲੈਣ ਆਇਆ ਨਹੀਂ। ਯਾਰ ਆਉਣਾ ਸੀ ਪਰ ਆਇਆ ਨੂੰ ਕੀ ਹੋਇਆ, ਆਇਆ ਨੀ ਕੋਈ। ਤੁਸੀਂ ਕਿਹਨੂੰ ਲੈਣ ਆਏ ਹੋ? ਉਹ ਕੀ ਦੱਸੀਏ ਜੀ, ਫਲੈਟ ਤੇ ਆ ਗਈ ਤੇ ਬੰਦਾ ਸਾਡਾ ਖਰੇ ਉਤਰਿਆ ਨਹੀਂ ਲੱਗਦਾ, ਜਾਂ ਕਿਤੇ ਅੰਦਰ ਹੀ ਕਸਟਮ ਵਾਲਿਆਂ ਟੈਚੀ ਖਿਲਾਏ ਹੋਣੇ ਨੇ। ਮੈਂ ਤਾਂ 2 ਘੰਟਿਆਂ ਦਾ ਫੱਟਾ ਚੁੱਕੀ ਫਿਰਦਾ ਉਹਦੇ ਨਾਂ ਦਾ ਜੀ, ਡਾਕਟਰ ਵਰਿਆਮ ਸਿੰਘ। ਦੈਟਸ ਮੀ, ਮੈਂ ਡਾਕਟਰ ਵਰਿਆਮ। ਲੈ ਦੱਸ, ਤੁਸੀਂ ਚੰਗੀ ਕੀਤੀ ਮੇਰੇ ਨਾਲ ਡਾਕਟਰ ਸਾਹਿਬ, ਮੈਂ 2 ਘੰਟਿਆਂ ਦਾ ਫੱਟਾ ਚੁੱਕੀ ਫਿਰਨਾ, ਤੁਸੀਂ ਫੱਟੇ ਵਾਲਾ ਵੇਖਣ ਹੀ ਨਹੀਂ ਡਏ। ਐਕਚੁਅਲੀ ਮੈਨੂੰ ਪੰਜਾਬੀ ਨਹੀਂ ਆਉਂਦੀ। ਕੀ ਗੱਲਾਂ ਕਰਨ ਡਏ ਹੋ ਤੇ ਆ ਤੁਸੀਂ ਪਛਤੋ ਬੋਲਣ ਡਏ ਹੋ, ਹੈਂ? ਚੰਗੀ ਭਲੀ ਪੰਜਾਬੀ 'ਚ ਗੱਲ ਕਰਨ ਡਏ ਹੋ। ਯੂ ਨੋ ਮੈਂ ਬੋਲ ਤਾਂ ਲੈਂਦਾ ਪਰ ਪੜ੍ਹਨੀ ਨਹੀਂ ਆਉਂਦੀ। ਫਿਰ ਤਾਂ ਭਾਓ ਜੀ ਬੜੇ ਖੱਜਲ ਹੋਣਾ ਤੁਸੀਂ ਪੰਜਾਬ 'ਚੋਂ, ਤੁਹਾਡੇ ਕੋਲੋਂ ਤਾਂ ਬੱਸਾਂ ਦੇ ਬੋਰਡ ਨਹੀਂ ਪੜ੍ਹੇ ਜਾਣੇ, ਵੀ ਜਾਣਾ ਕਿੱਧਰ ਨੂੰ ਆ? ਲੈ ਦੱਸ, ਸ਼ਦਾਈ ਤਾਂ ਮੈਂ ਹੋਇਆ, ਵੀ ਜਦ ਗੱਡੀ ਤੁਹਾਡੇ ਕੋਲ, ਡਰਾਈਵਰ ਤੁਹਾਡੇ ਕੋਲ ਤੇ ਤੁਸੀਂ ਬੱਸਾਂ ਸਿਰ 'ਚ ਮਾਰਨੀਆਂ। ਉਹ ਯਾਰ ਰੇੜੂ ਜਾ ਮੈਨੂੰ ਫੜਾਓ ਤੇ ਆਪਾਂ ਚੱਲੀਏ ਡਾਕਟਰ ਸਾਹਿਬ, ਇਹ ਚੰਗਾ ਹੋਇਆ ਵੈਸੇ ਤੁਹਾਨੂੰ ਮੈਂ ਆਪ ਆ ਕੇ ਪੁੱਛ ਲਿਆ, ਵਰਨਾ ਲੌਟੇ ਵੇਲੇ ਤੱਕ ਇੱਥੇ ਖੱਜਲ ਹੁੰਦੇ ਰਹਿਣਾ ਸੀ ਆਪਾਂ। ਆ ਜਾਓ। ਡਰਾਈਵਰ ਸਾਹਿਬ ਗੱਡੀ ਖਾਲੀ ਆ? ਨਹੀਂ ਨਹੀਂ, ਤੂੜੀ ਨਾਲ ਲੱਦੀ ਹੋਈ ਹੈ। ਕਿਨਾ ਨਹੀਂ ਖਾਲੀ ਹੈ? ਉਹ ਬੋਲਦਾ ਕਿਵੇਂ ਆ? ਹਾਂ ਚਲੋ ਸਹੀ ਬੋਲਨੇ ਆਪਾਂ, ਸਵਾਲ ਕਰ ਲੈਣੇ ਛੋਟੇ ਭਾਈ ਤੈਨੂੰ। ਵੈਸੇ ਆਪ ਹੀ ਦਾ ਜਹਾਜ਼ ਕਿੱਥੋਂ ਲੈਂਡ ਕੀਤਾ ਤੇ ਕਿੱਧਰ ਨੂੰ ਜਾਣਾ ਹੈ? ਕਿੱਧਰ ਵਾਹੋਂ ਆਇਆ ਸੀ, ਕਿੱਧਰ ਵਾਹੇ ਜਾਣਾ ਆ? ਮਤਲਬ ਬਠਿੰਡੀਆਂ ਨਾ, ਅਸੀਂ ਕੈਨੇਡੀਅਨ ਲੈ ਕੇ ਜਾਈਦੇ ਆ। ਗੱਡੀ ਦੇ ਪਿਛਲੇ ਪਾਸੇ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ 'ਚ, ਪੜ੍ਹਿਆ ਨਹੀਂ? ਓਨਲੀ ਫਾਰ NRIs ਤੇ ਇਕੱਲੇ ਇਕੱਲੇ ਮੁਲਕ ਦਾ ਝੰਡਾ ਇੱਥੇ ਚਿਪਕੇ ਕੇ ਰੱਖਿਆ ਹੋਇਆ। ਦੇਸੀ ਬੰਦੇ ਤਾਂ ਨਾਲ ਨਹੀਂ ਖੜਨ ਦਈਦਾ। ਚਲੋ ਚਲੋ। ਔਖਾ ਕਿਉਂ ਹੁੰਦਾ ਭਾਈ, ਉਹ ਤੂੰ ਮੇਰੇ ਕੋਲੋਂ ਜਹਾਜ਼ ਨਾ ਲੈਂਡ ਕਰਾ ਲਈ ਆਪਣਾ, ਚੱਲ ਚੱਲ। ਉਹ ਗੱਡੀ ਹੋਰ ਕਰ ਲੈਂਦੇ ਆ। ਉਹ ਕਰ ਲਈ ਗੱਡੀ ਹੋਰ, ਕਿੱਧਰ ਵਾਹੇ ਲਈ ਗੱਡੀ ਭਾਲਦੇ ਆ, ਅੰਮ੍ਰਿਤਸਰ ਤੋਂ ਬੱਸ ਨਹੀਂ ਜਾਂਦੀ ਕਿੱਧਰ ਵਾਹੇ ਨੂੰ। ਉਹ ਭਤੀਜਿਆ ਕਿਤੇ ਨਾ ਆਡਾ ਲਾ ਕੇ ਬੈਠਾ ਓਏ, ਉਹਨਾਂ ਤੈਨੂੰ ਡਾਕਟਰ ਸਾਹਿਬ ਨਾਲ ਮਿਲਾਈਏ। ਡਾਕਟਰ ਸਾਹਿਬ ਨਹੀਂ, ਮੈਂ ਆਪਣੇ ਆਪ ਨੂੰ ਆਪ ਹੀ ਮਿਲਾ ਦਿੰਦਾ। ਮਾਈਸੈਲਫ ਭਤੀਜ, ਮੇਰਾ ਮਤਲਬ ਭਿੰਦਾ ਭਤੀਜ, ਇਹ ਮੇਰੇ ਚਾਚਾ ਜੀ, ਮੈਂ ਇਹਨਾਂ ਦਾ ਭਤੀਜ। ਗੱਲਾਂ ਨਾ ਮਾਰ ਪਾਉਂਦੀਆਂ, ਸਮਾਨ ਤਾਂ ਡਾਕਟਰ ਸਾਹਿਬ ਵਿੱਚ। ਆਲਰਾਈਟ ਡਾਕਟਰ ਸਾਹਿਬ, ਸਾਡੇ ਦੋਵਾਂ ਦੇ ਹੁੰਦੇ ਆ, ਤੁਸੀਂ ਕਿਸੇ ਚੀਜ਼ ਦਾ ਫਿਕਰ ਨਹੀਂ ਕਰਨਾ, ਤੁਹਾਡਾ ਪੂਰਾ ਖਿਆਲ ਰੱਖਾਂਗੇ। ਸਾਨੂੰ ਪਤਾ ਤੁਸੀਂ ਪਾਣੀ ਵੀ ਬੋਤਲ ਵਾਲਾ ਪੀਂਦੇ ਹੋ ਨਾ, ਮਿਲੇਗਾ ਤੁਹਾਨੂੰ। ਉਹ ਪਿੰਦੇ ਆ ਇੱਥੋਂ ਬੋਤਲ ਭਰ, ਟੂਟੀ ਤੋਂ ਪਾਣੀ ਵਾਲੀ, ਟੂਟੀ ਵਾਲਾ ਪਾਣੀ। ਡਾਕਟਰ ਸਾਹਿਬ ਜਿਹੜਾ ਇੱਥੋਂ ਹੱਟੀਆਂ ਤੋਂ ਪਾਣੀ ਮਿਲਦਾ ਨਾ, ਬੋਤਲਾਂ ਮਿਲਦੀਆਂ 10-10, 12-12 ਰੁਪਏ ਦੀਆਂ, ਉਹ ਵੀ ਟੂਟੀਆਂ ਤੋਂ ਭਰਿਆ ਹੁੰਦਾ ਜੇ ਪਾਣੀ ਉਹਨਾਂ ਨੇ। ਬਾਕੀ ਗੱਡੀ 'ਚੋਂ ਵੀ ਰੱਖੇ ਆ, ਕੀ ਆਉਂਦੇ ਤੁਸੀਂ ਉਹ ਟਿਸ਼ੂ, ਟਿਸ਼ੂ ਵੀ ਰੱਖੇ ਆ। ਲੈ ਵੀ ਚਾਚਾ ਰੱਖਤਾ ਸਮਾਨ, ਚੱਲੀਏ ਹੁਣ, ਭੁੱਖ ਬਹੁਤ ਲੱਗੀ। ਮੈਂ ਪਹਿਲਾਂ ਜਸਦੇਵ ਅੰਕਲ ਨੂੰ ਮਿਲਣਾ, ਇੱਥੋਂ ਲੁਧਿਆਣੇ ਨੂੰ ਕਿੰਨਾ ਟਾਈਮ ਲੱਗੇਗਾ? ਲੈ ਦੱਸ। ਓਏ ਡਾਕਟਰ ਸਾਹਿਬ, ਇਹ ਤੇ ਅੰਮ੍ਰਿਤਸਰ ਸ਼ਹਿਰ 'ਚੋਂ ਨਿਕਲਣ ਨੂੰ ਟਾਈਮ ਲੱਗਣਾ ਜਿਹੜਾ ਲੱਗਣਾ, ਮੁੜ ਕੇ ਤਾਂ ਬੱਸ ਫਿਰ ਤੁਸੀਂ ਲੱਕ ਨੂੰ ਬੈਲਟ 'ਚ ਲਾ ਕੇ ਬਹਿ ਜਾਓ, ਜਾ ਜਾਊਂ ਫਿਰ ਮੈਂ ਜਾਣਾ ਤੇ ਗੱਡੀ ਜਾਣੇ, ਗੱਲ ਕਿਹੜੀ ਆ? ਧੰਨ ਧੰਨ ਬਾਬਾ ਬੁੱਢਾ ਜੀ। ਡਾਕਟਰ ਸਾਹਿਬ ਚਾਚੇ ਦੀਆਂ ਬਾਕੀ ਗੱਲਾਂ ਨੂੰ ਛੱਡੋ, ਪਰ ਗੱਡੀ ਨੂੰ ਤੜਕਾ ਬਹੁਤ ਵਧੀਆ ਲਾਉਂਦਾ। ਤੜਕਾ? ਬੈਠੋ ਜੀ ਬੈਠੋ ਆਰਾਮ ਨਾਲ। ਡੋਂਟ ਵਰੀ ਜੀ, ਚਿੰਤਾ ਨਹੀਂ ਕਰਨੀ। ਜਗ ਜੰਕਸ਼ਨ ਰੇਲਾਂ ਤੋਂ ਗੱਡੀ ਇੱਕ ਆਵੇ ਇੱਕ ਜਾਵੇ, ਦੇਖਦਾ ਕੀ ਆ ਚਾਚਾ ਗੇਰ ਪਾ। ਉਹ ਪਰਾਂ ਕਰ, ਇਹਨੂੰ ਪਰਾਂ ਕਰ, ਮਾਂ ਨੂੰ ਪਰਾਂ ਕਰ, ਇਹਨੂੰ ਦੱਸ ਬੈਠੇ ਰਹੋ, ਚਿੰਤਾ ਨਾ ਕਰੋ।
ਬੈਠੇ ਹੀ ਤੁਹਾਡੇ ਹੱਥ ਤੇ ਬੈਠੋ ਰਮਾਨ ਨਾਲ ਤੂੰ ਇਹ ਬੱਸ ਵਾਲੇ ਸਾਈਡ ਘੱਟ ਹੀ ਦਿੰਦੇ ਜੇ ਉਹ ਸਾਈਡ ਕਰ ਲਾ ਗੱਡੀ ਨੂੰ ਸਾਈਡ ਕਰ ਲਾ ਸਾਈਡ ਤੇ ਹੋ ਕੇ ਤੋਰ ਗੱਡੀ ਨੂੰ ਕਮ ਆਨ ਪਲੀਜ਼ ਚਿੰਤਾ ਨਾ ਕਰੋ ਡਾਕਟਰ ਸਾਹਿਬ ਤੁਸੀਂ ਇੱਥੇ ਐਵਰੀਥਿੰਗ ਖੁੱਲ੍ਹਾ ਹੀ ਫਿਰਦਾ ਜੀ ਇੱਥੇ ਨਾਲ ਦੀ ਨਾਲ ਮੱਝਾਂ ਗਾਵਾਂ ਸਾਰਿਆਂ ਨੂੰ ਖੁੱਲ੍ਹਾ ਜੀ ਇੱਥੇ ਬਰਾਬਰ ਦੀ ਛੋਟਾ ਸਾਰਿਆਂ ਨੂੰ ਤੁਸੀਂ ਸੀਟ ਬੈਲਟ ਨਹੀਂ ਲਗਾਈ ਉਹ ਸਾਡੇ ਕਦੇ ਲੱਗੀ ਨਹੀਂ ਜੀ ਕਦੇ ਲਾਈ ਲੂਈ ਨਹੀਂ ਅਸੀਂ ਆ ਖਰਾਬ ਹੋਈ ਮੇਰੇ ਵਾਲੀ ਵੈਸੇ ਵੀ ਮੈਂ ਤਾਂ ਕਦੇ ਪੈਂਟ ਪਾਲਵਾਂ ਤਾਂ ਨਹੀਂ ਬੈਲਟ ਲਾਉਂਦਾ ਪੈਂਟ ਨੂੰ ਨਹੀਂ ਲਾਈ ਮੈਂ ਕਦੀ ਤੁਹਾਨੂੰ ਫਾਈਨ ਨਹੀਂ ਕਰਦੇ ਜੇ ਸੀਟ ਬੈਲਟ ਨਾ ਲਗਾਓ ਨਹੀਂ ਫੈਨ ਕਹਦਾ ਜੀ ਉਸ ਤਰ੍ਹਾਂ ਹੀ ਬਸ ਪੁਲਿਸ ਨੂੰ ਦਾ ਵੀ ਪਈ ਦੇ ਛੱਡੀ ਰੱਬ ਦਾ ਨਾਂ ਲਓ ਕੁਝ ਨਹੀਂ ਹੁੰਦਾ ਆ ਸਬਜੀ ਵੇਚਣ ਵਾਲੇ ਵੀ ਆਪਣੇ ਬੰਦੇ ਰੋਜ਼ ਦੇ ਤੇਰੇ ਸਹੁਰਿਆਂ ਦੇ ਨਾ ਆ ਖੱਬੇ ਮੋੜ ਲੈ ਇੱਥੋਂ ਆ ਗਿਆ ਟਾਪਾ ਬਚਾ ਕੇ ਆਰਾਮ ਨਾਲ ਆਓ ਜੀ ਤੁਹਾਨੂੰ ਡਾਕਟਰ ਸਾਹਿਬ ਰੋਟੀ ਖਵਾਵਾਂਗੇ ਹੁਣ ਇੱਥੇ ਢਾਬੇ ਤੇ ਲਓ ਜੀ ਡਾਕਟਰ ਸਾਹਿਬ ਇਹ ਜੇ ਸਾਡੇ ਪੰਜਾਬ ਦਾ ਢਾਬਾ ਸ਼ਾਨ ਪੰਜਾਬ ਦੀ ਇਹ ਢਾਬਿਆਂ ਤੋਂ ਬਿਨਾ ਮੈਂ ਕਹਿਣਾ ਬਈ ਸਾਡਾ ਪੰਜਾਬ ਇਸ ਤਰ੍ਹਾਂ ਲੱਗੇ ਜਿਸ ਤਰ੍ਹਾਂ ਕਲਗੀ ਤੋਂ ਬਿਨਾ ਕੁੱਕੜ ਸਾਡੇ ਡਰਾਈਵਰਾਂ ਵਾਸਤੇ ਨਾ ਢਾਬੇ ਜਿਹੜੇ ਨਾ ਇਹੋ ਸਾਡੇ ਪੇਕੇ ਤੇ ਇਹੋ ਸਾਡੇ ਸਹੁਰੇ ਇਹ ਸਾਡੇ ਪੰਜਾਬ ਦਾ ਕੀ ਤੁਸੀਂ ਆਂਦੇ ਕਲਚਰ ਦਾ ਹਿੱਸਾ ਵਾ ਸੋਲਾਂ ਨੇ ਗੱਲ ਆ ਡਾਕਟਰ ਸਾਹਿਬ ਚਾਚੇ ਦੀ ਆ ਜਿਹੜੇ ਬੰਦੇ ਨੇ ਵੀ ਢਾਬਾ ਬਣਾਉਣ ਬਾਰੇ ਸੋਚੀ ਹੈ ਉਹਨੇ ਬੜੀ ਦੂਰ ਦੀ ਸੋਚੀ ਹੈ ਉਹਨੂੰ ਤਾਂ ਬੁਲਾ ਕੇ ਇੱਥੇ ਸਪੈਸ਼ਲ ਸਨਮਾਨਿਤ ਕਰਨਾ ਚਾਹੀਦਾ ਨਾਲੇ ਕਿਸੇ ਸਿਆਣੇ ਨੇ ਕਿਹਾ ਬਈ ਢਾਬੇ ਦੀ ਦਾਲ ਕਸ਼ਮੀਰ ਦਾ ਸ਼ਾਲ ਤੇ ਰਾਜਸਥਾਨ ਦਾ ਕਾਲਾ ਮਾਲ ਭਾਗਾਂ ਵਾਲੇ ਨੂੰ ਮਿਲਦਾ ਜੀ ਕਾਲਾ ਮਾਲ ਕਾਲੀ ਨਾਗਣੀ ਛਕਾਵਾਂਗੇ ਕਿਤੇ ਤੁਹਾਨੂੰ ਵਿਖਾਵਾਂਗੇ ਕਾਲੀ ਨਾਗਣੀ ਦਾ ਵੀ ਜਲਵਾ ਪਰ ਹਾਲੀ ਫਿਲਹਾਲ ਤੁਸੀਂ ਆ ਕਾਲੀ ਦਾਲ ਦਾ ਜਲਵਾ ਵੇਖੋ ਆਈ ਐਮ ਸੌਰੀ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ ਤੁਸੀਂ ਸਿਰਫ ਮੈਨੂੰ ਕੋਕ ਤੇ ਚਿਪਸ ਮੰਗਵਾ ਦਿਓ ਪਲੀਜ਼ ਤੁਹਾਨੂੰ ਪਹਿਲਾਂ ਹੀ ਪਤਾ ਸੀ ਡਾਕਟਰ ਸਾਹਿਬ ਤੁਹਾਡਾ ਇਹਦੇ ਬਿਨਾਂ ਨਹੀਂ ਸਰਨਾ ਹੀ ਲਓ ਆਈ ਗਿਆ ਜੀ ਥੈਂਕ ਯੂ ਲਓ ਨਜ਼ਾਰੇ ਬਾਕੀ ਇੱਕ ਤੁਹਾਡੇ ਨਾਲ ਸ਼ਿਕਾਇਤ ਵਾ ਤੁਹਾਨੂੰ ਬਾਹਰਲਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੁੰਦੀ ਆ ਆਪੋ ਜੇ ਬੈਠੇ ਆਂ ਥਾਂਕ ਯੂ ਨੋ ਮੈਂਸ਼ਨ ਨੋ ਮੈਂਸ਼ਨ ਸੌਰੀ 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 ਯਾ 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 ਬਹੁਤ ਕਰਦੇ ਆ ਤੁਸੀਂ ਸਾਡੇ ਨਾਲ ਇਦਾਂ ਨਾ ਕਰਿਆ ਕਰੋ ਘਰ ਦੇ ਬੰਦੇ ਸਿੱਧੀ ਪਤਰੀ ਗੱਲ ਕਰੋ ਆਈ ਐਮ ਸੌਰੀ ਮੈਂ ਟਰਾਈ ਕਰੂੰਗਾ ਡਾਕਟਰ ਸਾਹਿਬ ਆਈ ਐਮ ਸੌਰੀ ਕਹਿ ਕੇ ਟਰਾਈ ਕੀਤੀ ਤਾਂ ਕੀ ਕੀਤੀ ਸਿੱਧੇ ਹੀ ਵਗਿਆ ਕਰੋ ਤੁਸੀਂ ਕੀ ਵਗਿਆ ਕਰੋ ਨਹੀਂ ਨਹੀਂ ਵਗਿਆ ਕਰੋ ਮਤਲਬ ਉਹਦਾ ਆਖਣ ਦਾ ਵਾ ਵੀ ਤੁਸੀਂ ਸਾਡੇ ਨਾਲ ਨਾ ਮਤਲਬ ਸਿੱਧੀ ਪਤਰੀ ਗੱਲ ਕਰਿਆ ਕਰੋ ਫਾਰਨੈਲਿਟੀ ਨਾ ਕਰਿਆ ਕਰੋ ਸਾਡੇ ਨਾਲ ਹੈ ਤੇ ਛੱਡੋ ਸਾਰੀਆਂ ਗੱਲਾਂ ਇਹਨੂੰ ਛੱਡੋ ਤੁਸੀਂ ਥਾਂ ਇਹ ਪਹਿਲੋਂ ਢਾਬੇ ਦੀ ਦਾਲ ਦਾ ਜਾਗਾ ਵੇਖੋ ਨੋ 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 ਉਹ ਲੈ ਵੇਖੋ ਸੀ ਕਿੰਨਾ ਸਵਾਦ ਆਉਂਦਾ ਮਾਂ ਦੀ ਕਾਲੀ ਦਾਲ ਇਸ ਟੂ ਸਪਾਈਸੀ ਉਹ ਡਾਕਟਰ ਸਾਹਿਬ ਪਹਿਲਾ ਚਮਚਾ ਤਾਂ ਅਟੈਕ ਕਰਦਾ ਹੀ ਕਰਦਾ ਦੂਜਾ ਚਮਚਾ ਖਾਓਗੇ ਨਾ ਆਪਣੇ ਆਪ ਸੈਟਿੰਗ ਹੋ ਜਾਣੀ ਹੈ ਆ ਵੇਖੋ ਇਹ ਇਧਰੋਂ ਮੈਂ ਮੱਖਣ ਵਾਲੇ ਪਾਸੇ ਚੁੱਕ ਲੈਣਾ ਇਹਦਾ ਜੈਕਾ ਵੇਖੋ ਤੁਸੀਂ ਉਹ ਨਹੀਂ ਇਹਨੂੰ ਨਾ ਨਹੀਂ ਕਰੀਦੀ ਵੇਖੋ ਤੇ ਸਹੀ ਮਾਂ ਦੀ ਦਾਲ ਕਾਲੀ ਵੇਖੋ ਤੇ ਸਹੀ ਸੌਰੀ ਸੌਰੀ ਥੈਂਕ ਯੂ ਵੈਰੀ ਮੱਚ ਵੈਲਕਮ ਓਕੇ ਆਂਟੀ ਸ਼ੰਟੀ ਫਲੈਟ ਨਾਬ ਲੈਡੀ ਫੁੱਲ ਯੈਸ ਯੈਸ ਨੋ ਨੋ ਪਲੀਜ਼ ਐਟ ਕਾਈਟ ਨੋ ਮੈਂਸ਼ਨ ਕਰ ਆਪ ਇਜ਼ ਐਮ ਆਰ ਜਸਟ ਸਟਾਪ ਇਟ ਓਕੇ ਥੈਂਕ ਯੂ ਤੇਰੇ ਡੈਡ ਨੇ ਮੈਨੂੰ ਤੇਰੇ ਬਾਰੇ ਸਭ ਕੁਝ ਦੱਸ ਦਿੱਤਾ ਸੀ ਆਪਣਾ ਸਭ ਕੁਝ ਛੱਡ ਕੇ ਵੀ ਤੂੰ ਆਪਣੇ ਡੈਡ ਦੀ ਆਖਰੀ ਇੱਛਾ ਪੂਰੀ ਕਰਨ ਵਾਸਤੇ ਇੱਥੇ ਆਇਆ ਆਈ ਐਮ ਪ੍ਰਾਊਡ ਆਫ ਯੂ ਉਹ ਮੇਰਾ ਸਭ ਤੋਂ ਵਧੀਆ ਦੋਸਤ ਹੀ ਨਹੀਂ ਬਲਕਿ ਭਰਾਵਾਂ ਤੋਂ ਵੀ ਵੱਧ ਕੇ ਸੀ ਯਸ ਅੰਕਲ ਉਹ ਅਕਸਰ ਤੁਹਾਨੂੰ ਯਾਦ ਕਰਦੇ ਰਹਿੰਦੇ ਸੀ ਪੂਰੇ ਹੋਣ ਤੋਂ ਪਹਿਲਾਂ ਕਹਿੰਦੇ ਕਿ ਜੋ ਜਸਦੇਵ ਅੰਕਲ ਕਹਿਣ ਤੂੰ ਉਵੇਂ ਹੀ ਕਰੀ ਮੈਂ ਤੇਰੇ ਰਹਿਣ ਦਾ ਇੰਤਜ਼ਾਮ ਪਿੰਡ ਵਿੱਚ ਕਰ ਦਿੱਤਾ ਹੈ ਬਲਬੀਰ ਸਰਪੰਚ ਮੇਰਾ ਦੋਸਤ ਹੈ ਉਹ ਤੇਰਾ ਖਾਸ ਖਿਆਲ ਰੱਖੇਗਾ ਬਾਕੀ ਅਮਰੀਕਾ ਦਾ ਜ਼ਿਕਰ ਕਰਨ ਦੀ ਕਿਸੇ ਅੱਗੇ ਲੋੜ ਨਹੀਂ ਤੇਰਾ ਮਾਮਾ ਐਵੇਂ ਸ਼ੱਕ ਕਰੂਗਾ ਕੋਈ ਪੁੱਛੇ ਤਾਂ ਕਹਿ ਦੇ ਕਿ ਮੈਂ ਕੈਨੇਡਾ ਤੋਂ ਡਾਕਟਰੀ ਪਾਸ ਕਰਕੇ ਆਇਆ ਜੀ ਅੰਕਲ ਆ ਜਾ ਬਹਿ ਜਾ ਤੇ ਪਿੰਡ ਜਾ ਕੇ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰੀ ਉੱਥੇ ਮੇਰੇ ਮਾਂ ਜੀ ਰਹਿੰਦੇ ਆ ਅਸੀਂ ਉਹਨਾਂ ਨੂੰ ਇੱਥੇ ਲਿਆਉਣ ਦੀ ਬੜੀ ਕੋਸ਼ਿਸ਼ ਕੀਤੀ ਹੈ ਪਰ ਉਹ ਪਿੰਡ ਛੱਡਣ ਨੂੰ ਤਿਆਰ ਹੀ ਨਹੀਂ ਹੁੰਦੇ ਮੈਂ ਉਹਨਾਂ ਨੂੰ ਫੋਨ ਕਰ ਦਿਆਂਗਾ ਉੱਥੇ ਆਉਂਦਾ ਜਾਂਦਾ ਰਿਹਾ ਕਰ ਉਹ ਵੀ ਤਾਂ ਤੇਰਾ ਆਪਣਾ ਹੀ ਘਰ ਹੈ ਮੇਰੇ ਇੱਕ ਦੋਸਤ ਦੀ ਲੜਕੀ ਹੈ ਉਹ ਵੀ ਮਾਂ ਜੀ ਦੇ ਕੋਲ ਉੱਥੇ ਹੀ ਰਹਿੰਦੀ ਹੈ ਟੀਚਰ ਹੈ ਸਕੂਲ ਵਿੱਚ ਆ ਚਾਚਾ ਭਤੀਜਾ ਤਾਂ ਮੈਂ ਤੇਰੇ ਨਾਲ ਪੱਕੇ ਹੀ ਲਾ ਦਿੱਤੇ ਆ ਰਾਤ ਨੂੰ ਤੂੰ ਇੱਥੇ ਹੀ ਰਹੀਂ ਸਵੇਰੇ ਤੈਨੂੰ ਪਿੰਡ ਭੇਜ ਦਾਂਗੇ ਓਕੇ ਅੰਕਲ
ਆਓ ਜੀ ਡਾਕਟਰ ਸਾਹਿਬ, ਜਹਾਜ਼ ਲੈਂਡ ਕਰ ਗਿਆ। ਵਾਹਿਗੁਰੂ ਸੱਚਿਆ ਪਾਤਸ਼ਾਹ। ਲਓ ਜੀ ਡਾਕਟਰ ਸਾਹਿਬ, ਇਹ ਜੇ ਜਨਾਬੇ ਵਾਲੀ ਘਰ, ਇੱਥੇ ਰਹਿਣਾ ਤੁਹਾਨੂੰ। ਕਿਸ ਤਰ੍ਹਾਂ ਗੁੱਡ ਆ ਜੀ? ਨਾਈਸ, ਅੱਛਾ, ਇਟਸ ਨਾਈਸ। ਸਤਿ ਸ਼੍ਰੀ ਅਕਾਲ ਡਾਕਟਰ ਵੀਰੇ, ਮੈਂ ਸੰਤੋ ਹਾਂ। ਘਰ ਦੀ ਦੇਖਭਾਲ ਦੀ ਸਾਰੀ ਜ਼ਿੰਮੇਵਾਰੀ ਸਰਪੰਚ ਜੀ ਨੇ ਮੇਰੇ ਲਈ ਹੈ। ਕਹਿੰਦੇ ਸੀ ਬਾਹਰ ਵੱਡੇ ਡਾਕਟਰ ਨੇ ਆਉਣਾ, ਤੂੰ ਉਹਨਾਂ ਦਾ ਪੂਰਾ ਧਿਆਨ ਰੱਖਣਾ। ਓਕੇ ਓਕੇ, ਥੈਂਕਸ ਡਾਕਟਰ ਵੀਰੇ। ਇਹ ਦੋਵੇਂ ਵੀ ਤੁਹਾਡੇ ਨਾਲ ਬਾਹਰੋਂ ਆਏ ਆ? ਨਹੀਂ, ਅਸੀਂ ਤਾਂ ਇੱਥੋਂ ਅੰਦਰੋਂ ਹੀ ਆ ਜੀ। ਓ ਨੋ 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 ਨੋ, ਇਹ ਦੋਨੋਂ ਇੱਥੋਂ ਹੀ ਆ। ਇਹਨਾਂ ਦੀ ਟੈਕਸੀ ਆ ਤੇ ਮੈਂ 1 ਸਾਲ ਲਈ ਬੁੱਕ ਕੀਤੀ ਆ। ਇਹ ਹੁਣ ਦੋਨੋਂ ਮੇਰੇ ਨਾਲ ਇੱਥੇ ਹੀ ਰਹਿਣਗੇ। ਤੂੰ ਤਾਂ ਮੇਰੀ ਚਿੱਡਾ ਬਿਲਕੁਲ ਮੇਰੇ ਹਾਣ ਦਾ। ਗੱਡੀ ਖੜੀ ਹੈ, ਲੱਗਦਾ ਡਾਕਟਰ ਸਾਹਿਬ ਆ ਗਏ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਡਾਕਟਰ ਸਾਹਿਬ ਜੀ, ਮੈਂ ਇਸ ਪਿੰਡ ਦਾ ਸਰਪੰਚ ਹਾਂ ਬਲਵੀਰ ਸਿੰਘ। ਸਰਦਾਰ ਜਸਦੇਵ ਸਿੰਘ ਹੋਣਾ ਨੇ ਤੁਹਾਡੇ ਆਉਣ ਬਾਰੇ ਦੱਸਿਆ ਸੀ, ਇਸ ਲਈ ਤੁਹਾਡੇ ਰਹਿਣ ਦਾ ਸਾਰਾ ਪ੍ਰਬੰਧ ਕਰ ਦਿੱਤਾ। ਕਿਹੋ ਜਿਹਾ ਲੱਗਿਆ ਜੀ ਤੁਹਾਨੂੰ ਘਰ? ਬਹੁਤ ਅੱਛਾ ਜੀ, ਬੜਾ ਸਪੇਸ਼ੀਅਸ ਸਰ। ਡਾਕਟਰ ਸਾਹਿਬ, ਤੁਸੀਂ ਕੈਨੇਡਾ ਤੋਂ ਪੜ੍ਹ ਕੇ ਸਾਡੇ ਪਿੰਡ ਦੀ ਸੇਵਾ ਕਰਨ ਆਏ ਹੋ, ਤੁਸੀਂ ਦੱਸੋ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ? ਸਰਪੰਚ ਸਾਹਿਬ, ਫਿਲਹਾਲ ਤਾਂ ਮੈਨੂੰ ਕੋਈ ਅੱਛੀ ਜਿਹੀ ਜਗ੍ਹਾ ਚਾਹੀਦੀ ਹੈ ਜਿੱਥੇ ਮੈਂ ਡਿਸਪੈਂਸਰੀ ਖੋਲ ਸਕਾਂ। ਆਹ ਕਿਹੜੀ ਗੱਲਾਂ 'ਚੋਂ ਗੱਲ ਕਰਤੀ ਡਾਕਟਰ ਸਾਹਿਬ, ਤੁਸੀਂ ਅੱਜ ਆਏ ਹੋ, ਆਰਾਮ ਕਰ ਲਓ, ਕੱਲ੍ਹ ਆਪਾਂ ਤੁਹਾਨੂੰ ਪਿੰਡ ਦਿਖਾ ਦਿੰਦੇ ਹਾਂ। ਕੱਲ੍ਹ ਦਾ ਕੀ ਇੰਤਜ਼ਾਰ ਕਰਨਾ ਸਰਪੰਚ ਸਾਹਿਬ, ਆਪਾਂ ਹੁਣੇ ਗਰਾਊਂਡ ਲਾ ਆਉਂਦੇ ਹਾਂ। ਵੈਸੇ ਵੀ ਮੇਰਾ ਪਿੰਡ ਦੇਖਣ ਨੂੰ ਬਹੁਤ ਦਿਲ ਕਰਦਾ। ਅੱਛਾ, ਇਹ ਗੱਲ ਹੈ ਤਾਂ ਚਲੋ ਆਓ ਜੀ, ਚਲੋ ਆ ਜਾਓ। ਸੰਤੋ, ਤੁਹਾਨੂੰ ਨਾ ਬਹੁਤ ਹੀ ਪਿਆਰਾ ਨਾ ਹੈ ਤੁਹਾਡਾ, ਇਹ ਮਤਲਬ ਆਪ ਹੀ ਰੱਖਿਆ ਕਿ ਕਿਸੇ ਨੇ? ਚੱਲ ਹਟ, ਬਾਪੂ ਨੇ ਰੱਖਿਆ ਮੇਰਾ ਨਾਂ ਸੰਤੋ। ਆਪਣਾ ਨਾਂ ਨਹੀਂ ਦੱਸਿਆ ਤੁਸੀਂ? ਤੁਸੀਂ ਨਾਂ ਸਾਡਾ ਹੈਗਾ ਜੇ ਚਾਚਾ ਅੰਬਰ, ਚਾਚਾ ਅੰਬਰਸਰੀਆ ਨਾਂ ਨਹੀਂ ਹੈਗਾ ਸਾਡਾ, ਨਾਂ ਹੈਗਾ ਅੰਬਰਸਰੀਆ ਬਸ। ਅੰਬਰਸਰੀਆ ਤਾਂ ਬਾਲਾ ਹੀ ਲੰਬਾ ਨਾਂ ਆ, ਮੈਂ ਤਾਂ ਕੱਲਾ ਅੰਬਰ ਹੀ ਕਹਿਣਾ। ਤੁਸੀਂ ਤਾਂ ਭਾਵੇਂ ਅੰਬਰ ਦਾ ਰਹਿ ਰਹਿ ਵੀ ਛੱਡੋ, ਪਰ ਤੁਸੀਂ ਤਾਂ ਕੱਲਾ ਆਮ ਵੀ ਕਹਿ ਲਓਗੇ ਤਾਂ ਵੀ ਕੋਈ ਨਹੀਂ। ਕਿਹੜਾ ਦੁਸ਼ਹਿਰੀ ਕਿ ਲੰਗੜਾ ਟਪਕਾ? ਆਈ ਹਾਈ ਟਪਕਾ ਖੱਟੀ ਅੰਬੀ। ਭਤੀਜਿਆ, ਭੰਗੜਾ ਪਾਉਣਾ ਸਿੱਖ ਲਓ ਪੁੱਤਰ, ਤੇਰੇ ਚਾਚੇ ਦੀ ਗੱਲ ਬਣ ਚੱਲੀ, ਉਹ ਸੰਤੋ ਹਰੀਬਤੀ ਵਿਖਾ ਗਈ ਤੇਰੇ ਚਾਚੇ ਨੂੰ। ਨਹੀਂ ਚਾਚਾ, ਉਹਨੇ ਗ੍ਰੀਨ ਸਿਗਨਲ ਮੈਨੂੰ ਦਿੱਤਾ, ਮੇਰੇ ਮੋਢੇ ਨਾਲ ਮੋਢਾ ਜੋੜ ਕੇ ਕਹਿੰਦੀ ਤੂੰ ਤਾਂ ਜਮੀ ਮੇਰੇ ਹਾਣ ਦੇ। ਚਾਚਾ ਹੁਣ ਆਪਣੇ ਵੱਡੇ ਹੋਣ ਦਾ ਫਰਜ਼ ਨਿਭਾ ਤੇ ਸਾਡਾ ਜਹਾਜ਼ ਸੰਤੋ ਦੇ ਬੇੜੇ ਚ ਲੈਂਡ ਕਰਾ। ਕਿੱਦਾਂ ਡੱਡੀਆਂ ਨੂੰ ਜ਼ੁਕਾਮ ਹੋਏ ਨੇ ਹੈਂ? ਵੇਖ ਪੁੱਤਰ, ਤੂੰ ਤੇ ਅਜੇ ਨਿਆਣਾ, ਤੇਰੀ ਉਮਰ ਪੁੱਤਰ ਵਿਆਹ ਦੀ ਥੋੜੇ, ਤੇਰੀ ਉਮਰ ਤੇ ਅਜੇ ਵਿਆਹਾਂ ਦੇ ਵਿੱਚੋਂ ਭਾਣ ਲੁੱਟਣ ਦੀ ਹੈ। ਚਾਚਾ ਜੀ, ਚਾਚਾ ਜੀ, ਜੇ ਮੇਰੀ ਉਮਰ ਭਾਣ ਲੁੱਟਣ ਦੀ ਹੈ ਤਾਂ ਤੁਹਾਡੀ ਉਮਰ ਵੀ ਤੁਹਾਨੂੰ ਪੁੱਤ ਉੱਪਰ ਦੀ ਪੈਸੇ ਸੁੱਟਣ ਦੀ ਹੈ। ਵੇਖ ਪਿੰਦਿਆ, ਤੇਰਾ ਨੀ ਜੀ ਕਰਦਾ, ਤੇਰੇ ਨਿੱਕੇ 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 ਵੀਰ ਹੋਣ, ਤੂੰ ਉਹਨਾਂ ਨੂੰ ਕੁੱਛੜ ਚੁੱਕ ਕੇ ਗਲੀਆਂ 'ਚ ਮਰੂੰਡੇ ਖਵਾਉਂਦਾ ਫਿਰੇ। ਓਏ ਚਾਚਾ, ਮਰੂੰਡੇ ਮੈਂ ਤੇਰੇ ਜਵਾਕਾਂ ਨੂੰ ਕਿਉਂ, ਆਪਣੇ ਜਵਾਕਾਂ ਨੂੰ ਖਵਾਉਂਗਾ। ਸੋਚ ਲੈ ਭਤੀਜਿਆ, ਫਿਰ ਚਾਚੇ ਨਾਲ ਪੰਗਾ ਮਹਿੰਗਾ ਬੜਾ ਪੈਣਾ ਹੀ ਤੈਨੂੰ ਮੈਂ ਦੱਸਾਂ। ਦੇਖ ਚਾਚਾ, ਊਂ ਤਾਂ ਆਪਾਂ ਹੈਗੇ ਇਕੱਠੇ, ਪਰ ਸੰਤੋ ਦੇ ਮਾਮਲੇ 'ਚ ਵੱਖੋ ਵੱਖਰੇ ਆ। ਤੂੰ ਐਂ ਕਰ, ਤੂੰ ਆਪਣੀ ਗੱਡੀ ਭਜਾ, ਮੈਂ ਆਪਣਾ ਜਹਾਜ਼ ਲੈਂਡ ਕਰਾਉਣਾ। ਚੱਲ ਕੋਈ ਨੀ ਪੁੱਤਰ, ਡਾਈ ਜਾ ਫਿਰ ਜਹਾਜ਼ ਆਪਣਾ, ਪਰ ਚੇਤੇ ਰੱਖੀ ਵੀ ਟੋਲੀਆਂ ਗੱਡੀਆਂ 'ਚ ਜਾਂਦੀਆਂ ਜਹਾਜ਼ਾਂ 'ਚ ਨਹੀਂ ਜਾਂਦੀਆਂ ਹੁੰਦੀਆਂ। ਪਾਸ ਨਾ ਪਾਸ ਨਾ ਪਾਸ
ਆਪਣੇ ਸਰੀਰ ਨੂੰ ਬਿਲਕੁਲ ਢਿੱਲਾ ਛੱਡ ਦਿਓ। ਸਾਹ ਦੇ ਆਣ ਤੇ ਜਾਣ ਤੇ ਧਿਆਨ ਦਿਓ। ਇੰਜ ਮਹਿਸੂਸ ਕਰੋ ਜਿਵੇਂ ਤੁਹਾਡਾ ਸਰੀਰ ਪਾਤਾਲ ਵਿੱਚ ਤਸ ਰਿਹਾ ਹੈ। ਮੰਨ ਲਓ ਹੁਣ ਤੁਸੀਂ ਸਾਰੇ ਮਰ ਚੁੱਕੇ ਹੋ। ਹੈ ਜੀ, ਹੁਣ ਹੌਲੀ ਹੌਲੀ ਆਪਣੀਆਂ ਅੱਖਾਂ ਖੋਲੋ। ਤੁਸੀਂ ਇੱਥੇ ਕਰਦੇ ਹੋ? ਸਵਾਮੀ ਜੀ ਸ਼ੁਕਰ ਹੈ ਤੁਸੀਂ ਜਿੰਦਾ ਹੋ। ਸਾਨੂੰ ਤਾਂ ਐਂ ਲੱਗਿਆ ਜਿਵੇਂ ਤੁਸੀਂ ਸਰੀਰ ਹੀ ਛੱਡ ਗਏ। ਓਹੋ, ਉਹ ਬੇਵਕੂਫੋ, ਇਹ ਤਾਂ ਯੋਗ ਸਾਧਨਾ ਹੈ, ਇਹਨੂੰ ਸ਼ਵ ਆਸਨ ਕਹਿੰਦੇ ਨੇ। ਉਹ ਇਸ ਯੋਗਾ ਦੇ ਸਾਰੇ ਤਾਂ ਮੈਂ ਸਾਰੇ ਪਿੰਡ ਦੀ ਕਾਇਆ ਪਲਟ ਦੇਣੀ ਹੈ। ਤੁਸੀਂ ਵੇਖਦੇ ਜਾਓ, ਮੈਂ ਇਹਨਾਂ ਸਾਰੇ ਅਮਲੀਆਂ ਦੇ ਅਮਲ ਛਡਾ ਦੇਣੇ। ਆਹ ਥੋੜ੍ਹੇ ਦਿਨਾਂ ਦੀ ਗੱਲ ਹੈ, ਮੈਡੀਕਲ ਸਟੋਰ ਵਾਲੇ ਨੂੰ ਆਪਣਾ ਸਟੋਰ ਛੱਡ ਕੇ ਭੱਜਣਾ ਪੈ ਜੂ। ਹੈ ਜੀ, ਚਲੋ ਆਪਾਂ ਆਪਣਾ ਕੰਮ ਕਰੋ, ਖੇਡੋ ਤਾਸ਼ ਜਾ ਕੇ। ਵੱਡੇ ਕੰਮ ਹੈ ਮੇਰੇ ਪਿਆਰੇ ਵੀਰੋ, ਹੁਣ ਅਸੀਂ ਕਰਾਂਗੇ ਕਪਾਲ ਭਾਤੀ। ਓਹੋ, ਭਾਈ ਤੁਹਾਨੂੰ 100 ਵਾਰ ਸਮਝਾਇਆ, ਭਾਰਤੀ ਨਹੀਂ ਹੁੰਦਾ, ਪਾਤੀ ਪਾਤੀ ਭਾਰਤੀ ਹੈ ਜੀ। ਚਲੋ ਚਲੋ, ਕਹੋ ਜੋ ਮਰਜ਼ੀ ਕਰਿਓ, ਠੀਕ ਆਪਣੇ ਪਿੰਡ ਚ ਡਿਸਪੈਂਸਰੀ ਖੋਲਣ ਲੱਗੇ ਆ। ਸਰਪੰਚ ਜੀ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਉਹ ਮੈਂ ਤਾਂ ਪਿੰਡ ਦਾ ਮੈਡੀਕਲ ਸਟੋਰ ਬੰਦ ਕਰਾ ਦੇਣਾ ਤੇ ਤੁਸੀਂ ਡਿਸਪੈਂਸਰੀ ਖੋਲਣ ਨੂੰ ਫਿਰਦੇ ਹੋ। ਹੈ ਜੀ, ਉਹ ਕੋਈ ਨੀ ਸਵਾਮੀ ਜੀ, ਖੋਲ ਲੈਂਦੇ ਡਿਸਪੈਂਸਰੀ ਵੀ। ਤੁਸੀਂ ਚੰਗੇ ਹੋ ਤੇ ਆਪਣੇ ਡਾਕਟਰ ਸਾਹਿਬ ਵੀ ਬਹੁਤ ਵਧੀਆ ਬੰਦੇ ਆ, ਵੈਦ ਹਕੀਮ ਪੰਡਤ ਸਾਰੇ ਹੀ ਵਧੀਆ ਹੁੰਦੇ ਆ। ਉਹ ਕਰਨੀ ਤਾਂ ਆਪਾਂ ਰਲ ਮਿਲ ਕੇ ਲੋਕਾਂ ਦੀ ਸੇਵਾ ਹੀ ਹੈ। ਇਹ ਤਾਂ ਹੈ, ਇਹ ਯੋਗਾ ਤਾਂ ਬਾਹਰਲੇ ਮੁਲਕਾਂ ਵਿੱਚ ਵੀ ਬਹੁਤ ਪਾਪੂਲਰ ਹੋ ਰਿਹਾ। ਆਈ ਐਮ ਸਰਪ੍ਰਾਈਜ਼ਡ ਇਹ ਇੱਥੇ ਪਿੰਡਾਂ ਤੱਕ ਵੀ ਪਹੁੰਚ ਗਿਆ। ਡਾਕਟਰ ਸਾਹਿਬ, ਉਹ ਦਿਨ ਦੂਰ ਨਹੀਂ ਜਦ ਸਾਰੀ ਦੁਨੀਆ ਯੋਗਾ ਦਾ ਲੋਹਾ ਮੰਨੇਗੀ। ਮੈਂ ਤਾਂ ਕਹਿੰਦਾ ਤੁਸੀਂ ਵੀ ਸਵੇਰੇ ਸਵੇਰੇ ਥੋੜਾ ਟਾਈਮ ਕੱਢਿਆ ਕਰੋ ਯੋਗਾ ਵਾਸਤੇ, ਫਿਰ ਡਿਸਪੈਂਸਰੀ ਡਿਸਪੈਂਸਰੀ ਦੀ ਜਗ੍ਹਾ ਦੇਖਣ ਦੀ ਲੋੜ ਹੀ ਨਹੀਂ ਪੈਣੀ। ਹੈ ਜੀ, ਆ ਜਾਓ ਡਾਕਟਰ ਸਾਹਿਬ, ਆਪਾਂ ਚੱਲੀਏ, ਨਹੀਂ ਤਾਂ ਇਹਨੇ ਤੁਹਾਡੀ ਡਿਸਪੈਂਸਰੀ ਖੋਲਣ ਤੋਂ ਪਹਿਲਾਂ ਹੀ ਬੰਦ ਕਰਾ ਦੇਣੀ ਹੈ। ਆ ਜਾਓ ਆ ਜਾਓ ਮੇਰੇ ਪਿਆਰੇ ਵੀਰੋ, ਅਸੀਂ ਯੋਗ ਦੇ ਰਾਹੀਂ ਇਹਨਾਂ ਨਾਮੁਰਾਦ ਨਸ਼ਿਆਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਵਾਮੀ ਜੀ, ਇਹਨਾਂ ਨੇ ਨਸ਼ੇ ਨਹੀਂ ਛੱਡਨੇ, ਉਲਟਾ ਤੁਹਾਨੂੰ ਨਾ ਲਾ ਦੇਣ ਕਿਤੇ। ਤੁਸੀਂ ਦੇਖੀ ਜਾਓ ਬੱਚੂ, ਜੇ ਮਹੀਨੇ ਚ ਇਹਨਾਂ ਅਮਲੀਆਂ ਦੇ ਮੂੰਹ ਤੇ ਲਾਲੀ ਨਾ ਆ ਗਈ ਨਾ, ਤਾਂ ਫਿਰ ਸਾਨੂੰ ਵੀ ਸਵਾਮੀ ਹੁਸ਼ਿਆਰੀ ਨਾਲ ਕਿਹਨੇ ਕਹਿਣਾ ਹੈ ਜੀ। ਸ਼ੁਰੂ ਕਰੋ ਬਾਈ, ਕਪਾਲ ਭਾਤੀ। ਅੱਛਾ, ਕਹੋ ਜੋ ਮਰਜ਼ੀ ਪਰ ਕਰਿਓ ਠੀਕ। ਸ਼ੁਰੂ ਕਰੋ। ਡਾਕਟਰ ਸਾਹਿਬ, ਇਹ ਆਪਣੇ ਪਿੰਡ ਦਾ ਸਕੂਲ ਹੈ, ਇਹਦੇ ਆਸ ਪਾਸ ਵੀ ਨਜ਼ਰ ਮਾਰ ਕੇ ਦੇਖ ਲਓ, ਜੇ ਕੋਈ ਜਗ੍ਹਾ ਪਸੰਦ ਆ ਜਾਏ ਡਿਸਪੈਂਸਰੀ ਲਈ ਤਾਂ। ਨਾਲੇ ਸੱਚ, ਚਲੋ ਮੈਂ ਤੁਹਾਨੂੰ ਇਸ ਸਕੂਲ ਦੀ ਸਭ ਨਾਲੋਂ ਹੋਣਹਾਰ ਟੀਚਰ ਨਾਲ ਮਿਲਾਉਣਾ। ਚਲੋ ਪ੍ਰੀਤ ਬੇਟਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬੇਟਾ। ਬੇਟਾ, ਇਹ ਨੇ ਡਾਕਟਰ ਵਰਿਆਮ, ਕੈਨੇਡਾ ਤੋਂ ਡਾਕਟਰੀ ਪੜ੍ਹ ਕੇ ਆਇਆ ਤੇ ਆਪਣੇ ਪਿੰਡ 'ਚ ਡਿਸਪੈਂਸਰੀ ਖੋਲਣਾ ਚਾਹੁੰਦੇ ਆ। ਡਾਕਟਰ ਸਾਹਿਬ, ਇਹ ਹੈ ਪ੍ਰੀਤ, ਸਾਡੇ ਸਕੂਲ ਨੂੰ ਚਾਰ ਚੰਨ ਲਾਉਣ ਵਾਲੀ। ਹਾਈ, ਆਮ ਸੌਰੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੇਰਾ ਖਿਆਲ ਮੈਂ ਤੁਹਾਨੂੰ ਪਹਿਲਾਂ ਵੀ ਵੇਖ ਚੁੱਕਿਆ। ਪਰ ਮੈਂ ਤਾਂ ਤੁਹਾਨੂੰ ਕਦੇ ਨਹੀਂ ਮਿਲੀ। ਫਿਰ ਸ਼ਾਇਦ ਤੁਹਾਡੀ ਫੋਟੋ ਦੇਖੀ ਹੋਊਗੀ। ਮੇਰੀ ਫੋਟੋ ਤੁਸੀਂ ਕੈਨੇਡਾ 'ਚ ਕਿਵੇਂ ਵੇਖ ਲਈ? ਮੇਬੀ ਕਿਸੇ ਮੈਗਜ਼ੀਨ 'ਚ ਜਾਂ ਫਿਰ ਟੀਵੀ ਤੇ। ਮੇਰੇ ਖਿਆਲ ਹੈ ਤੁਹਾਨੂੰ ਗਲਤਫਹਿਮੀ ਹੋਈ, ਤੁਸੀਂ ਕਿਸੇ ਹੋਰ ਨੂੰ ਵੇਖਿਆ ਹੋਣਾ। ਅੱਛਾ, ਲੱਗਦੀ ਤਾਂ ਤੁਹਾਡੇ ਵਰਗੀ ਸੀ। ਓਕੇ, ਦਿਨ ਮਿਲਦੇ ਹਾਂ। ਕਿਉਂ ਮਿਲਦੇ ਹਾਂ? ਆਈ ਮੀਨ, ਮੈਂ ਹੁਣ ਇਸੇ ਪਿੰਡ 'ਚ ਹੀ ਰਹਿਣਾ ਤਾਂ ਫਿਰ ਮਿਲਦੇ ਤਾਂ ਰਹਾਂਗੇ ਨਾ। ਉਹ ਗੱਲ ਵੱਖਰੀ ਹੈ। ਓਕੇ ਦੈਨ, ਬਾਏ। ਆਈ ਐਮ ਸੌਰੀ ਅਗੇਨ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਅੱਛਾ ਬੇਟਾ, ਪਿੱਛੇ ਹੀ ਪੈ ਗਿਆ। ਵਾਟ? ਕੁਛ ਨਹੀਂ। ਹਾਂ ਸਰ, ਡਾਕਟਰ ਸਾਹਿਬ, ਤੁਸੀਂ ਪਹਿਲੀ ਵਾਰੀ ਆਏ ਪੰਜਾਬ 'ਚ? ਜੀ।
ਜਨੀਰ ਹੁੰਦਾ ਮਾਮਾ ਬਿਨਾ ਪੁੱਤਰਾਂ ਦਾ ਓਏ ਕਾਦਾ ਦੁਨੀਆ ਚ ਸੀਰ ਹੁੰਦਾ ਓਏ ਕਾਦਾ ਦੁਨੀਆ ਚ ਸੀਰ ਹੁੰਦਾ ਕੀ ਗੱਲ ਹੋ ਗਈ ਡਾਕਟਰ ਸਾਹਿਬ ਇੱਥੇ ਹੀ ਰੁਕ ਗਏ ਕੋਈ ਨਵੀਂ ਜਗ੍ਹਾ ਤਾਂ ਨਹੀਂ ਪਸੰਦ ਆ ਗਈ ਨਹੀਂ ਸਰਪੰਚ ਸਾਹਿਬ ਮੈਂ ਤਾਂ ਵੇਖ ਰਿਹਾ ਪਿੰਡਾਂ ਦੇ ਘਰ ਕਿਹੋ ਜਿਹੇ ਹੁੰਦੇ ਨੇ ਮੇਰੇ ਲਈ ਤਾਂ ਸਭ ਕੁਛ ਨਵਾਂ ਨਾ ਹਾਂ ਪਹਿਲਾਂ ਇੱਥੇ ਸੁਰਜੀਤ ਸਿੰਘ ਨਹੀਂ ਰਹਿੰਦੇ ਸੀ 20-30 ਸਾਲ ਹੋ ਗਏ ਅਮਰੀਕਾ ਚਲੇ ਗਏ ਵਾਪਸ ਹੀ ਨਹੀਂ ਆਏ ਓ ਮੈਂ ਕਿਹਾ ਸਰਪੰਚ ਸਾਹਿਬ ਮਹਾਰਾਜ ਸੁੱਖ ਰੱਖੇ ਆ ਸਾਡੇ ਘਰ ਤੇ ਕਿਵੇਂ ਹੱਲਾ ਬੋਲਿਆ ਓਏ ਹੱਲਾ ਕੀ ਬੋਲਣਾ ਗੁਰਜੀਤ ਸਿਆ ਆਪਣੇ ਡਾਕਟਰ ਸਾਹਿਬ ਆਏ ਆ ਕੈਨੇਡਾ ਤੋਂ ਆਪਣੇ ਪਿੰਡ 'ਚ ਡਿਸਪੈਂਸਰੀ ਖੋਲਣ ਲੱਗੇ ਆ ਇਹ ਤਾਂ ਬੜੀ ਚੰਗੀ ਗੱਲ ਆ ਸਰਪੰਚ ਸਾਹਿਬ ਵੈਸੇ ਵੀ ਸਾਡੇ ਇਲਾਕੇ ਨੂੰ ਪੜ੍ਹੇ ਲਿਖੇ ਡਾਕਟਰ ਦੀ ਲੋੜ ਸੀ ਮੈਂ ਕਿਹਾ ਬਾਹਰ ਕਿਉਂ ਖੜੇ ਹੋ ਇਹਨਾਂ ਨੂੰ ਅੰਦਰ ਲੈ ਕੇ ਆਓ ਕੋਈ ਚਾਹ ਪਾਣੀ ਪ੍ਰਸ਼ਾਦਾ ਛਕਾਓ ਹੈ ਉਹ ਰੋਟੀ ਪਾਣੀ ਸਾਰਾ ਛਕੀ ਫਿਰਦੇ ਆ ਚਾਹ ਡਾਕਟਰ ਸਾਹਿਬ ਦੇ ਘਰ ਜਾ ਕੇ ਪੀਵਾਂਗੇ ਫਿਰ ਕਦੇ ਟਾਈਮ ਕੱਢ ਕੇ ਮਿਲਾਂਗੇ ਹੁਣ ਆ ਗਿਆ ਦਿਓ ਚਲੋ ਆਓ ਡਾਕਟਰ ਸਾਹਿਬ ਚੱਲੀਏ ਡਾਕਟਰ ਸਾਹਿਬ ਇਹ ਆਪਣੇ ਪਿੰਡ ਦੀ ਪੁਰਾਣੀ ਡਿਸਪੈਂਸਰੀ ਹੈ ਕਾਫੀ ਦੇਰ ਤੋਂ ਖਾਲੀ ਪਈ ਹੈ ਵੇਖ ਲਓ ਜੇ ਤੁਹਾਨੂੰ ਠੀਕ ਲੱਗੇ ਤਾਂ ਇਟਸ ਨਾਈਸ ਲੇਕ ਤੇ ਬਣੀ ਹੋਈ ਹੈ ਲੇਕ ਉਹ ਲੇਕ ਨਹੀਂ ਡਾਕਟਰ ਸਾਹਿਬ ਇਹ ਆਪਣੇ ਪਿੰਡ ਦਾ ਛੱਪੜ ਆ ਸਾਫ ਸੁਥਰਾ ਹੋਣ ਕਰਕੇ ਲੇਕ ਵਰਗਾ ਲੱਗਦਾ ਛੱਪੜ ਹਾਂ ਪਰ ਮੇਰੇ ਲਈ ਇਹ ਜਗ੍ਹਾ ਪਰਫੈਕਟ ਆ ਫਿਰ ਤਾਂ ਗੱਲ ਹੀ ਬਣ ਗਈ ਅੱਜ ਹੀ ਦੋ ਬੰਦੇ ਲਾ ਕੇ ਸਫਾਈ ਕਰਾ ਦਿੰਦੇ ਆ ਤੇ ਕੱਲ ਤੋਂ ਤੁਸੀਂ ਆਪਣਾ ਕੰਮ ਸ਼ੁਰੂ ਕਰ ਦਿਓ ਕਿਉਂਕਿ ਨਾਮ ਸਿਆ ਠੀਕ ਹੈ ਨਾ ਠੀਕ ਹੈ ਜੀ ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਰੇ ਪੰਜ ਸੱਤ ਰਲ ਜਾਂਦੇ ਵੇਲੇ ਕਰਦਾ ਵੀ ਜਵਾਨਾ ਕਿਤਨਾ ਓ ਵੈਲਕਮ ਮਾਈ ਡੀਅਰ ਅੰਕਲ ਬੈਠੋ ਲਓ ਜੀ ਤੁਹਾਡਾ ਟੇਬਲ ਸਜ ਗਿਆ ਪਰ ਚਾਚਾ ਇੱਕ ਗੱਲ ਦੱਸ ਜੇ ਮੈਂ ਨਾ ਹੋਵਾਂ ਤਾਂ ਸ਼ਾਮ ਨੂੰ ਤੇਰਾ ਦਰਬਾਰ ਕੌਣ ਸਜਾਵੇ ਹੈ ਵੈਸੇ ਤੈਨੂੰ ਗੱਲ ਦੱਸਾਂ ਦਿਨੇ ਜਿੰਨੀ ਮਰਜ਼ੀ ਆਪਾਂ ਆਪਾਂ ਇੱਕ ਕੁੱਕੜ ਖੇਡ ਆਈਏ ਸ਼ਾਮ ਨੂੰ ਨਹੀਂ ਤੇਰੇ ਬਿਨਾ ਸਰਦਾ ਮੇਰਾ ਤਰਨ ਨਾ ਕੰਜਰਾ ਬਹੁਤੀ ਸੇਵਾ ਕਰਨਾ ਚਾਚੇ ਦੀ ਚੰਗਾ ਚੰਗਾ ਕੱਢ ਫਿਰ ਲੈ ਡਾਕਟਰ ਸਾਹਿਬ ਸੁਣੋ ਹਾਂ ਮੁੰਡਾ ਕੀ ਕਹਿਣ ਡਿਆ ਕਹਿੰਦਾ ਫਿਰ ਸੌਦਾ ਪੱਤਾ ਸੌਦਾ ਪੱਤਾ ਉਹ ਕੀ ਹੁੰਦਾ ਬਈ ਲੈ ਦੱਸ ਓਏ ਉਹੀ ਜਿਹੜੀ ਯੂ ਕੇ ਯੂ ਐਸ ਏ ਤੋਂ ਆਉਂਦੀ ਹੋਰ ਕੀ ਸਕਾਚ ਕੱਢੋ ਸਕਾਚ ਓ ਸੌਰੀ ਗਾਇਸ ਮੈਂ ਤਾਂ ਕੁਛ ਲੈ ਕੇ ਨਹੀਂ ਆਇਆ ਬਈ ਆਹ ਦੇਖੋ ਤਾਂ ਹੀ ਖੂਹ 'ਚ ਪਾ ਛੱਡਿਆ ਤੂੰ ਹਾਂ ਇਹ ਡਾਕਟਰ ਸਾਹਿਬ ਜਿਸ ਤਰ੍ਹਾਂ ਸਾਡੀ ਗੱਡੀ ਐਨ ਆਰ ਆਈ ਬਿਨਾਂ ਨਹੀਂ ਨਾ ਚੱਲਦੀ ਉਸ ਤਰ੍ਹਾਂ ਹੀ ਅਸੀਂ ਵੀ ਸਕਾਚ ਤੋਂ ਬਿਨਾਂ ਨਹੀਂ ਚੱਲਦੇ ਆਈ ਸੀ ਹੁਣ ਤਾਂ ਹੈ ਨਹੀਂ ਗੀ ਕੱਲ ਨੂੰ ਸ਼ਹਿਰੋਂ ਸਕਾਚ ਦੀ ਪੇਟੀ ਚੁੱਕ ਲਿਆਵਾਂਗੇ ਕੱਲ ਨਾਮ ਕਾਲ ਦਾ ਕੱਲ ਕਿਹਨੇ ਵੇਖਿਆ ਡਾਕਟਰ ਸਾਹਿਬ ਤੁਹਾਡੇ ਲਾਰੇ ਤੇ ਰਹਿ ਗਏ ਇੱਕ ਵਾਰੇ ਐਮਰਜੈਂਸੀ ਕੋਟਾ ਰੱਖੀਦਾ ਹੀ ਲੈ ਫਿਰ ਜਵਾਨਾ ਦੇ ਕਿਹੜਾ ਅੱਗੇ ਕੱਲ ਠੀਕ ਤੇ ਰਹਿ ਜਾਓ ਸਕਾਚ ਉਹ ਤੇਰਾ ਬੇੜਾ ਕਰਕੇ ਕਿੱਡੀ ਬਸਬਰੀ ਪਈ ਤੈਨੂੰ ਆ ਗਲਾਸੀਆਂ ਅਗਲਾ ਉਹਨੂੰ ਰੱਖੀਆਂ ਬਾਹ ਇਹਨਾਂ 'ਚ ਉਹ ਚਾਚਾ ਚੈੱਕ ਵੀ ਕਰਨਾ ਪੈਂਦਾ ਤੇਲ ਕਈ ਵਾਰੀ ਮਾੜਾ ਤੇਲ ਹੁੰਦਾ ਗੱਡੀ ਧੂਆਂ ਮਾਰ ਲਾ ਜਾਂਦੀ ਆ ਅੱਗ ਲੱਗਣ ਵਾਲੀ ਗੱਲ ਨਹੀਂ ਏ ਆ ਬਣ ਗਏ ਗਲਾਸ ਲੈ ਪੜੇ ਆਈਏ ਫਿਰ ਚੱਲ ਏ ਚੱਕ ਲੋ ਰੱਬ ਦਾ ਨਾਂ ਲੈ ਕੇ ਰਨ ਬੋਤਲ ਵਰਗੀ ਡਰਾ ਚੰਗਾ ਭਤੀਜਿਆ ਤੂੰ ਇੱਥੇ ਬਹਿ ਕੇ ਡਾਕਟਰ ਸਾਹਿਬ ਨਾਲ ਗੱਲਾਂ ਬਾਤਾਂ ਮਾਰ ਤੇ ਮੈਂ ਚਾਚੀ ਤੇਰੇ ਨੂੰ ਛੱਡ ਕੇ ਆਇਆ ਇਹ ਬਸੰਤ ਕਵਰੇ ਉਹ ਬਹਿ ਜਾ ਚਾਚਾ ਆਰਾਮ ਨਾਲ ਬਹਿ ਜਾ ਇਹ ਸਿਆਣਿਆਂ ਦੇ ਕੰਮ ਨਹੀਂ ਜਵਾਨਾਂ ਦੇ ਕੰਮ ਨੇ ਤੂੰ ਕਿਤੇ ਨੇਰੇ ਛੇਟੇ ਕੰਦਾ ਜਾਂਗਾ ਮੈਂ ਜਾਣਾ ਸੰਤੋ ਕਮਿੰਗ ਕੀ ਸਿਆਣੇ ਸਿਆਣੇ ਲਾਈ ਰੱਖਦਾ ਤੂੰ ਹੈ ਤੇਰੇ ਨਾਲ 2 ਸਾਲ ਵੱਡਾ ਉਤਰੀ ਦਿਆ ਮੈਂ ਮੇਰੇ ਲੰਗੋਟ ਬੰਦੇ ਰਹਾ ਤੈਨੂੰ ਉਹ ਚੰਗਾ ਚਾਚਾ ਤੂੰ ਨਿਆਣਾ ਨਿੱਕਾ ਜਾ ਪਰ ਇਹ ਨਿਆਣਿਆਂ ਦੇ ਕੰਮ ਵੀ ਨਹੀਂ ਹੈਗੇ ਤੂੰ ਬੈਠ ਆਰਾਮ ਨਾਲ ਮੈਂ ਛੱਡਿਆ ਨਾ ਤੂੰ ਬੈਠ ਚਮੜਾ ਨਾ ਮਾਰ ਤੈਨੂੰ ਆਖਿਆ ਮੈਂ ਜਾਣਾ ਤੂੰ ਕਾਹਨੂੰ ਡਾਕਟਰ ਸਾਹਿਬ ਸਾਹਮਣੇ ਬੇਇੱਜ਼ਤੀ ਕਰਾਉਣਾ ਯਾਰ ਮੈਂ ਜਾਣਾ ਤੈਨੂੰ ਕੀ ਮੈਂ ਜਾਣਾ ਕਿਉਂ ਲੜੀ ਜਾਂਦੇ ਹੋ ਸੰਤ ਤਾਂ ਚਲੀ ਗਈ ਉਹ ਡਾਕਟਰ ਸਾਹਿਬ ਬਸ ਤੂੰ ਛੱਡ ਲੈ ਲਿਆ ਸਵਾਦ ਜਿਹੜੀ ਪੀਤੀ ਸੀ ਸਾਰੀ ਲੈ ਗਈ ਹੁਣ ਜਿਹੜੀ ਬਚਦੀ ਹੈ ਚੋ ਘੁੱਟ ਘੁੱਟ ਪੀ ਕੇ ਜਹਾਜ਼ ਲੈਂਡ ਕਰਦੇ ਆ ਮੈਨੂੰ ਤਾਂ ਲੱਗਦਾ ਭਤੀਜਿਆ ਜਹਾਜ਼ ਸਾਡਾ ਲੈਂਡ ਹੋਣਾ ਹੀ ਨਹੀਂ ਮੈਨੂੰ ਤਾਂ ਲੱਗਦਾ ਜਹਾਜ਼ ਸਾਡਾ ਹਾਈਜੈਕ ਹੋ ਜਾਣਾ ਕਿਤੇ ਚੰਗਾ ਚੰਗਾ ਚੀਅਰਸ ਕਰ ਕਾਦੇ ਚੀਅਰਸ ਉਹ ਕਾਦੀਆਂ ਖੁਸ਼ੀਆਂ ਖੁਸ਼ੀਆਂ ਤੇ ਘਰ ਤੁਰ ਗਈਆਂ ਓਏ ਚਾਚਾ ਕਦੇ ਕਦੇ ਗਮ ਚ ਵੀ ਪੀ ਲੈਣੀ ਚਾਹੀਦੀ ਹੈ ਹੈ ਆ ਗੱਲ ਵੈਸੇ ਸਿਆਣੀ ਕੀਤੀ ਹੈ ਤੂੰ ਹੈ ਲੈ ਚੁੱਕ ਫਿਰ ਏ ਦੇ ਕ੍ਰੇਜ਼ੀ ਲਓ ਜੀ ਡਾਕਟਰ ਸਾਹਿਬ ਮੈਨੂੰ ਪਤਾ ਲੱਗ ਗਿਆ ਵੀ ਤੁਹਾਨੂੰ ਇੰਡੀਅਨ ਫੂਡ ਖਾਣ ਦੀ ਆਦਤ ਪੈਣੀ ਆ ਹੌਲੀ ਹੌਲੀ ਮੈਂ ਤੁਹਾਡੇ ਵਾਸਤੇ ਬਠਿੰਡਿਓਂ ਪੀਜ਼ਾ ਲੈ ਕੇ ਆਇਆ ਚੇਚਾ ਚਾਚਾ ਚਾਚਾ ਹੋ ਗਿਆ ਤੁਹਾਡਾ ਵੀ ਹੁਣ ਮੈਂ ਦੱਸੋ ਤੁਸੀਂ ਤੇ ਲਿਹਾਜ਼ ਕਰੋ ਬਈ ਅੰਮ੍ਰਿਤਸਰੀ ਆ
ਸੰਤੋ ਨੇ ਮੈਨੂੰ ਇੰਨੇ ਸਵਾਦ ਪਰੌਠੇ ਖਵਾਏ ਨਾ ਕਿ ਮੈਂ ਤਾਂ ਭੁੱਲ ਗਿਆ ਪੀਜ਼ਾ ਬਰਗਰਸ ਨੂੰ। ਇਹਦਾ ਕੀ ਕਰੀਏ ਜਿਹੜਾ ਚੇਚਾ ਤੁਹਾਡੇ ਹੱਥੇ ਆਉਂਦਾ ਹੁਣ? ਇਹ ਤਾਂ ਹੁਣ ਔਖੇ ਸੌਖੇ ਤੁਹਾਨੂੰ ਖਾਣਾ ਪੈਣਾ। ਅੱਛਾ ਮੈਂ ਚੱਲਿਆ ਸਰਪੰਚ ਸਾਹਿਬ ਨੂੰ ਮਿਲਣ। ਆ ਲਓ ਚਾਬੀ ਅਤੇ ਤੁਸੀਂ ਜਾ ਕੇ ਡਿਸਪੈਂਸਰੀ ਖੋਲੋ। ਸੰਤੋ ਦੇ ਪਰੌਂਠੇ ਖਾ ਕੇ ਡਾਕਟਰ ਸਾਹਿਬ ਅਤੇ ਡਾਕਟਰ ਸਾਹਿਬ ਦਾ ਪੀਜ਼ਾ ਸੰਤੋ ਨੂੰ ਖਵਾ ਦਿੰਦੇ ਹਾਂ। ਜਿਉਂਦੀ ਬਸ ਦੀ ਰਹਿ ਨੀ ਰੱਬ ਤੈਨੂੰ ਮੁੰਡਾ ਦੇ। ਪੀਜ਼ਾ ਪੀਜ਼ਾ ਖਾਣ ਵਾਲੀ ਚੀਜ਼ ਹੈ, ਕਹੀ ਜਾਂਦਾ ਪੀਜ਼ਾ। ਪੀਜ਼ਾ ਗੋਰੇ ਬਹੁਤ ਖਾਂਦੇ ਈ, ਬਠਿੰਡੇ ਨਵੀਂ ਹੱਟੀ ਪਾਈ ਮੱਦੀ ਹਲਵਾਈ ਨੇ ਪੀਜ਼ੇ ਦੀ, ਉਹਦੇ ਕੋਲੋਂ ਲੈ ਕੇ ਆਇਆ ਤੇਰੇ ਵਾਸਤੇ ਚੇਚਾ। ਜੇ ਗੋਰੇ ਖਾਂਦੇ ਆ ਫੇਰ ਤਾਂ ਬਾਹਲੀ ਸਵਾਦ ਹੋਣੀ ਹੈ। ਮੈਂ ਤੇ ਧਰਮ ਨਾਲ ਪੀਜ਼ਾ ਲੈਂਦੇ ਹੀ ਸਹੁੰ ਖਾ ਲਈ ਸੀ। ਜਿਹਦੇ ਨਾਲ ਮੇਰਾ ਵਿਆਹ ਹੋਣਾ ਨਾ ਉਹਨੂੰ ਮੈਂ ਰੋਟੀਆਂ ਦੀ ਪਸੂੜੀ 'ਚ ਪੈਣ ਹੀ ਨਹੀਂ ਦੇਣਾ। ਉਹਨੂੰ ਤਾਂ ਵੈਸੇ ਮੈਂ ਪੀਜ਼ਿਆਂ 'ਤੇ ਰੱਖਣਾ, ਉਹਨੂੰ ਤਾਂ ਮੈਂ ਕਹਿਣਾ ਘਰ ਮਾਲੀਏ ਖਬਰਦਾਰ ਜੇ ਕਿਸੇ ਕੰਮ ਨੂੰ ਹੱਥ ਲਾਇਆ। ਤੂੰ ਤਾਂ ਬਸ ਨਹਾ ਧੋ ਕੇ ਟਿਸ਼ਨ ਮਿਸ਼ਨ ਹੋ ਕੇ ਕੰਘੀ ਸ਼ੰਗੀ ਵਾਹ ਕੇ ਫੁੱਲਾਂ ਵਾਲੀ ਚਾਦਰ 'ਤੇ ਬਹਿ ਜਾ ਨਿੱਠ ਕੇ, ਉਹਦੇ ਅੱਗੇ ਲਿਆ ਕੇ ਪੀਜ਼ਾ ਰੱਖ ਦਿਆ ਕਰਨਾ ਅਤੇ ਉਹਨੂੰ ਕਹਿਣਾ ਖਾਣਾ ਤੇ ਫਿਰ ਖਾਓ ਨਾ। ਮੈਂ ਕੀ ਗੱਲਾਂ ਕਰਨ ਡਏ ਹੋ, ਬਹੁਤ ਹੀ ਲਾਟ ਕਰਦੇ ਹੋ। ਲਓ ਦੇਦੋ ਵੰਡੀ, ਵੱਡੋ ਦੰਦੀ। ਇਹਦਾ ਕਿੱਦਾਂ ਦਾ ਸਵਾਦ ਹੈ, ਬਕਬਕਾ ਜਿਹਾ। ਜਿਹੋ ਜਿਹਾ ਬਕਬਕਾ ਆਪ ਇਹੋ ਜਿਹੀਆਂ ਚੀਜ਼ਾਂ ਖਵਾਈ ਜਾਂਦਾ। ਇਹ ਚਾਚਾ ਕੋਈ ਚੀਜ਼ ਹੈ ਖਵਾਉਣ ਵਾਲੀ? ਬਾਬੇ ਆਦਮ ਵੇਲੇ ਦੀਆਂ ਚੀਜ਼ਾਂ ਖਵਾਈ ਜਾਂਦਾ, ਉਹ ਕੋਈ ਅੱਜ ਦੀ ਚੀਜ਼ ਖਵਾ, ਕੋਈ ਚੱਜ ਦੀ ਚੀਜ਼ ਖਵਾ। ਉਹ ਗੱਲ ਸੁਣੋ, ਕਿੰਨੀ ਵਾਰੀ ਤੇਰੀ ਜਾਨ ਨੂੰ ਪਿੱਟਿਆ ਮੈਂ, ਜਦੋਂ ਦੋ ਸਿਆਣੇ ਆਪਸ ਵਿੱਚ ਗੱਲ ਕਰ ਰਹੇ ਹੋਣ ਵਿੱਚ ਬਕਵਾਸ ਨਹੀਂ ਕਰੀਦੇ ਹੁੰਦੇ? ਉਹੀ ਤਾਂ ਮੈਂ ਕਹਿਣਾ ਚਾਚਾ, ਸਿਆਣੇ ਬੰਦੇ ਇੱਥੇ ਕੀ ਕਰਦੇ ਆ, ਤੈਨੂੰ ਤਾਂ ਉੱਥੇ ਡਿੱਕੀ ਜਾਂਦੇ ਆ। ਕੀ ਸਿਆਣੇ ਸਿਆਣੇ ਲਾਈ ਰੱਖਦਾ ਹਰ ਵੇਲੇ ਤੂੰ, ਹੈਂ ਮੈਨੂੰ ਕਬਰਾਂ 'ਚ ਡਿੱਕਦੇ ਆ ਡਿਸਪੈਂਸਰੀ 'ਚ। ਆ ਲੈ ਆ ਚੱਕ ਚਾਬੀ, ਚਲੋ ਡਿਸਪੈਂਸਰੀ ਸਾਫ਼ ਕਰੋ, ਮੈਂ ਆਉਣਾ। ਚਲੋ ਬੱਲੇ ਓਏ ਚਾਚਾ, ਡਿਊਟੀ ਤੇਰੀ ਲੱਗੀ ਹੈ, ਕਹੀ ਮੈਨੂੰ ਜਾਣਾ, ਤੂੰ ਜਾ ਕੇ ਕਰ ਸਫਾਈ ਡਿਸਪੈਂਸਰੀ 'ਚ, ਆ ਫੜ ਮੈਂ ਇੱਥੇ ਬਹਿਣਾ। ਅਸ਼ਕੀ ਹੋ ਤੇਰੇ, ਹੈਂ ਤੇਰਾ ਮਤਲਬ ਦੁੱਧ ਹੀ ਰੱਖੀ, ਬਿੱਲਾ ਪਾ ਕੇ ਤੇ ਮੈਂ ਆਪ ਚਲਾ ਜਾਵਾਂ। ਚਲ ਦਫਾ ਜਾ ਤੂੰ। ਬੱਲੇ ਓਏ ਚਾਚਾ, ਬਿੱਲਾ ਆਪ ਬਣਿਆ ਬੈਠਾ ਹੈ ਤੇ ਕਹੀ ਮੈਨੂੰ ਜਾਣਾ, ਤੂੰ ਚੱਲ ਡਿਸਪੈਂਸਰੀ। ਓ ਮੇਰੀ ਗੱਲ ਸੁਣੋ, ਮੇਰੇ ਕੋਲੋਂ ਛਿੱਤਰ ਨਾ ਖਾ ਲਈ ਕਿਤੇ। ਓ ਚਾਚਾ ਮੇਰੇ ਨਾਲ ਪੰਗਾ ਨਾ ਲੈ ਲਈ, ਤੂੰ ਜਾਣਾ ਡਿਸਪੈਂਸਰੀ ਕਿ ਤੇਰੇ ਮੈਂ ਇੱਥੇ ਗਲੂਕੋਜ਼ ਲਾਵਾਂ ਵਾ। ਓ ਚਾਚਾ ਤੈਨੂੰ ਦੇੜੂ ਬਹੁਤ ਤੈਨੂੰ ਦੱਸਾਂ। ਓ ਮੇਰੀ ਬੰਦੇ ਦਾ ਪੁੱਤਰ ਬਣ ਕੇ ਗੱਲ ਸੁਣੋ, ਤੈਨੂੰ ਮੈਂ ਦੱਸਾਂ। ਓ ਮੈਂ ਸੰਤੋ ਦਾ ਲਿਹਾਜ਼ ਕਰੀ ਜਾਨੋ। ਸੋਲਿਆਸ ਕਰਦੇ ਤੁਸੀਂ ਮੇਰਾ, ਕਿੱਦਾਂ ਲੜੀ ਜਾਂਦੇ ਆ ਦੋਵੇਂ, ਮੈਂ ਘਰ ਦੇ ਕੰਮ ਵੀ ਕਰਾਂ ਤੇ ਡਿਸਪੈਂਸਰੀ ਵੀ ਸਾਂਭਾ, ਤੁਸੀਂ ਬੈਠੋ ਇੱਥੇ ਦੋਵੇਂ, ਮੈਂ ਹੀ ਜਾਨੀ ਆ। ਨਹੀਂ ਨਹੀਂ ਤੂੰ ਕਿਉਂ ਜਾਏਂਗੀ ਮੇਰੇ ਹੁੰਦੇ, ਹੈ ਦੱਸ ਮੈਂ ਮਰ ਗਿਆ ਮੈਂ ਜਾਨਾ ਇਹਨੂੰ ਲੈ ਕੇ। ਕੀ ਗੱਲ ਹੋ ਗਈ ਮਾਂ ਜੀ? ਕੁਝ ਨਹੀਂ ਬੇਟਾ, ਬਾਹਰਲੇ ਹੱਥ ਗਈ ਸੀ, ਮੱਜ ਨੇ ਪੈਰ ਧਰਤਾ। ਮਾਂ ਜੀ ਜ਼ਰਾ ਉਂਗਲਾਂ ਹਿਲਾਉਣਾ। Thank God, fracture nahi hai. Can I have some hot water, please? Ji. Maan ji, ghabraun wali koi gal nahi. Zyada pain ta nahi ho reha? Nahi. ਸਦਾ ਹੋਏ ਭਾਵੇਂ ਹੋਰ ਸਾਰਾ ਜੱਗ ਵਸਦਾ।
जग कहता है ओए मां दे पैरा है ठरप वसदा ओए मां दे पैरा है ठरप वसदा पैना मेनू पता लगा माई ने तेरा पैर मेता सब ठीक ठाक है ना हाँ सब ठीक है कोई घबराने की लोड़ नहीं जी ड्रेसिंग कर दिती है सब ठीक हो जाएगा रानी पुत्र डॉक्टर साहब नू कोई चाह पानी दूध पूछे की पियोगे डॉक्टर साहब मां दे घर आया जो मां जी पिलाउणगे वह पी लंगा फिर ठीक है चल रानी बेटा छेती लिया काढ़नी वाला दूध ते नाल लिया पीनिया ताकि सारा डॉक्टर बेटा भी याद रखे कि मां दे घर आया चल संगे चलिए होर सुना बेटा सुनिया बारों आया केड़ी जगह तो आया मां जी मैं वैनकूवर कैनेडा तो आया ਤਾਂ ਫਿਰ ਬਾਹਰੋਂ ਆ ਕੇ ਪਿੰਡ 'ਚ ਰਹਿਣ ਬਾਰੇ ਕਿੱਦਾਂ ਸੋਚ ਲਿਆ ਵਲ ਮੇਰੇ ਡੈਡ ਦਾ ਡ੍ਰੀਮ ਸੀ ਕਿ ਮੈਂ ਸਟੱਡੀ ਬੇਸ਼ੱਕ ਬਾਹਰ ਕਰਾਂ ਪਰ ਡਾਕਟਰੀ ਜਾ ਕੇ ਪੰਜਾਬ ਕਰਨੀ ਅਤੇ ਮੈਂ ਸੋਚਿਆ ਕਿ ਪਿੰਡ ਤੋਂ ਵਧੀਆ ਇਸ ਕੰਮ ਲਈ ਹੋਰ ਕਿਹੜੀ ਜਗ੍ਹਾ ਹੋ ਸਕਦੀ ਹੈ ਜੁਗ ਜੁਗ ਜਿਵੇਂ ਬੇਟਾ ਕਿ ਬਾਹਰ ਰਹਿ ਕੇ ਵੀ ਸਾਡੇ ਪਿੰਡਾਂ ਵਾਲਿਆਂ ਬਾਰੇ ਸੋਚਦੇ ਹੋ ਜਿਉਂਦੇ ਵਸਦੇ ਰਹੋ ਲਓ ਜੀ ਉਸ ਥੈਂਕ ਯੂ थैंक यू ओके मां जी मैं चलदा कल फिर आऊंगा चंगा डॉक्टर साहब तुहाडी फीस नहीं अंकल मां जी दे ट्रीटमेंट दे कोई चार्जेस नहीं इन्हां दीयां ब्लेसिंग्स मिल गईयां ना ਸਤਿ ਸ਼੍ਰੀ ਅਕਾਲ ਬੇਜੀ ਸਤਿ ਸ਼੍ਰੀ ਅਕਾਲ ਪੁੱਤ ਬੇਟਾ ਮੈਂ ਤੈਨੂੰ ਪਛਾਣਿਆ ਨਹੀਂ ਓ ਇਹਦਾ ਮਤਲਬ ਜਸਦੇਵ ਅੰਕਲ ਨੇ ਅਜੇ ਤੁਹਾਨੂੰ ਮੇਰੇ ਬਾਰੇ ਦੱਸਿਆ ਨਹੀਂ ਅੱਛਾ ਅੱਛਾ ਤੂੰ ਡਾਕਟਰ ਹੈ ਜਿਹੜਾ ਬਾਹਰੋਂ ਆਇਆ ਲੈ ਹੁਣੇ ਹੁਣੇ ਮੇਰੇ ਪੁੱਤ ਦਾ ਫੋਨ ਆਇਆ ਸੀ ਤੇਰੇ ਬਾਰੇ ਆ ਜਾ ਪੁੱਤ ਬਹਿ ਜਾ ਪੀੜੀ ਤੇ ਪੀੜੀ ਵੇ ਤੈਨੂੰ ਪੀੜੀ ਦਾ ਨਹੀਂ ਪਤਾ ਆ ਪੀੜੀ ਹੁੰਦੀ ਹੈ ਆ ਜਾ ਬਹਿ ਜਾ ਚਰਖੇ ਮੋਰੇ ਪੁੱਤ ਇਸ ਘਰ ਨੂੰ ਆਪਣਾ ਹੀ ਘਰ ਸਮਝੀ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸੰਗੀ ਨਾ ਓ ਨਾ ਬੇਜੀ ਸੰਗਣਾ ਤਾਂ ਸਾਨੂੰ ਆਉਂਦਾ ਹੀ ਨਹੀਂ ਅਸੀਂ ਤਾਂ ਹੱਥ ਮਿਲਾਉਣਾ ਚਾਹੁੰਦੇ ਹਾਂ ਐਵੇਂ ਲੋਕੀ ਬੁਰਾ ਮਨਾ ਜਾਂਦੇ ਆ ਬੇਜੀ ਇਹਨੂੰ ਚਰਖਾ ਕਹਿੰਦੇ ਆ ਨਾ ਵੈਰੀ ਇੰਟਰਸਟਿੰਗ ਮੈਂ ਵੀ ਸਿੱਖਣਾ ਵੇ ਪੁੱਤ ਤੂੰ ਕੀ ਕਰਨਾ ਬੁੜੀਆਂ ਵਾਲੇ ਕੰਮ ਸਿੱਖ ਕੇ ਬੇ ਜੀ ਮੈਂ ਵੀ ਟ੍ਰਾਈ ਕਰਦਾ ਓਕੇ ਇਹ ਬੜਾ ਈਜ਼ਲੀ ਕਰੀ ਜਾ ਰਹੀਆਂ ਨੇ ਇਹ ਟੁੱਟ ਜਾਂਦਾ ਚੱਲ ਪੁੱਤ ਕਾਹਲੀ ਨਾ ਕਰ ਆਪੇ ਆ ਜਾਊ ਹੌਲੀ ਹੌਲੀ ਬੇ ਜੀ ਇਹਨਾਂ ਦੇ ਬਹੁਤ ਵਧੀਆ ਚੱਲਦੇ ਆ ਉਹ ਫਿਰ ਕਦੋਂ ਦੀਆਂ ਕਰਦੀਆਂ ਨੇ ਬੇ ਜੀ ਚੱਲ ਪਿਆ ਚੱਲ ਪਿਆ ਵੇ ਕਿੱਡੀ ਛੇਤੀ ਸਿੱਖ ਸਟਾਪ ਨਹੀਂ ਹੁੰਦਾ ਓਹੋ ਫਿਰ ਟੁੱਟ ਗਿਆ ਚੱਲ ਪੁੱਤ ਤੂੰ ਇਹਨੂੰ ਛੱਡ ਇਹ ਤਾਂ ਆਉਂਦਾ ਰੂ ਹੌਲੀ ਹੌਲੀ ਤੂੰ ਐਂ ਕਰ ਮੈਨੂੰ ਅਖਬਾਰ ਪੜ੍ਹ ਕੇ ਸੁਣਾ ਸੁਣਿਆ ਇਹਦੇ ਵਿੱਚ ਲਿਖਿਆ ਵੀ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ ਆਈ ਐਮ ਸੌਰੀ ਬੇ ਜੀ ਮੈਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਲੈ ਆ ਚੰਗੀ ਭਲੀ ਤਾਂ ਬੋਲੀ ਜਾਂਦਾ ਬੇ ਜੀ ਮੈਂ ਬੋਲ ਲੈਂਦਾ ਪੰਜਾਬੀ ਪਰ ਮੈਂ ਪੜ੍ਹ ਨਹੀਂ ਸਕਦਾ ਚੱਲ ਕੋਈ ਨਹੀਂ ਕਾਕਾ ਤੂੰ ਬਾਹਰੋਂ ਆਇਆ ਨਾ ਬੇ ਜੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਹ ਪੰਜਾਬ ਹੈ ਇੱਥੇ ਜਿਹੜਾ ਪੰਜਾਬੀ 'ਚ ਫੇਲ ਉਹ ਹਰ ਕਾਸੇ 'ਚ ਫੇਲ
ਬਾਹਰਲੀ ਡਿਗਰੀ ਦਾ ਕੀ ਫਾਇਦਾ? ਓਕੇ, ਜੇ ਪੰਜਾਬੀ ਦਾ ਇੰਨਾ ਫਿਕਰ ਹੈ ਨਾ ਤਾਂ ਅੰਮ੍ਰਿਤਸਰ ਏਅਰਪੋਰਟ 'ਤੇ ਲਿਖ ਕੇ ਲਾ ਦੇ ਕਿ ਜੋ ਵੀ ਪੰਜਾਬ ਆਵੇ ਉਹਨੂੰ ਪੰਜਾਬੀ ਲਿਖਣੀ ਅਤੇ ਪੜ੍ਹਨੀ ਆਉਣੀ ਚਾਹੀਦੀ ਹੈ। ਗਾਟ ਇਟ? ਜਿੰਨੇ ਸਿੱਖਣੀ ਹੈ ਸਿੱਖੇ, ਨਹੀਂ ਸਿੱਖਣੀ ਨਾ ਸਿੱਖੇ, ਮੈਂ ਕਿਸੇ ਤੋਂ ਕੀ ਲੈਣਾ। ਪਰ ਬੇਜੀ ਮੈਂ ਤਾਂ ਸਿੱਖਣੀ ਚਾਹੁੰਦਾ, ਇਹ ਮੈਨੂੰ ਸਿਖਾ ਸਕਦੀ ਹੈ ਨਾ? ਕਿਉਂ ਟੀਚਰ ਜੀ? ਮੈਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣੀ ਹਾਂ, ਜੇ ਸਿੱਖਣੀ ਆ ਨਾ ਤਾਂ ਉਹਨਾਂ 'ਚ ਆ ਕੇ ਬਹਿ ਜਾਈ। ਗੁੱਡ ਮਾਰਨਿੰਗ ਬੱਚੋ। ਅੱਛਾ ਬੱਚਿਓ, ਅੱਜ ਤੁਹਾਡੇ ਵਿੱਚ ਇੱਕ ਐਸਾ ਵਿਦਿਆਰਥੀ ਬੈਠਾ ਹੈ ਜੋ ਤੁਹਾਡੇ ਨਾਲੋਂ ਬਹੁਤ ਵੱਡਾ ਹੈ, ਪਰ ਉਹਨੂੰ ਪੰਜਾਬੀ ਲਿਖਣੀ ਤੇ ਪੜ੍ਹਨੀ ਨਹੀਂ ਆਉਂਦੀ, ਤੇ ਅੱਜ ਆਪਾਂ ਉਹਨੂੰ ਪੰਜਾਬੀ ਗਾ ਕੇ ਸਿਖਾਵਾਂਗੇ। ਹੱਥ ਖੜਾ ਕਰੋ ਜਿਹਨੂੰ ਗਾਉਣਾ ਆਉਂਦਾ। ਵੈਰੀ ਗੁੱਡ, ਆ ਜਾ ਆ ਜਾ ਆ ਜਾ, ਤੂੰ ਵੀ ਆ ਜਾ ਆ ਜਾ, ਸ਼ਾਬਾਸ਼, ਇੱਥੇ ਲਾਈਨ 'ਚ ਆ ਜਾਓ, ਆ ਜਾਓ, ਸ਼ਾਬਾਸ਼, ਵੈਰੀ ਗੁੱਡ। ਜੀ ਕਰੋ ਕੋਈ ਐਸੀ ਉਸਤਾਦੀ, ਫਟਾਫਟ ਅੱਜ ਮੈਨੂੰ ਪੜ੍ਹਨੀ ਪੰਜਾਬੀ। ਮੈਡਮ ਜੀ ਕਰੋ ਕੋਈ ਐਸੀ ਉਸਤਾਦੀ, ਫਟਾਫਟ ਅੱਜ ਮੈਨੂੰ ਪੜ੍ਹਨੀ ਪੰਜਾਬੀ। ਮੈਂ ਤਾਂ ਵਿਦਿਆਰਥੀ ਤੁਹਾਡਾ, ਤੁਹਾਡੇ ਹੱਥਾਂ 'ਚ ਭਵਿੱਖ ਹੁਣ ਮੇਰਾ ਏ। ਸ਼ਾਮ ਤਾਈਂ ਆ ਜੇ ਮੈਨੂੰ ਪੜ੍ਹਨੀ ਪੰਜਾਬੀ, ਤਾਂ ਹੀ ਮਿੱਤਰਾਂ ਨੇ ਲਾਇਆ ਇੱਥੇ ਡੇਰਾ ਏ, ਮਿੱਤਰਾਂ ਨੇ ਲਾਇਆ ਇੱਥੇ ਡੇਰਾ ਏ। ਬਸ ਮੇਰੇ ਉੱਤੇ ਕਰੋ ਮਿਹਰਬਾਨੀ, ਇੱਕੋ ਵੀਕ ਵਿੱਚ ਪੂਰਾ ਬਣ ਜਾਂਗਿਆਨੀ। ਐਸੀ ਬਸ ਮੇਰੇ ਉੱਤੇ ਕਰੋ ਮਿਹਰਬਾਨੀ, ਇੱਕੋ ਵੀਕ ਵਿੱਚ ਪੂਰਾ ਬਣ ਜਾਂਗਿਆਨੀ। ਪੰਜਾਬੀ ਕੇ ਮੈਂ ਪੜ੍ਹ ਸਕਾਂ ਪਿਆਰ ਦੀਆਂ ਕਿੱਸੇ ਤੇ ਕਹਾਣੀਆਂ, ਵੇਖੀ ਜਾਇਓ ਹੀਰ ਰਾਂਝਾ ਸੋਹਣੀ ਮਹੀ ਵਾਲੇ, ਮੈਂ ਸਾਰੀਆਂ ਕਿਤਾਬਾਂ ਪੜ੍ਹ ਜਾਣੀਆਂ, ਸਾਰੀਆਂ ਕਿਤਾਬਾਂ ਪੜ੍ਹ ਜਾਣੀਆਂ। ਜਿਹੜੀ ਚਾਹੁੰਦਾ ਹੈ ਤੂੰ ਮੇਰੇ ਕੋਲ ਪੜ੍ਹਨੀ ਪੜ੍ਹਾਈ, ਹੁਣ ਥੋੜੀ ਥੋੜੀ ਹੋ ਮੈਨੂੰ ਸਮਝ ਹੈ ਆਈ। ਆਹ ਆ ਗਈ ਜੇ ਸਮਝ ਫੇਰ ਹੁਣ ਕਾਦੀ ਤੇਰੀ, ਸੱਚੀ ਗੱਲ ਪੁੱਛੋ ਇਹੀ ਮਰਜ਼ੀ ਸੀ ਮੇਰੀ। ਆ ਗਈ ਜੇ ਸਮਝ ਫੇਰ ਹੁਣ ਕਾਦੀ ਤੇਰੀ, ਸੱਚੀ ਗੱਲ ਪੁੱਛੋ ਇਹੀ ਮਰਜ਼ੀ ਸੀ ਮੇਰੀ। ਪੰਜਾਬੀ ਦਾ ਤਾਂ ਜ਼ਰਾ ਵੀ ਨਾ ਰੱਖਿਆ ਖਿਆਲ ਮੈਂ, ਜ਼ਰਾ ਵੀ ਨਾ।
ਨਾ ਰੱਖਿਆ ਖਿਆਲ ਮੈਂ ਐ ਤੂੰ ਛਿੰਨੀ ਛੇਤੀ ਛੇਤੀ ਚਾਹੁੰਦਾ ਸਿੱਖਣੀ ਪੰਜਾਬੀ ਨਾ ਪੜ੍ਹ ਨਹੀਂ ਆਉਣੀ ਤੇ ਨਾ ਲਿਖਣੀ ਪੰਜਾਬੀ ਸੱਚੀ ਸਿੱਖ ਜਾਂਦਾ ਬੰਦਾ ਕੋਈ ਸਿਖਾਉਣ ਵਾਲਾ ਹੋਵੇ ਤੇਰੇ ਵਾਂਗ ਪਿਆਰ ਨਾ ਪੜਾਉਣ ਵਾਲਾ ਹੋਵੇ ਸਿੱਖ ਜਾਂਦਾ ਬੰਦਾ ਕੋਈ ਸਿਖਾਉਣ ਵਾਲਾ ਹੋਵੇ ਤੇਰੇ ਵਾਂਗ ਪਿਆਰ ਨਾ ਪੜਾਉਣ ਵਾਲਾ ਹੋਵੇ ਕੂੜਾ ਆੜਾ ਈੜੀ ਸਸਾਹ ਮੇਰੇ ਭਾਈ ਆ ਜਾ ਕਰੀਏ ਪੜਾਈ ਲਓ ਮਾਂ ਜੀ ਕਾੜਨੀ ਵਾਲਾ ਦੁੱਧ ਮੈਂ ਪੀ ਲਿਆ ਪੱਟੀ ਤੁਹਾਡੀ ਹੋ ਗਈ ਆ ਇੱਕ ਗੋਲੀ ਖਾਣੇ ਤੋਂ ਬਾਅਦ ਜ਼ਰੂਰ ਲੈ ਲਿਆ ਕਰੋ ਹਾਂ ਨਾਲ ਥੋੜਾ ਸੋਟੀ ਲੈ ਕੇ ਨਾ ਤੁਰਨਾ ਫਿਰਨਾ ਵੀ ਸ਼ੁਰੂ ਕਰੋ ਚੰਗਾ ਇਟ ਵਿਲ ਬੀ ਗੁੱਡ ਫਾਰ ਯੂ ਮੈਂ ਕੱਲ ਫਿਰ ਆਵਾਂਗਾ ਜੀ ਠੀਕ ਹੈ ਬੇਟਾ ਇੱਕ ਮਿੰਟ ਡਾਕਟਰ ਸਾਹਿਬ ਹੁਣ ਤੇ ਦੋ ਪੱਟੀਆਂ ਵੀ ਹੋ ਗਈਆਂ ਤੇ ਗੋਲੀਆਂ ਦਾ ਪਤਾ ਵੀ ਹੁਣ ਤੇ ਮੈਂ ਪੁੱਛਣ ਦਾ ਹੱਕ ਰੱਖਦਾ ਕਿ ਬਈ ਕਿੰਨੇ ਪੈਸੇ ਦਈਏ ਛੱਡੋ ਸਰਦਾਰ ਜੀ ਇਟਸ ਓਕੇ ਅਜੇ ਤਾਂ ਇੱਕ ਡਾਲਰ ਵੀ ਨਹੀਂ ਪੂਰਾ ਹੋਇਆ ਨਹੀਂ ਨਹੀਂ ਡਾਕਟਰ ਸਾਹਿਬ ਡਾਲਰਾਂ ਦੀ ਗੱਲ ਨਾ ਕਰੋ ਰੁਪਏ ਦੱਸੋ ਕਿੰਨੇ ਦੇਵਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਸਰਦਾਰ ਜੀ ਕਿ ਇਹ ਮੇਰਾ ਫਰਸਟ ਕੇਸ ਹੈ ਤੇ ਇਸ ਦੇ ਕੋਈ ਚਾਰਜਸ ਨਹੀਂ ਠੀਕ ਹੈ ਡਾਕਟਰ ਸਾਹਿਬ ਹੁਣ ਤੁਸੀਂ ਇੱਥੇ ਆਉਣ ਦੀ ਖੇਚਲ ਨਾ ਹੀ ਕਰਨਾ ਜੇ ਲੋੜ ਪਈ ਤਾਂ ਮੈਂ ਆਪਣੀ ਭੈਣ ਨੂੰ ਲੈ ਕੇ ਖੁਦ ਹੀ ਡਿਸਪੈਂਸਰੀ ਆ ਜਾਵਾਂਗਾ ਚਲੋ ਮੰਮਾ ਹੁਣ ਮੈਂ ਵੀ ਕਾਲਜ ਚੱਲਦੀ ਹਾਂ ਰਸਤੇ ਜਾਂਦੇ ਹੋਏ ਪ੍ਰੀਤ ਨੂੰ ਵੀ ਮਿਲ ਕੇ ਜਾਣਾ ਅੱਛਾ ਗੱਲ ਸੁਣ ਰਾਣੀਏ ਪ੍ਰੀਤ ਦੀ ਦਾਦੀ ਮਿਲੇ ਨਾ ਤੇ ਉਹਨਾਂ ਨੂੰ ਆਖੀ ਟਾਈਮ ਲੱਗੇ ਤਾਂ ਮੇਰੇ ਕੋਲ ਵੀ ਗੇੜਾ ਮਾਰਨ ਚੰਗਾ ਅੱਜ ਤਾਂ ਬੜੀ ਟੌਰ ਕੱਢੀ ਹੈ ਪ੍ਰੀਤ ਕੋਈ ਖਾਸ ਗੱਲ ਹੈ ਖਾਸ ਗੱਲ ਕੀ ਹੋਣੀ ਹੈ ਨਵਾਂ ਸਵਾਇਆ ਸੀ ਮੈਂ ਕਿਹਾ ਇੱਕ ਵਾਰੀ ਪਾ ਕੇ ਹੀ ਵੇਖ ਲੈਂਦੇ ਹਾਂ ਕਿਉਂ ਲੁਕਾਉਣੀ ਹੈ ਕੋਈ ਗੱਲ ਤਾਂ ਜ਼ਰੂਰ ਹੈ ਮੈਨੂੰ ਤਾਂ ਦੱਸ ਦੇ ਤੂੰ ਹਲੇ ਤੱਕ ਸਕੂਲ ਵੀ ਨਹੀਂ ਗਈ ਪੈਰੀ ਪੈਣਾ ਬੇਜੀ ਜਿਉਂਦਾ ਰਹਿ ਪੁੱਤ ਤੁਹਾਡੀ ਕਲਾਸ ਨਹੀਂ ਲੱਗੀ ਅੱਜ ਵੇ ਪੁੱਤ ਆ ਜਾਣ ਗਿਆ ਉਹ ਵੀ ਆਪਦਾ ਕੰਮ ਖਤਮ ਕਰਕੇ ਆ ਜਾ ਤੂੰ ਬਹਿ ਜਾ ਆਪਣੀ ਥਾਂ ਤੇ ਮੇਰੀ ਸਹੇਲੀ ਇਸ ਡਾਕਟਰ ਦਾ ਇੰਤਜ਼ਾਰ ਕਰ ਰਹੀ ਸੀ ਲੈ ਕਮਲੀ ਨਾ ਹੋਵੇ ਤਾਂ ਮੈਂ ਇਹੋ ਜਿਹੇ ਡਾਕਟਰ ਤੋਂ ਕੀ ਲੈਣਾ ਸੋਚ ਲੈ ਸੋਹਣਾ ਜਵਾਨ ਹੈ ਉੱਥੋਂ ਡਾਕਟਰ ਜੇ ਕਹੇ ਤਾਂ ਮੈਂ ਆਪਣੀ ਮੰਮੀ ਨਾਲ ਗੱਲ ਕਰ ਸਕਦੀ ਹਾਂ ਉਹਨਾਂ ਵੱਲ ਬਹੁਤ ਆਉਂਦਾ ਇਹ ਤਾਂ ਵਿਚਾਰਾ ਬਾਹਲਾ ਹੀ ਸਿੱਧਾ ਸਾਦਾ ਹੈ ਨਾ ਇਹਨੂੰ ਪੰਜਾਬੀ ਲਿਖਣੀ ਆਉਂਦੀ ਹੈ ਨਾ ਪੜ੍ਹਨੀ ਮੇਰੇ ਪਿੱਛੇ ਪਿੱਛੇ ਫਿਰਦਾ ਪੰਜਾਬੀ ਸਿੱਖਣ ਲਈ ਤਾਂ ਮੈਂ ਸਿਖਾ ਕਿਉਂ ਨਹੀਂ ਦਿੰਦੀ ਨਹੀਂ ਇਹ ਵੀ ਆਪਣੇ ਆਪ ਨੂੰ ਬਾਹਲਾ ਸਮਝਦਾ ਕੈਨੇਡਾ ਤੋਂ ਆਇਆ ਨਾ ਮੈਂ ਵੀ ਇਹਦੀ ਤਸੱਲੀ ਕਰਾ ਕੇ ਰਹੂੰਗੀ ਆ ਜਾ ਬੇ ਪੁੱਤ ਕਾਫੀ ਸਿੱਖ ਗਿਆ ਤੂੰ ਤਾਂ ਦੋ ਕੁ ਦਿਨਾਂ 'ਚ ਲੱਗਦਾ ਬੇ ਜੀ ਸਿੱਖ ਜੂੰਗਾ ਹੌਲੀ ਹੌਲੀ ਲੱਗਦਾ ਹੈ ਸਤਿ ਸ਼੍ਰੀ ਅਕਾਲ ਟੀਚਰ ਜੀ ਤੁਸੀਂ ਇੱਥੇ ਬੈਠੇ ਕੀ ਕਰਦੇ ਹੋ ਕੱਲ ਜਿਹੜਾ ਲੈਸਨ ਦਿੱਤਾ ਸੀ ਯਾਦ ਕੀਤਾ ਜਾਂ ਨਹੀਂ ਕੱਲ ਤਾਂ ਕੋਈ ਲੈਸਨ ਦਿੱਤਾ ਹੀ ਨਹੀਂ ਅੱਜ ਦੇ ਦਿਓ ਨਾ ਜੀ ਨਹੀਂ ਪੜ੍ਹਨ ਪੜ੍ਹਾਉਣ ਦਾ ਕੰਮ ਸਕੂਲ 'ਚ ਇੱਥੇ ਨਹੀਂ ਚੱਲ ਰਾਣੀ ਮੈਨੂੰ ਜ਼ਰਾ ਸਕੂਲ ਡ੍ਰੌਪ ਕਰ ਦੇ ਹੁਣ ਤਾਂ ਸਕੂਲ ਦੇ ਬੱਚੇ ਵੀ ਘਰ ਆਉਣੇ ਸ਼ੁਰੂ ਹੋ ਗਏ ਬੇ ਜੀ ਆ ਤੁਹਾਡੀ ਨਾ ਕੁੜੀ ਮੈਨੂੰ ਬਹੁਤ ਤੰਗ ਕਰਦੀ ਹੈ ਵੇ ਕੁੜੀਆਂ ਦਾ ਕਾਹਦਾ ਗੁੱਸਾ ਪੁੱਤ ਦੋ ਦਿਨ ਮਾਪਿਆਂ ਦੇ ਘਰ ਹੱਸ ਖੇਡ ਲੈਣ ਸਹੁਰੇ ਜਾ ਕੇ ਪਤਾ ਨਹੀਂ ਵਿਚਾਰੀਆਂ ਦਾ ਕੀ ਬਣਨਾ ਮਾਫ਼ ਕਰਨਾ ਬੇ ਜੀ ਮੈਨੂੰ ਪੁੱਛਣਾ ਤਾਂ ਨਹੀਂ ਚਾਹੀਦਾ ਪਰ ਰਾਣੀ ਦੀ ਕਾਫੀ ਉਮਰ ਹੋ ਗਈ ਹੈ ਇਹਦਾ ਵਿਆਹ ਨਹੀਂ ਹੋਇਆ ਵੇ ਕੀ ਦੱਸਾਂ ਪੁੱਤ ਰਾਣੀ ਦੀ ਮੰਗਣੀ ਨੂੰ ਤਾਂ 6 ਸਾਲ ਤੋਂ ਉੱਤੇ ਹੋ ਗਏ ਪਰ ਮੰਗਣੀ ਤੋਂ ਬਾਅਦ ਮੰਗੇਤਰ ਦਾ ਪਤਾ ਹੀ ਨਹੀਂ ਵੀ ਕਿੱਥੇ ਹੈ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਲੱਭਣ ਦੀ ਪੁੱਤ ਜੇ ਇਹਦਾ ਪਿਓ ਜਾਂ ਸਕਾ ਭਰਾ ਹੁੰਦਾ ਤਾਂ ਜ਼ਰੂਰ ਲੱਭਦਾ ਮੁੰਡੇ ਨੂੰ ਹੁਣ ਮਾਮਾ ਵਿਚਾਰਾ ਇਕੱਲਾ ਕਿੱਥੇ ਭੱਜਿਆ ਫਿਰੇ ਮਾਮੇ ਦਾ ਪੁੱਤ ਨਿਕਲਿਆ ਸ਼ਰਾਬੀ ਕਬਾਬੀ ਸ਼ਹਿਰ ਰਹਿੰਦਾ ਮੈਨੂੰ ਤਾਂ ਵਿਚਾਰੀ ਇਸ ਕੁੜੀ 'ਤੇ ਤਰਸ ਆਉਂਦਾ
ना इधर दी ना उधर दी। जे इन्ने वरे मुंडा नहीं लभ्या तो रिश्ता तोड़ के किते होर व्याह दिंदे। वेख घरदिया ने तो बहुत कोशिश की पर कुड़ी नहीं मनदी। हुण अजकल दे बच्चियां नाल जोर जबरदस्ती तो नहीं ना कर सकते। देख वीरा तेरे को कादा लुका आ जेड़ा बाहरों डॉक्टर आया ना ये मैनू बहुत पसंद है। जे एहो जिहा मुंडा मिले तो शायद राणी ब्याह लई राजी हो जाए। पैना तू ही पता नहीं की उल्टियां सीधियां सोचा सोचती रहनी। वो बाहरला मुंडा है पता नहीं कौन है। आपां किसे दे नाल गल करदे चंगे लगते हैं नाले अपनी राणी मंजू तू नू मना लै जे हां कर दिया फिर आपां गां गल तोर लवांगे। सत श्री अकाल भूआ जी। जिउंदा रहे पुत्तर। सत श्री अकाल बापू। तू कि गेड़ा मारिया बई। बस भूआ जी नाले अज ऐतवार सीगा महा बहाने नाल पिंड गेड़ा मारे उन्हें नाले थोनू मिल लांगे। नाले बापू तो आड़ती दी 25,000 दी पर्ची लेनी सी। क्यों भी काका की करना तू 25,000 रुपया अजे पिछले महीने तक तेनू भेजे सी। बापू शहर च 100 रुपया दसा च चलता है खर्चे बहुत है नाले अजकल रुपये तो आंदे की है। पुत्र जी इन्ने पैसे तो नहीं है मेरे को तुहानू देने लई। ओ बापू मैं ते तो थोड़ो मंगदा ओ मैं तो भूआ जी तो मंगन आया। भूआ जी इस महीने ना खर्चा थोड़ा ज्यादा हो गया। चल पर्ची दे दे वीरा ना एना कमाने हैं कोई खर्चा नाला भी तो होना चाहिए है। तू ही इनू सिर ते चढ़ा के रखिया पैना मैं तो इनू खोटा पैसा ना दवा। चल दे दे हुण शहर च खर्चे हो ही जाते। ठीक है पैना तेरे कहण ते मैं दे दिंदा इनू 25,000 की पर्ची पर तू अगले महीने की 31 तरीक तक पैसे मंगना है। ओ चंगा चंगा नहीं मंगदा बापू। थैंक यू पुआ जी। आ ले तू आ खा। ओ इधर भी देख लो हला के इन्हां नूं किते मरमरा तो नहीं गए। अग लगी है साडे जान तो बाद हस लेंदे मर लेंदे जेड़ा मरना सी। ओ भैणे मेरी ए ओए असी ते तुहानू वेख्या ही नहीं। वेख नहीं शाम कुरे किड्डा झूठ बोलदे आ आखे कहंदे सानू वेख्या ही नहीं। तुहानू दरअसल बीबीओ पै गया वहम। ए ओ वाला हासा नहीं जेड़ा किसे ते असी दा ओ ए ते योगा वाला हासा है जिदे नाल फेफड़ियां दीआं नालियां खुलदीआं ने। तुसी भी आया करो सवेरे 7 बजे तुहाडे भी फेफड़ियां दीआं नालियां खुल जाणगीआं। सवेरे सवेरे जवाकां दे स्कूल जाण दा टाइम हुंदा है ना उहनां दीआं नलियां तू साफ करेगा साडे कोल रोण दा टाइम नहीं। ए हसण दीआं गल्लां करदा वेख नहीं किहो जिहीआं गल्लां करदा शतर मुर्ग जा। ओ वेख लो इहनूं कहिंदे योगा दा असर। ਉਹ ਜਿਹੜੇ ਕਦੇ ਵੀ ਯੋਗਾ ਨਹੀਂ ਕਰਦੇ ਉਹ ਵੀ ਹੱਸਣ ਦੇ ਜੇ ਹੈ ਜੀ। ਸਵਾਮੀ ਜੀ ਇਹ ਤਾਂ ਤੁਹਾਡੇ ਤੇ ਹੱਸਦੇ ਆ। ਅੱਛਾ ਚਲੋ ਇਸੇ ਬਹਾਨੇ ਹੱਸੇ ਤੇ ਸਹੀ। ਉਹ ਕਿੱਦੂ ਹੁਣ ਤੈਨੂੰ ਕੀ ਹੋ ਗਿਆ ਓਏ। ਸਵਾਮੀ ਜੀ ਇਹਦਾ ਹੱਸਾ ਤਾਂ ਕਾਫੀ ਦੇਰ ਦਾ ਰੁਕਿਆ ਸੀ ਹੁਣ ਨਿਕਲਿਆ। ਹੈ ਜੀ ਹੁਣ ਕੀ ਕਰਾਂ ਇਹਨਾਂ ਦਾ। चलो चलो सर लाइन चलो जी मैडम। याद है ना सारे नु की कहना है ना। तेनु याद है की कहना। शाबाश चलो आ जाओ। हां मेनू तो याद आ जाओ जल्दी करो आओ।
ओह माय गॉड, आज तो सर स्कूल ही तुरिया होंदा। बैठो, शाबाश, जल्दी हो। हाँ जी, दसो। दसना की है, ए सारे बीमार ने, इन्हों ठीक करो। अच्छा की बीमारी है इन्हों? साढ़े पेंट दा हकीम तो नबस फाड़ के बीमारी दस देंदा, तुसी बुझो। ओ मैं तो अड़े हकीम जिन्ना पढ़िया लिखिया नहीं ना। अच्छा बेटा दसो तुसी, की बीमारी है तानू? जी भूल गया। तू अपनी बीमारी भूल गया? आही ते बीमारी है, इनू जो पढ़ाओ सब भूल जांदा है। हां जी हुण तुसी दसो, तैनू की बीमारी है? मैडम कहंदे मेरे ढिड च पीड़ है। ले मैं कदों कहया तैनू ढिड च पीड़ है? कल आई क्लास च, कन्न फड़ाऊंगी तेरे। अच्छा बेटा हुण तू दस। इन्ना दा हुण मैं दसदी आ। आए पीलू सारा दिन क्लास च सुत्ता ही रहंदा है, ते आ मिंटू कदे भी क्लास टाइम से नहीं आंदा, ते ए सारा दिन खांदी रहंदी है। लो करो इन्हां दा इलाज हुण। आई अंडरस्टैंड, आई गॉट इट। अच्छा बच्चों तानू सारे नूं छुट्टी, जाओ। ले करो हेलो, आ की कीता? ओ एक्चुअली मैं सारे बच्चे सामने कहना नहीं सी चाहुंदा कि उन्हां दी टीचर बीमार है। क्यों, मिन्नू की होया? ਜਿਹੜਾ ਦੂਜਿਆਂ ਨੂੰ ਬਿਮਾਰ ਸਮਝੇ ਨਾ ਉਹ ਆਪ ਬਿਮਾਰ ਹੁੰਦਾ। ਪਰ ਮੈਨੂੰ ਤੇ ਕੋਈ ਬਿਮਾਰੀ ਨਹੀਂ। ਨਾ ਇਹ ਕੰਮ ਤੇਰਾ ਕੀ ਕੰਮ ਡਾਕਟਰ ਦਾ, ਤੈਨੂੰ ਪਤਾ ਕਿ ਮੈਨੂੰ ਪਤਾ। ਚੱਲ ਕਮ ਔਨ, ਕਮ ਇੱਧਰ ਬੈਠ, ਸਿੱਟ। ਤੈਨੂੰ ਅੱਜ ਕੱਲ ਰਾਤ ਨੂੰ ਨੀਂਦ ਨਹੀਂ ਆਉਂਦੀ? ਤੈਨੂੰ ਕਿਵੇਂ ਪਤਾ? ਰਾਤ ਨੂੰ ਸੁਪਨੇ ਵੀ ਆਉਂਦੇ ਆ। ਨੀਂਦ ਚ ਤੁਰਨ ਦੀ ਆਦਤ ਨਹੀਂ? ਇਹ ਮੇਰੀ ਦਾਦੀ ਨੂੰ ਪੁੱਛੀ, ਆਈ ਮੈਂ ਕਿਹੜੇ ਕੰਮ ਸੀ, ਕੁਝ ਹੋਰ ਹੀ ਗੱਲਾਂ ਕਰੀ ਜਾਂਦਾ ਹੈ। ਲੱਗਦਾ ਹੁਣ ਇਹਦੀ ਦਾਦੀ ਨੂੰ ਪੁੱਛਣਾ ਹੀ ਪੈਣਾ। ਹੋਰ ਸੁਣਾ ਆਨੰਦ ਕੁਰੇ, ਅੱਜ ਕਿਵੇਂ ਬੁੱਢੇ ਹੱਡਾਂ ਨੂੰ ਯਾਦ ਕੀਤਾ? ਬੇਬੇ ਜੀ ਮੈਂ ਤਾਂ ਹਾਲੇ ਵੀ ਚੰਗੀ ਤਰ੍ਹਾਂ ਤੁਰਨ ਫਿਰਨ ਜੋਗੀ ਨਹੀਂ ਹੋਈ, ਇਸੇ ਲਈ ਤਾਂ ਤੁਹਾਨੂੰ ਤਕਲੀਫ ਦਿੱਤੀ, ਨਹੀਂ ਤਾਂ ਮੈਂ ਹੀ ਗੇੜਾ ਮਾਰ ਲੈਂਦੀ। ਹੋਰ ਸੁਣਾਓ, ਸਿਹਤ ਠੀਕ ਆ? ਸਿਹਤ ਕਾ ਦਿੱਤੀ ਏ, ਹੁਣ ਤਾਂ ਬਸ ਦਿਨ ਗਿਣਦੇ ਆ, ਕੀ ਪਤਾ ਕਦੋਂ ਬੁਲਾਵਾ ਆ ਜੇ। ਲੈ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਬੇ ਜੀ, ਤੁਸੀਂ ਤਾਂ ਅਜੇ 100 ਸਾਲ ਜੀਣਾ। ਵੇਖੋ ਚੋ ਰੱਬ ਨੂੰ ਮਨਜ਼ੂਰ। ਅੱਛਾ ਬੇਜੀ, ਉਹ ਜਿਹੜਾ ਬਾਹਰੋਂ ਡਾਕਟਰ ਮੁੰਡਾ ਆਇਆ ਨਾ, ਬੜਾ ਹੀ ਬੀਬਾ ਹੈ, ਸੁਣਿਆ ਤੁਹਾਡੇ ਘਰ ਉਹਦਾ ਬੜਾ ਆਣਾ ਜਾਣਾ। ਤੁਹਾਡੀ ਪ੍ਰੀਤ ਵਾਸਤੇ ਉਹ ਕਿਹੋ ਜਿਹਾ ਰਹੂ? ਪ੍ਰੀਤ ਲਈ ਤਾਂ ਮੇਰੇ ਪੁੱਤ ਨੇ ਬਾਹਰ ਆਪਣੇ ਦੋਸਤ ਦੇ ਕਿਸੇ ਮੁੰਡੇ ਨਾਲ ਗੱਲ ਕੀਤੀ ਹੈ। ਬਈ ਮੈਨੂੰ ਤਾਂ ਉਹ ਮੁੰਡਾ ਬੜਾ ਹੀ ਪਸੰਦ ਆ, ਜੇ ਮੇਰੀ ਧੀ ਮੰਨੇ ਨਾ ਤਾਂ ਮੈਂ ਉਹਨੂੰ ਵਿਆਹ ਦੇਵਾਂ, ਮੇਰੀ ਧੀ ਤਾਂ ਮੈਨੂੰ ਕਿਸੇ ਪਾਸੇ ਜੀਣ ਨਹੀਂ ਦਿੰਦੀ। ਬੇਜੀ ਤੁਸੀਂ ਇੱਕ ਵਾਰੀ ਉਹ ਮੁੰਡੇ ਨਾਲ ਜਰਾ ਗੱਲ ਕਰਕੇ ਤਾਂ ਵੇਖਿਓ, ਜੇ ਉਹਦਾ ਦਿਲ ਮੰਨੇ ਤਾਂ ਸ਼ਾਇਦ ਮੈਂ ਆਪਣੀ ਰਾਣੀ ਨੂੰ ਵੀ ਮਨਾ ਲਵਾਂ। ਲੈ ਇਹਦੇ 'ਚ ਕਿਹੜੀ ਵੱਡੀ ਗੱਲ ਹੈ, ਉਹ ਤਾਂ ਦਿਨ ਰਾਤ ਮੇਰੇ ਕੋਲ ਆਉਂਦਾ, ਮੈਂ ਅੱਜ ਹੀ ਉਹਨੂੰ ਟੋਕੇ ਵੇਖੂੰਗੀ ਬਈ ਉਹਦੇ ਮਨ 'ਚ ਕੀ ਹੈ। ਫਿਰ ਠੀਕ ਹੈ, ਇੱਕ ਵਾਰੀ ਗੱਲ ਜ਼ਰੂਰ ਕਰਕੇ ਵੇਖ ਲਿਓ। ਹੋਰ ਸੁਣਾਓ ਕੀ ਸੇਵਾ ਕਰੀਏ ਤੁਹਾਡੀ? ਉਹ ਸੰਘੇ ਬਈ ਦੁੱਧ ਲੈ ਕੇ ਆ ਬੇਜੀ ਲਈ। ਬੇਜੀ ਇੱਕ ਗੱਲ ਦੱਸਾਂ, ਜਦ ਮੈਂ ਬਾਹਰੋਂ ਆਇਆ ਨਾ ਤਾਂ ਮੈਂ ਸੋਚਦਾ ਸੀ ਕਿ ਮੇਰਾ ਇੱਥੇ ਇਕੱਲੇ ਦਾ ਜੀ ਕਿਵੇਂ ਲੱਗੂ, ਪਰ ਇੱਥੇ ਆ ਕੇ ਤਾਂ ਕਮਾਲ ਹੋ ਗਈ, ਸਾਰਾ ਪਿੰਡ ਆਪਣਾ ਹੀ ਲੱਗਦਾ। ਅੱਛਾ ਤਾਂ ਪੁੱਤ ਇੱਕ ਗੱਲ ਦੱਸ, ਤੇਰਾ ਤਾਂ ਆਨੰਦਪੁਰ ਦੇ ਘਰ ਕਾਫੀ ਆਉਣਾ ਜਾਣਾ ਨਾ, ਨਾ ਤੈਨੂੰ ਉਹ ਪਰਿਵਾਰ ਕੈਸਾ ਲੱਗਦਾ? ਬਹੁਤ ਸੋਹਣਾ ਪਰਿਵਾਰ ਹੈ, ਮੈਨੂੰ ਉੱਥੇ ਜਾ ਕੇ ਲੱਗਦਾ ਜਿਵੇਂ ਮੈਂ ਆਪਣੇ ਘਰ ਹੀ ਆ ਗਿਆ ਹੁਣ। ਅੱਛਾ ਜੇ ਇਹ ਗੱਲ ਹੈ ਤਾਂ ਉਹ ਵੀ ਤੈਨੂੰ ਆਪਣਾ ਬਣਾਉਣਾ ਚਾਹੁੰਦੇ ਹੈ। ਅੱਛਾ ਉਹ ਕਿਵੇਂ? ਸੋਚਦੀ ਆ ਤੈਨੂੰ ਦੱਸ ਹੀ ਦਿਆਂ, ਉਹ ਵੀ ਰਾਣੀ ਲਈ ਰਿਸ਼ਤਾ ਲੱਭਦੇ ਫਿਰਦੇ ਆ, ਆਨੰਦ ਕੌਰ ਇੱਕ ਦਿਨ ਗੱਲ ਕਰਦੀ ਸੀ ਤੇਰੇ ਬਾਰੇ। ਬੀਜੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ, ਰਾਣੀ ਤਾਂ ਮੇਰੀਆਂ ਭੈਣਾਂ ਵਰਗੀ ਹੈ। ਹੋ ਹੋ ਮੈਂ ਵੀ ਕੀ ਉਲਟੀਆਂ ਸਿੱਧੀਆਂ ਗੱਲਾਂ ਲੈ ਬੈਠੀ ਆ, ਮੈਨੂੰ ਕੀ ਲੋੜ ਸੀ ਗੱਲ ਕਰਨ ਦੀ, ਜੇ ਕੋਈ ਗੱਲ ਹੁੰਦੀ ਤਾਂ ਆਪੇ ਹੀ ਕਰਦੇ।
हाँ भाई मेरे प्यारे विद्यार्थियों, थोनू कई दिन हो गए योगा सिखदियां नू, आज मैनू दसो भाई थोड़े दी योगा दा की असर होया, तू दस भाई। स्वामी जी मेरा 5 किलो भार घट गया 2 हफ्तियां च। क्यों भाई देखिया फिर मानदे हो योगा दी करामात नू, तू दस भाई। ਪਹਿਲਾਂ ਤਾਂ ਜੀ ਮੇਰਾ ਅੱਧਾ ਸਿਰ ਦੁਖਦਾ ਹੀ ਰਹਿੰਦਾ ਸੀ, ਆ ਹਫ਼ਤੇ ਜੀ ਠੀਕ ਹੋ ਗਿਆ, ਹੁਣ ਤਾਂ ਮੈਂ ਜਾਣੀ ਬਿਲਕੁਲ ਤੰਦਰੁਸਤ ਹਾਂ ਜੀ। ਵੇਖਿਆ ਮੰਨਦੇ ਹੋ ਸਵਾਮੀ ਦੀ ਯੋਗਾ ਦੇ ਕਮਾਲ ਨੂੰ, ਉਹ ਨਜ਼ਰ ਆ ਉਹ ਤੇਰਾ ਕੀ ਬਣਿਆ ਬਾਈ। ਉਹ ਸਵਾਮੀ ਜੀ ਮੇਰੇ ਨਾਲ ਕਮਾਲ ਹੋ ਗਈ ਜੀ, ਅੱਗੇ ਨਾ ਜੀ ਪਊਆ ਪੀ ਕੇ ਤੁੰਨ ਹੋ ਜਾਈਦਾ ਸੀ ਤੇ ਹੁਣ ਅਧਿਆ ਸਿਰ ਵੀ ਨਹੀਂ ਕਰਦਾ। ਗੱਲ ਤੂੰ ਸਮਝ ਨਹੀਂ ਆਈ। ਆ ਜਾਓ ਸਵਾਮੀ ਜੀ ਮੈਂ ਸਮਝਾਉਣਾ ਜੀ, ਮੇਰੇ ਨਾਲ ਵੀ ਕੁਛ ਇਹੋ ਜਿਹੀ ਹੋਈ ਹੈ। ਅੱਗੇ ਮੈਂ ਦਿਹਾੜੀ 'ਚ 2 ਵਾਰੀ ਜਰਦਾ ਲਾਉਂਦਾ ਸੀ ਤੇ ਹੁਣ ਮੈਨੂੰ 4 ਵਾਰੀ ਲਾਉਣਾ ਪੈਂਦਾ ਜੀ। ਓਏ ਕਿੱਦਾਂ ਦੇ ਚਮਤਕਾਰ ਹੋਣ ਲੱਗ ਪਏ ਗੁਰੂ ਜੀ। ਸਵਾਮੀ ਜੀ ਤੁਹਾਡੀ ਗੱਲ 16 ਨੇ ਸਹੀ ਹੈ, ਮੈਂ ਤਾਂ ਫੀਮ ਡਬਲ ਕਰਕੇ ਵੇਖ ਲਈ ਫਿਰ ਵੀ ਨਹੀਂ ਕੋਈ ਅਸਰ ਕਰਦੀ, ਇਹ ਸਭ ਤੁਹਾਡੀ ਯੋਗਾ ਦੀ ਕਰਾਮਾਤ ਹੈ ਜੀ। ਫਿਟੇ ਮੂੰਹ ਉਹ ਬੇਵਕੂਫੋ, ਕਿਉਂ ਮੇਰੇ ਯੋਗ ਨੂੰ ਬਦਨਾਮ ਕਰੀ ਜਾਂਦੇ ਹੋ? ਉਹ ਜੇ ਆਸਣ ਲਾ ਕੇ ਤੁਹਾਡੀਆਂ ਥੋੜੀਆਂ ਬਹੁਤ ਸਿਹਤਾਂ ਬਣ ਗਈਆਂ, ਤੁਸੀਂ ਨਾਲ ਆਪਣੇ ਨਸ਼ੇ ਵੀ ਵਧਾਤੇ। ਉਹ ਸੋਹਰਿਓ ਮੈਂ ਤੁਹਾਡੀਆਂ ਕਪੈਸਿਟੀਆਂ ਵਧਾਉਣਾ ਆ ਉਰੇ। ਸਵਾਮੀ ਜੀ ਤੁਸੀਂ ਸਾਡੇ ਨਾਲ ਨਾਰਾਜ਼ ਨਾ ਹੋਵੋ ਜੀ, ਤੁਸੀਂ ਸਾਨੂੰ ਕੋਈ ਇਹ ਜਿਹਾ ਆਸਣ ਦੱਸੋ ਬਈ ਥੋੜੀ ਜੀ ਪੀ ਕੇ ਬਸ ਟੱਲੀ ਰਹੀਏ ਜੀ। ਹਾਂ ਇਹ ਠੀਕ ਹੈ, ਕਰਦਾ ਬਾਬਾ ਰਾਮਦੇਵ ਜੀ ਨਾਲ ਗੱਲ ਤੇ ਦੋਵੇਂ ਜਣੇ ਰਲ ਕੇ ਕੱਢਦੇ ਆ ਤੁਹਾਡੇ ਵਾਸਤੇ ਕੋਈ ਨਵਾਂ ਆਸਣ। ਬਾਬਾ ਜੀ ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਵੀ ਮੈਂ ਇਹਨਾਂ ਨੂੰ ਆਬਾਦ ਕਰ ਰਿਹਾ ਕਿ ਬਰਬਾਦ ਕਰ ਰਿਹਾ। ਦੌੜ ਜਾਓ ਸਾਰੇ, ਸਾਰਾ ਮੂਡ ਹੀ ਖਰਾਬ ਕਰਤਾ, ਜਾਓ ਆਪਣੇ ਘਰੋਂ ਕਰੀ। ਉਵੇਂ ਸੁੱਖਿਆ ਲੱਗਦਾ ਸਵਾਮੀ ਜੀ ਦਾ ਮੂਡ ਖਰਾਬ ਹੋ ਗਿਆ, ਡੱਬ ਚੋਂ ਪਊਆ ਕੱਢ ਕੇ ਦੇ ਇਹਨਾਂ ਨੂੰ। ਹਾਂਜੀ ਦੇਖ ਰਾਣੀ, ਅਸੀਂ ਬਹੁਤ ਤੇਰੇ ਵੱਲ ਵੇਖ ਲਿਆ, ਹੁਣ ਮੈਂ ਤੇਰੀ ਇੱਕ ਨਹੀਂ ਸੁਣਨੀ। ਮੇਰੀ ਨਜ਼ਰ 'ਚ ਇੱਕ ਮੁੰਡਾ ਹੈ, ਤੇਰੇ ਵਿਆਹ ਦੀ ਗੱਲ ਮੈਂ ਉਹਦੇ ਨਾਲ ਤੋਰਨ ਲੱਗੀ ਹਾਂ। ਮਾਂ ਤੂੰ ਕਿੰਨੀ ਵਾਰ ਮੈਨੂੰ ਇਹ ਪੁੱਛ ਚੁੱਕੀ ਹੈ, ਤੈਨੂੰ ਪਤਾ ਮੈਂ ਗੁਰਪਾਲ ਬਿਨਾਂ ਕਿਸੇ ਹੋਰ ਬਾਰੇ ਨਹੀਂ ਸੋਚ ਸਕਦੀ। ਪੂਰੇ 6 ਸਾਲ ਹੋ ਗਏ ਉਹਨੂੰ ਉਡੀਕਦਿਆਂ, ਅਸੀਂ ਕਦੋਂ ਤੱਕ ਆਪਣੀ ਜਵਾਨ ਧੀ ਨੂੰ ਘਰੇ ਬਿਠਾ ਕੇ ਰੱਖਾਂਗੇ? ਤਾਂ ਫਿਰ ਸਾਫ਼ ਸਾਫ਼ ਕਹਿਣਾ ਕਿ ਘਰ ਬੈਠੀ ਮੈਂ ਤੇਰੇ 'ਤੇ ਬੋਝ ਬਣ ਗਈ ਹਾਂ। ਕੋਈ ਧੀ ਆਪਣੇ ਮਾਂ ਬਾਪ ਦੇ ਸਿਰ 'ਤੇ ਬੋਝ ਨਹੀਂ ਹੁੰਦੀ ਚੱਲੀਏ, ਅਤੇ ਹਰ ਇੱਕ ਮਾਂ ਬਾਪ ਚਾਹੁੰਦਾ ਹੈ ਕਿ ਉਹਨਾਂ ਦੀ ਲਾਡਲੀ ਆਪਣੇ ਸਹੁਰੇ ਘਰ ਜਾ ਕੇ ਵਸੇ ਰਸੇ। ਬਸ ਮੈਨੂੰ ਤਾਂ ਦਿਨ ਰਾਤ ਇਹੀ ਫਿਕਰ ਖਾਈ ਜਾਂਦਾ। ਚੱਲ ਮਾਂ, ਅੱਜ ਮੈਂ ਤੈਨੂੰ ਇਸ ਫਿਕਰ ਤੋਂ ਵਿਮੁਕਤ ਕਰ ਦਿੰਦੀ ਹਾਂ। ਮੰਨ ਲੈ ਕਿ ਮੇਰੀ ਮੰਗ ਨੂੰ ਮੌਤ ਵਿਆਹ ਕੇ ਲੈ ਗਈ, ਅਤੇ ਮੈਂ ਇਸ ਮੌਤ ਨੂੰ ਉਦੋਂ ਤੱਕ ਉਡੀਕਾਂਗੀ ਜਦੋਂ ਤੱਕ ਉਹ ਮੈਨੂੰ ਵਿਆਹ ਨਹੀਂ ਆ ਜਾਂਦੀ। ਨਿਆਂ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਸਾਨੂੰ ਵੀ ਕਿਤੇ ਜੀਣ ਜੋਗਾ ਛੱਡਣਾ ਕਿ ਨਹੀਂ? ਫਿਰ ਰਵਾਤਾ ਨਾ ਮੇਰੀ ਧੀ ਨੂੰ, ਤੈਨੂੰ ਕਿੰਨੀ ਵਾਰ ਕਿਹਾ ਪੈਣਾ ਕਿ ਤੂੰ ਇਹਦੇ ਨਾਲ ਸੋਚ ਸਮਝ ਕੇ ਗੱਲ ਕਰਿਆ ਕਰ। ਕੀ ਸੋਚ ਸਮਝ ਕੇ ਮੈਂ ਇਹਦੇ ਨਾਲ ਗੱਲ ਕਰਾਂ ਵੀਰਾ? ਵਿਆਹ ਵਾਲੇ ਵਰੇ ਤਾਂ ਇਹ ਖਾਈ ਜਾਂਦੀ ਹੈ, ਮੈਂ ਹੋਰ ਕਿੰਨਾ ਚਿਰ ਇਹਨੂੰ ਘਰ ਬਿਠਾ ਕੇ ਰੱਖਾਂ? ਮੈਂ ਕਰੂੰਗਾ ਇਹਦਾ ਵਿਆਹ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਚੁੱਪ ਕਰ ਪੁੱਤ, ਮੈਂ ਹਾਂ ਨਾ ਤੇਰੇ ਨਾਲ, ਅੱਜ ਤੋਂ ਬਾਅਦ ਇਸ ਘਰ ਤੇ ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਹੋਵੇਗੀ ਮੇਰਾ ਪੁੱਤਰ। ਚੁੱਪ, ਇੱਥੇ ਕਿਵੇਂ ਆਉਣਾ ਹੋਇਆ? ਦੱਸੋ ਕੀ ਗੱਲ ਹੈ? ਕਿਤੇ ਆਪਾਂ 2 ਮਿੰਟ ਬੈਠ ਸਕਦੇ? ਚਲੋ ਕੈਂਟੀਨ ਚੱਲਦੇ ਹਾਂ। ਕੈਨ ਵੀ ਸਿਟ ਸਮਵੇਅਰ ਐਲਸ? ਉੱਥੇ ਗਰਾਊਂਡ 'ਚ ਬੈਠਦੇ ਹਾਂ। ਓਕੇ ਚਲੋ। ਜ਼ਿੰਦਗੀ 'ਚ ਕਈ ਵਾਰੀ ਐਸੇ ਹਾਲਾਤ ਬਣ ਜਾਂਦੇ ਨੇ ਕਿ ਕਹਿਣ ਨੂੰ ਲਫ਼ਜ਼ ਨਹੀਂ ਮਿਲਦੇ। ਇਹੋ ਜਿਹੀ ਕਿਹੜੀ ਗੱਲ ਹੈ?
तू अपने डैड बारे की जानती है? मैंने कुछ याद नहीं, जब वो अमेरिका गए सी मैं बहुत छोटी सी, बस इतना ही याद है कि वो वापस नहीं आए। तुम्हें पता वो वापस क्यों नहीं आए सी? उन्होंने एक और व्याह करा लिया सी उत्थे। उन्होंने व्याह क्यों कराया सी? उते बारे मैं की कह सकती हूँ? वो एक झूठा व्याह सी जो उन्होंने उत्थे सिटीजनशिप लेने लिए किया सी, एक कॉन्ट्रैक्ट सी। उन्होंने गल समझाने की बड़ी कोशिश की तेरे मामा जी ने, पर तेरे मामा जी ने एक एक रिश्ता तोड़ दिता कि जे तू पिंड आया तो इतों वापस जिंदा नहीं जाएगा। तो अनु सब किवें पता? इसलिए कि मैं उन्होंने बेटा, मैं तेरा वीर हाँ राणी। ये गल मैनू इसलिए दसनी पई ताकि लोग कुछ होर ना समझन। तू मैनू अपना वीर मानदी है ना? जीवें सोनिया ओए जीवें सोने, जीवें सोने ओए कुट सबरा दा पीना ए, ओए कुट सबरा दा पीना ए। जिस कर वीर नहीं ओए कादा पैना दा जीना ए, ओए कादा पैना दा जीना ए। मैं इस घर नूं अपनाउणा आया भैणे, जब तक माँ जी डैड नूं माफ नहीं कर देंदे मैं चैन नाल जी नहीं सकता। डैड की आखिरी इच्छा सी कि उन्हां दी अस्थियां माँ जी आप कीर्तपुर साहब पा के आउण। हाँ राणी, हुण इस दुनिया च नहीं रहे। मेरे बारे किसी ने दसी ना, नहीं तो तेरे मामा जी ने मैंने इतने रहन नहीं देना। तेरे अगे हाथ जोड़दा, मां जी ने भी अजे कुछ नहीं दसना, मैं आपे दसांगा। प्लीज रानी। आ गई तू रानी, आज बड़ी देर लाती। रानी सब ठीक था है? रानी की गल हो गई, तू तू रो क्यों रही है? किते किते गुरपाल दी कोई खबर? गुरपाल दी कोई खबर है तो फेर की गल है? मैनू तो बहुत डर लगता है, पता नहीं इस कुड़ी का की बनूं। तू फिक्र ना कर पैना, कोई बीते वेले दी गल उहदे दिल विच याद आ गई हो, इसे करके दिल हौला करके बह गई, उहनूं अपना मन हल्का कर लैण दे। हुण ते इस विचारी दी जिंदगी इदां बीतू, तू मेरे हल वेख। अजे तक तो तेरा दुख ही हौला नहीं सी होया, तेरा बोझ ही मेरे सिर ते आ पिया। हे सच्चा पाशा,
पता नहीं तेनू की मंजूर है मेरे अगे। एक तेरा ही तो सहारा है वीरा, नहीं तो पता नहीं साडा मावां धीआं दा की बनदा। जिउंदा रहे वीरा, जिउंदा रहे। चल हुण पुत्त मोढे भी घुट दे। ले बेबे मोढे भी घुट देनी आ। मार लिया मैनू तां मोढ्यां घुट्या ने। पुत्त तू दादी दी इन्नी सेवा करदी है, तैनू चंगी जी खबर सुनावा? मैनू पता जड़ी तू चंगी खबर सुनानी। यां तां मजने कट्टी दित्ती होनी ते यां तू पिन्नियां बनाती होनी। चल ओ तैनू मैं फेर दसूंगी। तू ऐ दस भी अपने डाक्टर नू पंजाबी पढ़नी आ गई? बेबे अखबार तो सारी पढ़ के तेनू मैं सुना देनी हूँ, तू डॉक्टर दी पंजाबी तो की लेना? मैं तो सोचती सी भी जे उन्हूं पंजाबी पढ़नी आ गई तो तेरे व्याह दे कार्ड मैं पंजाबी ची छपाऊं। ना मेरे व्याह नार डॉक्टर दी पंजाबी दा की लेना देना। निराज क्यों हुन्नी आ, आजा इधर, आजा मेरे सामने बैठ। मैनू एक गल दस, ओ तेनू चंगा लगदा? ना चंगे नू मैं उत्तों सेवियां वटाउणियां। चंगा तेरी मर्जी, मैं तो तेरे चाचे का फोन आया सी अपने डॉक्टर लई, मैं फिर उन्हें जवाब ही दे दिनी हाँ। नहीं नहीं मेरे व्याह का फैसला तो तुसी करना ना, या फिर चाचा जी ने, जो तुहानू ठीक लगता है कर दिओ फिर। मर्जी ना होवे तां किवें दादी नू बुद्धू बनांदी है, जिवें मैनू कुछ पता ही ना होवे। तैनू भी वह चंगा लगता ना? तेरे चाचे ने जेड़ा मुंडा पसंद किया ना वो यही डॉक्टर है। की तुसी मैनू पहला नहीं दस्या? मैं पता नहीं की उल्टा सीधा बोलती रही उन्नू। उन्नू मेरे बारे पता सी? हाँ। हाय रब्बा मैं उहदे सामने किवें जाऊंगी। जिउंदा रहे पुत। हेलो, सॉरी, सत श्री अकाल जी। सत श्री अकाल। की गल अज स्कूल नहीं गए जनाब? बेबे दी तबीयत ठीक नहीं सी। ना तू मैनू ना दस्या डॉक्टर केड़े वेले काम आओ, की गल होगी बेजी? कुछ नहीं पुत्र, मैनू की होना है। बेजी वैसे मैनू इहदी तबीयत बहुत ही ठीक नहीं लगती, एक दिन डिस्पेंसरी चाई सी बच्चों नूं लैके पर बीमार आप निकली। मैं कदों कहा मैं बीमार हाँ? किसी नूं जद नींद ना ना आवे इह वी तां बहुत वड्डी बीमारी हुंदी आ। क्यों कुड़े तू मैनू दस्या ही नहीं भी तेनू नींद की बीमारी है? बेजी मैनू कोई बीमारी नहीं, ए तां एवीं बोली जांदे। ठीक रही सी गुस्से का तो हुन्नी, चाह शाह पिया दे तेरे घर चल के आया। पुत सच्ची सच्ची दसी कि कुड़ी वाकई बीमार है? बेजी बीमारी तो अजे शुरू हुई है पर घबराउण की कोई लोड़ नहीं, मैं हैगा ना सब ठीक कर दूं, तुसी वेख दे जायो। शाबाशे पुत। हेलो, सॉरी, सस्रीकाल। सस्रीकाल। मैं स्कूल गया सी तां पता लग्गिया कि तू बच्चों लैके बठिंडे आई है, मैं भी तो तेरा स्टूडेंट हाँ, मैनू तू दस्या ही नहीं, मेरे नाल कोई नाराजगी तो नहीं? वैसे बड़ी हैरानगी की गल है कि इन्नी देर का मुंडा कुड़ी पिछे होवे, कुड़ी नू पता ही ना होवे। पर भी तो गलत है ना, मुंडे नू कुड़ी बारे सारा पता है ते कुड़ी नू मुंडे बारे पता ही ना होवे। इह तां तेरी दादी नूं दसना चाहीदा सी ना मेरे बारे, मेरा की कसूर है? चल जे तैनू पता चल ही गया फिर तू दस दे कि मैं तेरा की लगदा। नहीं दसना? चंगा फिर यह दस दे तू मेरी की लगदी है।
ठिकाने प्यार विच हो गए हसी दीवाने हो गए चले पता ना कोई चले क्यों रह के तेथों कले मेरा भी नहीं ओ जी लगदा मेरे आटोला तेथों कादा होला कली दा नहीं ओ जी लगदा चन्ना मैनू कुछ कुछ हो गया जरूर वे हाँ चन्ना मैनू कुछ कुछ हो गया जरूर वे चित चावे पल भी ना हो बाते तो दूर वे नैना विच मेरे तेरे प्यार दा सरूर है मैनू तेरे प्यार दी गुलामी मंजूर है गुलामी मंजूर है जिंदड़ी प्यार बिना किस कम दी मैं हर दम खैर मंगा तेरे दम दी नी मेरी ये जाने नी सुनी रकाने रोज ही मिलिए नी किसे बहाने मेरे आटोला टोला वे मेरे आटोला ते थो का दा होला कली दा नहीं हो जी लगदा नी हो गे चले पता ना कोई चले मेरा भी नहीं ओ जी लगदा जदों भी मैं वेखा तेरा चन जेहा मूवे जदों भी मैं वेखा तेरा चन जेहा मूवे चन नानो सोना मैनू लगदा है तू वे प्यार तेरे मैनू सारी दुनिया पुलाई है तेरे नाल सांझ असी उमरां दी पाई है नी उमरां दी पाई है मेरे दिल पर महरम जानी तेरा प्यार मेरी जिंदगानी मेरे दिल पर महरम जानी तेरा प्यार मेरी जिंदगानी नी मेरी ये जाने नी सुनी रकाने असी एक हो गए न रहे बेगाने हो गए चले पता ना कोई चले क्यों रह के कले कले जरा ना होण जी लगदा ओए हो गए चले क्यों रह के कले कले जरा ना होण जी लगदा माही दी मिलोंग गवाईयां माही दी में लौंग गवाईया ये दफा करो गवाज गया लौंग दे गवाज गया सही अही और सौदा लैन दा ताडे आते किन्नी सोनी चीन है सोनी दी है तो और ताडे आते पितल दी लागे उनी मैं गल्ला मारन दे गई पा के वहा आप ही पा दियो ना तरम ना बहुते लाड कर दिया तू ही फिर ਤੁਸੀ ਤੇ ਲੱਗਦਾ ਕਿਸੇ ਦਿਨ ਲਾਡ ਲਾਚੀ ਮਾਰ ਛੱਡਣਾ ਮੈਨੂੰ ਉਹ ਚਾਚੇ ਮੇਰੀ ਕਿਤੇ ਚੈਨੀ ਦੇਖਿਆ ਸੋਨੇ ਦੀ ਪਲਾਸਟਿਕ ਦੀ ਡੱਬੀ ਸੀ ਯਾਰ ਮੈਂ ਸੰਤੋ ਲਈ ਲੈ ਕੇ ਆਇਆ ਸੀ ਉਹ ਅੱਛਾ ਅੱਛਾ ਤੁਹਾਡੇ ਕੋਲੇ ਹੈ ਚਾਚਾ ਜੀ ਲੈ ਸਿਆਣਿਆਂ ਦੇ ਹੱਥੋਂ ਪੈ ਜੂ ਇਦੂ ਚੰਗੀ ਗੱਲ ਕੀ ਹੋ ਸਕਦੀ ਹੈ ਵੈਸੇ ਜੇ ਮੈਂ ਪਾਲਾਂ ਤਾਂ ਵਧੀਆ ਮਤਲਬ ਕਿ ਉਹ ਪਰਾਂ ਮਾਰ ਮੈਂ ਲੈ ਕੇ ਆਇਆ ਗੱਲਾਂ ਮਾਰਨ ਡਿਆ ਤੂੰ ਮੈਂ ਲਿਆ ਤੇ ਮੈਂ ਪਾਣੀ ਆ ਉਹ ਚਾਚਾ ਜੀ ਤੁਹਾਨੂੰ ਗਲਤ ਫਹਿਮੀ ਹੋ ਗਈ ਮੈਂ ਲੈ ਕੇ ਆਇਆ ਮੈਂ ਪਾਣੀ ਗੱਲ ਸੁਣ ਮੈਂ ਤੈਨੂੰ ਦੱਸਣ ਡਿਆ ਚੈਨੀ ਮੈਂ ਪਾਣੀ ਬਹੁਤੀ ਬਕਵਾਸ ਨਾ ਕਰ ਚਾਚਾ ਮੈਂ ਪਾਣੀ ਆ ਚੈਨੀ ਜਿਤਨਾ ਕਰ ਮੈਂ ਪਾਣੀ ਚੈਨੀ ਤੈਨੂੰ ਮੈਂ ਦੱਸਾਂ ਚੁੱਪ ਕਰੋ ਹੁਣ ਤੁਸੀਂ ਮੈਥੋਂ ਪੁੱਛ ਲਓ ਕਿੰਨੇ ਪਾਣੀ ਆ ਚੈਨੀ ਇਹਨੂੰ ਦੱਸੋ ਜ਼ਰਾ ਇਹਨੂੰ ਦੱਸੋ ਚੈਨੀ ਕਿੰਨੇ ਪਾਣੀ ਆ ਚੈਨੀ ਤਾਂ ਉਹੀ ਮੇਰੇ ਪਾਉਲ ਜਿਹਨੂੰ ਮੇਰਾ ਬਾਪੂ ਪਸੰਦ ਕਰੂ ਜਾ ਕੇ ਮੇਰੇ ਬਾਪੂ ਨਾਲ ਗੱਲ ਕਰ ਲਓ ਕੀ ਗੱਲਾਂ ਕਰਨ ਡਿਆ ਹੈਲੋ ਲੈ ਦੱਸ ਅਸੀਂ ਭਤੀਜੇ ਐਵੇਂ ਆਪੋ ਛੇਤਰੋ ਛੇਤਰੀ ਹੋਣ ਡਏ ਆ ਤੇ ਗੱਲ ਤੇ ਇਹਦੇ ਬਾਪੂ ਦੇ ਮੁੱਕਣੀ ਜਾ ਕੇ ਚਾਚਾ ਮੈਨੂੰ ਲੱਗਦਾ ਹੁਣ ਸੰਤੋ ਦੇ ਬਾਪੂ ਦੇ ਵਿਹੜੇ ਜਹਾਜ਼ ਲੈਣ ਕਰਨਾ ਪੈਣਾ ਕੱਲ ਜੋ ਕਿਤਾ ਪੈਰਾ ਆ ਗਿਆ ਪੁੱਤਰ ਚਿੜੀ ਮਾਰ ਜਾ ਇਹਨੂੰ ਵੀ ਡੈਡੀ ਜੀ ਕਹਿਣਾ ਪੈਣਾ ਜਾ ਕੇ ਡੈਡੀ ਜੀ ਇੱਕ ਦੋ ਤਰੇ ਕਾਸ਼ੇ ਡੈਡੀ ਜੀ
नवी लिया के देनी हुण जीन दी धोती कलकत्त्यों लियानी मैं डैडी जी तुहानू संतों ने साडे बारे दस्या होना कोई दसन वाली गल आई मगर मैंडी संतो एक नंबर आली धी आई उस मैनू सब कुछ दस्या कि थोड़े दुआ चो एक संतो नाल स्वंबर रचाएगा गश है बैह वंजो डालने जी डालने कोई मगर चा तो माफी मैंडी माज सवेर तो मिली काई नहीं बड़ी छोटी गल कर गई आई डैडी जी अपा मज दी गल छड़िए जी कोई चज दी गल करिए जी मेरा मतलब अपा ब्याह दी गल करिए फटाफट मैं ते आप सुबह दा हिसाब किताब बना रहा सा भाई संतो दे ब्याह ते कोई 3 लाख दा एस्टीमेट आई ना डैडी जी ना सानू ते रुपया भी हराम जे तानू मैं दसा सानू नहीं दाज दू चाहिदा अहीं ता ठियानी नहीं लैनी तुसीं साडे वल्लों ते ना कपड़े जी संतो तोरो ओ ड्राइवरा यू टर्न मार यू टर्न होश कर मैं कोई 3 लाख देवण दी गल काई नहीं करेंदा मैं ते तुहाडे पल्लों 3 लाख लैवणा ही कश है झूठिया गल्लां च ना पवो एक गल पुछा तेलू राम डैडी जी मतलब 3 लाखां दे जी बड़ी छोटी गल बुझी आई ओ मैं संतो दी जाई नू 50,225 रुपए च यूपी तो खरीद के लाया सा यूपी तो डैडी तेलू राम जी 50,000 तो ठीक है पर 225 रुपए का देने जी ओ यार दराहे वाले पुल तो उतरन लगिया पर्ची कटाई होनी 225 दी चुप संतो दी जाई मैं टोटल 50,000 च खरीदी साई ते 225 रुपए यूपी तो पंजाब आवण दा खर्चा संतो दी जाई संतो नु जम के आप ते टुर गई मगर मेंडा संतो नु पालन दा 2.5 लाख दा खर्चा आया 2.5 लाख दा सेल टैक्स ही चोरी कर भी लईए ता भी 3 लाख दा खर्चा सीधा बणिया बैठा है हिसाब किताब च हले भी कच्चे ही हो डैडी जी संतो ने छोटी हुंदी ने ग्राई फाट रही पी ते हुणे ओदा हिसाब किताब जुड़े ही नहीं बड़ी हासे दी गल कीती आई पता नहीं साडे च दोनों जो कीते डैडी जी असी चाचा दी जाए एक मिनट बाहर जाके सलाह कर ली कर लो जी सदके करो सलाह कर लईए जी कर लवो मगर सलावा गली च सलावा वेड़े च लावा आओ सलाह ते करनी पैनी ने 3 लाख रुपया थोड़ा रकम ते वड्डी आई ओही ता गल है जी रकम बड़ी वड्डी ते संतो बड़ी छोटी तड़ी सोच लो मैंडी दी संतो आपने लाले ले एक गिलास गर्म गर्म दौदा ते ले जा चाचा यार की सोचा फिर ओही भी मर्दी ने अक चबिया नी मैं हार के छड़े ना लाइया मैं ते सोचन डया भाई मैं हुन गड्डी बेचा परा गड्डी ते 3 लाख ते वटे जाने के नहीं बल्ले ओ तेरे 3 लाख 1.5 लाख मेरा भी है ओ ते मेनू भी पता ते चलो भाई इतना करांगे ना भाई मंगनी तू करा लई ते ब्याह मैं करा लू ऐ है सारे जान नु बांदरी ते टंबे खान विच मरा मैं ते सुरगा नु तू जावे ए गल नहीं पुगणी आपां नु फिर कितना करिए यार तेलू राव ने पंगा ही बड़ा कसूता पा वैसे गल एक होर मेरे दिमाग च आई वेखना भी जितना रोज मंडिया के भाव वाधे करते रहेंगे मैं ना आप थोड़ा जा सबर रखिए जेरा करिए पता कल कि तेलू राम का भाव भी टुट गए ये गल ठीक है वैसे भी ना डैडी जी बड़ा ही पुतरिया फिरता पर जहाज आप इतनी लैंड करा होर जहाज लियावे आप फुलां सजा के गल के अपनी अखा बंद रखो दोनों हाथ मिला के तलियां जोर जोर दी रगड़ो ते अखां ते हाथ रख के गरमाहट नूं महसूस करन दी कोशिश करो हौली हौली अपनी अखां खोलो ते हाथ थले लै आओ शाबाश इहदे नाल ही अज दी क्लास खत्म कल सवेरे 7 बजे इत्थे फिर मिलांगे चलो भी अपने करो करी हो गया काम हरि ओम क्यों भाई भगता की हो गया बड़ा उदास जा लगता हूं छिकू है बाबा जी जिंदगी दा मॉडल मेरा पुराना हो ही जान डिया तैयार सी मेरी बन नहीं डई कोई गल नहीं असी योग साधना नाल सब ठीक कर देना तू ये दस भी तेरी प्रॉब्लम की है ओ की दसीए बाबा जी सारी सारी रात पिया मैं घड़ी मुड़ी ओह तारे गिनी जाना नींद नहीं जे आउंदी मैनू देख भी काका राती या तां उल्लू जागदे ने या चौकीदार ते या फिर आशिक
ਹੁਣ ਤੂੰ ਦੱਸ ਵੀ ਤੂੰ ਕਿਹੜੀ ਕੈਟਾਗਰੀ ਚ ਆਉਣਾ ਵੈਸੇ ਚੌਥੀ ਕੈਟਾਗਰੀ ਚ ਕੁੱਤੇ ਵੀ ਜਾਗਦੇ ਜੇ ਸਵਾਮੀ ਜੀ ਬੜੀ ਕੁੱਤੇ ਖਾਣੀ ਹੋਣ ਦੀ ਮੇਰੇ ਨਾਲ ਧਰਮ ਨਾ ਜਿੰਨੀ ਮੇਰੇ ਨਾਲ ਹੋਣ ਡਈ ਨਾ ਕਿਸੇ ਕਾਲੇ ਕੁੱਤੇ ਨਾ ਹੋਵੇ ਨਾ ਤੇ ਪਿੰਡ ਛੱਡ ਕੇ ਨੱਸ ਜਾਂਦਾ ਮੈਂ ਤੇ ਫਿਰ ਤੁਰਿਆ ਫਿਰਨ ਉਸ ਤਰ੍ਹਾਂ ਵੈਸੇ ਆ ਆਸ਼ਕਾਂ ਵਾਲੀ ਕੈਟਾਗਰੀ ਚ ਅੰਡਰਲੈਂਡ ਕਰ ਲਓ ਮੈਨੂੰ ਕਾਕਾ ਦੁਨੀਆਂ ਚ ਹਰ ਬਿਮਾਰੀ ਦਾ ਇਲਾਜ ਹੈ ਪਰ ਜਿਹੜਾ ਰੋਗ ਤੂੰ ਲਵਾਈ ਬੈਠਾ ਨਾ ਇਹਦਾ ਕੋਈ ਇਲਾਜ ਹੀ ਨਹੀਂ ਨਹੀਂ ਬਾਬਾ ਜੇ ਤੁਸੀਂ ਕਹੋ ਤੇ ਮੈਂ ਦੋ ਨਾਰੀਅਲ ਲਾਲ ਕੱਪੜੇ ਚ ਵਲੇਟ ਕੇ ਪਾਣੀ ਜਰੂਰ ਆਵਾਂ ਨਹੀਂ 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 ਮੈਂ ਠੂਠੀ ਚ ਸੰਦੂਰ ਪਾ ਕੇ ਰਾਤ ਨੂੰ ਚੌਂਕ ਚ ਧਰਾਂ ਇੱਥੇ ਉਹ ਕਾਕਾ ਨਹੀਂ ਬਾਬਾ ਜੇ ਤੁਸੀਂ ਕਹੋ ਤੇ ਮੈਂ ਕਾਲੇ ਕੁੱਤੇ ਨੂੰ ਦੋ ਰੋਟੀਆਂ ਪਾਵਾਂ ਸ਼ਨੀਵਾਰ ਦੀ ਰਾਤ ਨੂੰ ਚੋਪੜ ਕੇ ਓਏ ਜੇ ਤੂੰ ਦੋ ਰੋਟੀਆਂ ਕਾਲੀ ਮਾਂ ਦੀ ਦਾਲ ਨਾਲ ਸ਼ਨੀਵਾਰ ਦੀ ਰਾਤ ਨੂੰ ਆਪ ਵੀ ਖਾ ਲੈਣਾ ਤੇ ਪੁੰਨੋ ਨਹੀਂ ਲੱਗਣਾ ਓਏ ਅਸੀਂ ਕੋਈ ਧਾਗਿਆਂ ਤਵੀਤਾਂ ਵਾਲੇ ਤਾਂਤਰਿਕ ਥੋੜੀ ਆ ਅਸੀਂ ਤੇ ਯੋਗ ਸਾਧਨਾ ਨਾਲ ਸਾਰੀਆਂ ਬਿਮਾਰੀਆਂ ਦਾ ਇਲਾਜ ਕਰੀਦਾ ਹੈਂਜੀ ਤੇ ਸਿੱਧੀ ਤਰ੍ਹਾਂ ਕਹੋ ਨਾ ਜੀ ਵੀ ਗੱਲਾਂ ਦਾ ਕੜਾ ਬਣਾਉਣ ਵਾਲੇ ਹੋ ਤੁਸੀਂ ਪੱਲੇ ਪੁੱਲੇ ਹੈ ਨਹੀਂ ਤੁਹਾਡੇ ਕੱਖ ਵੀ ਨਹੀਂ ਨਹੀਂ ਕਾਕਾ ਅਸੀਂ ਤੇਰੀ ਪੂਰੀ ਪੂਰੀ ਮਦਦ ਕਰਾਂਗੇ ਤੂੰ ਇਹ ਦੱਸ ਵੀ ਤੈਨੂੰ ਸਮੱਸਿਆ ਕੀ ਹੈ ਵੇਖੋ ਬਾਬਾ ਜੀ ਮੇਰੀ ਪ੍ਰੋਬਲਮ ਪਤਾ ਕੀ ਹੈਗੀ ਜਿਹੜੀ ਕੁੜੀ ਨੂੰ ਮੈਂ ਪਿਆਰ ਕਰਨਾ ਨਾ ਉਹਦੇ ਵੱਲੋਂ ਤਾਂ ਬੱਤੀ ਹਰੀ ਜੇ ਪਰ ਉਹਦਾ ਪਿਓ ਵਿੱਚ DTO ਬਣ ਕੇ ਬੈਠਾ ਸਾਡਾ ਵਿਆਹ ਨਹੀਂ ਹੋਣ ਦੇਣ ਡਿਆ ਲਓ ਕਾਕਾ ਇਹ ਕਿਹੜੀ ਨਵੀਂ ਗੱਲ ਹੈ ਸਾਰੇ ਆਸ਼ਕਾਂ ਨਾਲ ਇੰਜ ਹੀ ਹੁੰਦਾ ਮੇਰੇ ਨਾਲ ਤੇ ਆਪ ਹੀ ਹੋਇਆ ਮਤਲਬ ਤੁਹਾਡੇ ਨਾਲ ਵੀ ਇਹ ਕੁੱਤਿਆਂ ਨਹੀਂ ਹੋ ਚੁੱਕੀ ਹੈ ਦੇਖ ਵੀ ਕਾਕਾ ਤੇਰੇ ਵਾਂਗੂ ਮੇਰਾ ਵੀ ਜੀ ਕਰਦਾ ਕਿ ਜਦੋਂ ਮੈਂ ਘਰ ਜਾਵਾਂ ਕੋਈ ਬੂਹੇ ਤੇ ਖਲੋਤੀ ਮੇਰੀ ਉਡੀਕ ਕਰਦੀ ਹੋਵੇ ਗਰਮ ਗਰਮ ਗੋਲ ਗੱਪੇ ਅੱਗੇ ਫੁਲਕੇ ਲਿਆ ਕੇ ਮੇਰੇ ਅੱਗੇ ਰੱਖੇ ਪੁੱਛੇ ਥੱਕੇ ਹਾਂ ਗੋਡੇ ਮੋਡੇ ਘੋਟੇ ਨਿੱਕੇ ਨਿੱਕੇ ਨਿਆਣੇ ਆ ਕੇ ਮੈਨੂੰ ਚੂੰਡੀਆਂ ਵੱਢਣ ਤੇ ਸ਼ਾਮ ਨੂੰ ਸਾਰੇ ਟੱਬਰ ਨੂੰ ਇਕੱਠਾ ਕਰਕੇ ਯੋਗਾ ਸਿਖਾਵਾਂ ਚੱਲ ਮੇਰੀ ਛੱਡ ਤੂੰ ਦੱਸ ਵੀ ਕੁੜੀ ਕੌਣ ਹੈ ਕੁੜੀ ਸਵਾਮੀ ਜੀ ਆਪਣੀ ਹੈ ਨੀ ਜੇ ਇੱਥੇ ਜਿਹੜਾ ਤੁਸੀਂ ਕਿਉਂ ਪੁੱਛਣ ਦੇ ਕਰਦੇ ਹੁਣ ਜਹਾਜ ਲੈਂਡ ਮੈਂ ਦੱਸਦਾ ਸਵਾਮੀ ਜੀ ਸੰਤੋ ਦਾ ਨਾਂ ਹੈ ਤੇਲੂ ਰਾਮ ਦੀ ਕੁੜੀ ਆ ਡਾਟਰ ਆਫ ਤੇਲੂ ਆਲ ਰਾਈਟ ਹੈ ਨਾ ਅੱਛਾ ਅੱਛਾ ਸੰਤੋ ਲੰਘਦੀ ਹੁੰਦੀ ਕਈ ਵਾਰੀ ਵੇਖੀਏ ਸੋਹਣੀ ਬਾਬਾ ਜੀ ਤੁਹਾਡੇ ਬੱਚਿਆਂ ਵਰਗੀ ਸੋਹਣੀ ਤੋਂ ਕੀ ਮਤਲਬ ਸੋਹਣੀ ਤੋਂ ਮਤਲਬ ਬਿਊਟੀਫੁੱਲ ਤੇਰਾ ਬੇੜਾ ਗਰਕ ਜਿਹਾ ਕਿਉਂ ਮੇਰੀਆਂ ਬੇੜੀਆਂ ਚ ਵੱਟੇ ਪਾਉਣ ਡਿਆ ਬਣ ਲੈਣ ਤੇ ਗੱਲ ਮੇਰੀ ਓਏ ਚਾਚਾ ਮੈਂ ਤੈਨੂੰ ਕੀ ਕਿਹਾ ਸੀ ਵੀ ਇਕੱਠੇ ਬਹਿ ਕੀ ਹੱਲ ਕੱਟਾਂਗੇ ਤੂੰ ਇਕੱਲੀ ਨਹੀਂ ਜਹਾਜ ਲੈਂਡ ਕਰਤਾ ਇਹੋ ਜਿਹਾ ਪਾਣੀ ਮਾਰ ਭਤੀਜਾ ਤੇ ਨਿੱਚ ਜੰਮ ਦੋ ਘਰ ਛੱਡ ਉਹ ਕਿਉਂ ਮੇਰੇ ਕੰਮ ਚ ਲੱਤ ਅੜਾਉਣ ਡਿਆ ਮੈਂ ਲੱਤ ਵੱਢ ਛੱਡਣੀ ਉਹ ਤੇਰੀ ਤੈਨੂੰ ਮੈਂ ਦੱਸਾਂ ਫੇਰ ਮੇਰਾ ਲੰਗਾ ਸਰਬਾਲਾ ਬਣਿਆ ਚੰਗਾ ਲੱਗੇਗਾ ਐ ਕਿਵੇਂ ਵੱਢ ਦੇਣੀ ਲੱਤ ਤੂੰ ਹੱਥ ਲਾ ਕੇ ਦਾ ਬੇਗਾ ਉਹ ਗੱਲ ਸੁਣ ਮੈਂ ਮੁੱਕੀ ਮਾਰ ਕੇ ਨਾਸਾਂ ਚ ਲਹੂ ਕੱਢ ਛੱਡਣਾ ਤੇਰੀਆਂ ਚੋਂ ਉਹ ਮੈਂ ਚਾਚਾ ਤੇਰੀ ਬੁੱਧਰੀ ਬਣਾ ਦੇਣੇ ਤੈਨੂੰ ਦੱਸਾਂ ਮੈਂ ਮੇਰੀ ਗੱਲ ਸੁਣ ਮੈਂ ਗੱਡੀ ਚ ਟੰਗ ਲੈਣਾ ਹੀ ਅੱਗੇ ਸ਼ੀਸ਼ੇ ਨਾਲ ਪੁਰਕਦਾ ਫਿਰੇਗਾ ਉਹ ਮੈਂ ਚਾਚਾ ਤੇਰੀਆਂ ਕਮਾਣੀਆਂ ਤੋੜ ਦੇਣੀਆਂ ਨੇ ਮੈਂ ਗੱਡੀ ਥੱਲੇ ਦੇ ਕੇ ਮਾਰ ਦੇਣਾ ਹੀ ਉਹ ਕਤੂਰਿਆ ਉਹ ਚਾਚਾ ਤੂੰ ਇੱਥੇ ਬੈਠ ਮੈਂ ਹੁਣੇ ਰਾੜ ਕੱਢ ਕੇ ਲੈ ਕੇ ਆਉਣਾ ਚੰਗਾ ਜਾ ਫਿਰ ਪੁੱਤਰ ਕੇ ਮੇਰੇ ਲਈ ਵੀ ਕੱਢ ਲਈ ਚੱਲ ਪੁੱਤਰੀ ਕਹਤਾ ਤਾਂ ਰਹਿਣ ਦੇ ਫਿਰ ਇਹ ਵੈਸੇ ਮੇਰੀ ਦਲੇਰੀ ਆ ਜਿਹੜਾ ਮੈਂ ਤੈਨੂੰ ਪੁੱਤਰ ਕਹਿ ਛੱਡਣਾ ਹੈ ਤੂੰ ਕੁੱਤੇ ਦਾ ਪੁੱਤਰ ਪੁੱਤਰ ਚਾਚੀ ਮਾਂ ਵਰਗੀ ਹੁੰਦੀ ਪੁੱਤਰ ਸੰਤੋ ਦਾ ਖੇੜਾ ਛੱਡ ਸੰਤੋ ਹਾਂਜੀ ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਹੈ ਜੀ ਬਿਲਕੁਲ ਠੀਕ ਠਾਕ ਜੀ ਸਤਿ ਸ੍ਰੀ ਅਕਾਲ ਜੀ ਬੈਠੋ ਬੈਠੋ ਡਾਕਟਰ ਸਾਹਿਬ ਰੱਖੋ ਸਾਡੇ ਐਂ ਦਾ ਮਾਣ ਤਾਣ ਕੱਢੋ ਤੁਹਾਡੀ ਜੇਬ ਜਿੰਨੇ ਪੈਸੇ ਆ ਤੇ ਕਟਾਓ ਪਰਚੀ ਜਿੰਨੇ ਚਾਹੀਦੇ ਉਹਨੇ ਲੈ ਲਓ ਸਰਪੰਚ ਸਾਹਿਬ ਪਰ ਇਹ ਤਾਂ ਦੱਸੋ ਇਹ ਚੈਰਿਟੀ ਹੈ ਕਾਹਦੇ ਲਈ ਡਾਕਟਰ ਸਾਹਿਬ ਅਸੀਂ ਹਰ ਸਾਲ ਆਪਣੇ ਪਿੰਡ 'ਚ ਖੇਡਾਂ ਕਰਾਈਦੀਆਂ ਜੇ ਸੱਚ ਪੁੱਛੋ ਨਾ ਤਾਂ ਇਹ ਖੇਡਾਂ ਬਾਹਰੋਂ ਆਏ ਤੁਹਾਡੇ ਵਰਗੇ ਸੱਜਣਾ ਮਿੱਤਰਾਂ ਦੇ ਸਿਰ 'ਤੇ ਹੀ ਚੱਲਦੀਆਂ ਅੱਛਾ ਜੇ ਇਹ ਗੱਲ ਤਾਂ ਜਿੰਨੀ ਮਰਜ਼ੀ ਸੇਵਾ ਲਾ ਦਿਓ ਫਿਰ ਇੱਕ ਗੱਲ ਦੱਸਾਂ ਡਾਕਟਰ ਸਾਹਿਬ ਖੇਡਾਂ 'ਤੇ ਕਰਾਉਂਦਾ ਹੁੰਦਾ ਸੀ ਆਪਣੇ ਪਿੰਡ ਦਾ ਸੁਰਜੀਤ ਸਿਆਂ ਜਦੋਂ ਦਾ ਪਿੰਡ ਛੱਡ ਕੇ ਅਮਰੀਕਾ ਚਲਾ ਗਿਆ ਖੇਡਾਂ ਤਾਂ ਮੰਨ ਲਓ ਅੱਧੀਆਂ ਰਹਿ ਗਈਆਂ ਇੱਕ ਗੱਲ ਦੱਸੋ ਸਰਪੰਚ ਸਾਹਿਬ ਜੇ ਦੁਬਾਰਾ ਆਪਾਂ ਉਸੇ ਤਰ੍ਹਾਂ ਦੀਆਂ ਖੇਡਾਂ ਫੇਰ ਕਰਵਾਉਣੀਆਂ ਹੋਣ ਤਾਂ ਕਿੰਨਾ ਖਰਚਾ ਆਜੂ ਗੱਲ ਇਹ ਆ ਡਾਕਟਰ ਸਾਹਿਬ ਕਿ ਜੇ ਉਹੋ ਜਿਹੀਆਂ ਖੇਡਾਂ ਕਰਾਉਣੀਆਂ ਹੋਣ ਤਾਂ 10-15 ਲੱਖ ਤੋਂ ਘੱਟ ਕੀ ਬਣੂ ਸਰਪੰਚ ਸਾਹਿਬ ਫਿਰ ਇੰਨੀ ਕੁ ਡਿਊਟੀ ਤਾਂ ਮੇਰੀ ਇਕੱਲੇ ਦੀ ਲਾ ਦਿਓ ਆ ਪਰਚੀਆਂ ਰੱਖੋ ਇੱਥੇ ਅਤੇ ਤੁਸੀਂ ਚੱਲ ਕੇ ਤਿਆਰੀਆਂ ਕਰੋ ਹੁਣ ਲਓ ਜੀ ਲਓ ਵੀ ਮਿੱਤਰੋ ਲਓ ਡਾਕਟਰ ਸਾਹਿਬ ਦੇ ਨਾਮ ਦਾ ਜੈਕਾਰਾ ਡਾਕਟਰ ਵਰਿਆਮ ਸਿੰਘ ਜ਼ਿੰਦਾਬਾਦ ਡਾਕਟਰ ਵਰਿਆਮ ਸਿੰਘ ਜ਼ਿੰਦਾਬਾਦ
ਵੱਜਦੇ ਢੋਲ ਨਾਲ ਜਦ ਸੁਣਦੇ ਨੇ ਅਲਗੋਜ਼ੇ ਯਾਰੋ ਬਿਨਾ ਪਰਾਂ ਤੋਂ ਹੀ ਉੜਦੀ ਫਿਰੇ ਜਵਾਨੀ ਸ਼ਮਲੇ ਸਿਰਾਂ ਤੇ ਗਲ ਵਿੱਚ ਕੈਂਠੇ ਸ਼ੇਰ ਜਵਾਨਾਂ ਦੇ ਸਾਰੀ ਦੁਨੀਆਂ ਤੇ ਕੋਈ ਨਹੀਂ ਇਹਨਾਂ ਦਾ ਸਾਨੀ ਤੂੜਤ ਮਾਉਂਦੇ ਆਉਂਦੇ ਗਾਉਂਦੇ ਭੰਗੜੇ ਪਾਉਂਦੇ ਓਏ ਤੂੜਤ ਮਾਉਂਦੇ ਆਉਂਦੇ ਗਾਉਂਦੇ ਭੰਗੜੇ ਪਾਉਂਦੇ ਓਏ ਨੱਚਦੇ ਧਰਤੀ ਉੱਤੇ ਹੈ ਨੱਚਦੇ ਧਰਤੀ ਉੱਤੇ ਓਏ ਨੱਚਦੇ ਧਰਤੀ ਉੱਤੇ ਧਮਕ ਪਵੇ ਅਸਮਾਨੀ ਨਣਦਾਂ ਤੇ ਪਰਜਾਈਆਂ ਤੱਕ ਤੱਕ ਰੂਪ ਜਿਨ੍ਹਾਂ ਦੇ ਝੂਮਰ ਪਾਉਣ ਬਹਾਰਾਂ ਨਾਜ਼ਿਕ ਬਦਨ ਸਿਰਾਂ ਤੇ ਤਿੰਨ ਤਿੰਨ ਖੜੇ ਉਸਾਰੇ ਹੋਏ ਖੂਹ ਤੋਂ ਪਾਣੀ ਭਰ ਕੇ ਤੁਰਦੀਆਂ ਬਨ ਬਨ ਡਾਰਾਂ ਉੱਡਦੇ ਵਿੱਚ ਹਵਾ ਦੇ ਰੰਗ ਬਰੰਗੇ ਲਹਿਰੀਏ ਉੱਡਦੇ ਵਿੱਚ ਹਵਾ ਦੇ ਰੰਗ ਬਰੰਗੇ ਲਹਿਰੀਏ ਮੋਰਾਂ ਵਾਂਗੂ ਪਹਿਲਾਂ ਹੈ ਮੋਰਾਂ ਵਾਂਗੂ ਪਹਿਲਾਂ ਓਏ ਮੋਰਾਂ ਵਾਂਗੂ ਪਹਿਲਾਂ ਪਾਉਣ ਜਦੋਂ ਮੁਟਿਆਰਾਂ ਹੋ ਕੁੜੀਆਂ ਬਹਿ ਕੇ ਵਿੱਚ ਤਰਿੰਜਣੀ ਗਾਉਂਦੀਆਂ ਨੇ ਕੰਨਾਂ ਵਿੱਚ ਗੂੰਜੇ ਕੁੱਕਰ ਚਰਖਿਆਂ ਦੀ ਜਦੋਂ ਤਕਲੇ ਤੇ ਤੰਦਾਂ ਪਾਉਂਦੀਆਂ ਨੇ ਜਦੋਂ ਆਉਂਦੀਆਂ ਹਾਰ ਸ਼ਿੰਗਾਰ ਕਰਕੇ ਓਏ ਜਦੋਂ ਆਉਂਦੀਆਂ ਹਾਰ ਸ਼ਿੰਗਾਰ ਕਰਕੇ ਓਏ ਉਦੋਂ ਪਾਣੀਆਂ ਨੂੰ ਅੱਗਾਂ ਲਾਉਂਦੀਆਂ ਨੇ ਮੈਂ ਗੱਭਰੂ ਦੇਸ ਪੰਜਾਬ ਦਾ ਮੈਨੂੰ ਜਾਣੇ ਕੁੱਲ ਜਹਾਨ ਯਾਰੋ ਚੁੰਗ ਚੁੰਗ ਮੱਝਾਂ ਪੂਰੀਆਂ ਮੇਰਾ ਬਚਪਨ ਹੋਇਆ ਜਵਾਨ ਮੈਨੂੰ ਜੱਗ ਦੀਆਂ ਨਜ਼ਰਾਂ ਵੇਂਦੀਆਂ ਜਦ ਆਉਂਦਾ ਵਿੱਚ ਮੈਦਾਨ ਮੈਨੂੰ ਖੌਫ ਨਾ ਆਉਂਦਾ ਮੌਤ ਤੋਂ ਮੈਂ ਵੇਖੇ ਕਈ ਕਮਸਾਨ ਮੈਂ ਵੇਖੇ ਕਈ ਕਮਸਾਨ ਹੈ ਜਗ ਜਿਉਂਦਿਆਂ ਜੀਆਂ ਦੇ ਲੋਕੋ ਮੇਲੇ ਇਹ ਦਿਨ ਕਦੇ ਕਦਾਈ ਨਾਲ ਨਸੀਬਾਂ ਆਉਂਦੇ ਮਿੱਤਰੋ ਇਉਂ ਹੀ ਮਿਲਦੀਆਂ ਰਹਿਣ ਖੁਸ਼ੀ ਦੀਆਂ ਘੜੀਆਂ ਆਪਾਂ ਇਉਂ ਹੀ ਰਹੀਏ ਗਿੱਧੇ ਭੰਗੜੇ ਪਾਉਂਦੇ ਦੋ ਦਿਨ ਜ਼ਿੰਦਗੀ ਦੇ ਆ ਗਾਈਏ ਮੌਜ ਮਨਾਈਏ ਓਏ ਦੋ ਦਿਨ ਜ਼ਿੰਦਗੀ ਦੇ ਆ ਗਾਈਏ ਮੌਜ ਮਨਾਈਏ ਓਏ ਭਾਗਾਂ ਵਾਲੇ ਲੋਕੀ ਹੈ ਕਰਮਾਂ ਵਾਲੇ ਲੋਕੀ ਓਏ ਭਾਗਾਂ ਵਾਲੇ ਲੋਕੀ ਮਿਲ ਕੇ ਜਸ਼ਨ ਮਨਾਉਂਦੇ ਬੈਠੋ ਬੈਠੋ ਹੁਣ ਤੇ ਘਰ ਵਾਲੀ ਗੱਲ ਹੈ ਕਿ ਬਸ ਹੁਣ ਤੇ ਹੋ ਗਿਆ ਜੀ ਉਹ 3 ਲੱਖ ਦਾ ਇੰਤਜ਼ਾਮ ਹੋ ਗਿਆ ਬਸ ਹੁਣ ਤੁਸੀਂ ਵਿਆਹ ਦਾ ਦਿਨ ਧਰ ਦਿਓ ਜੀ
मैं तांडे क्यों ना धरा ओए गल 2 महीने पहला दी आई उदे बाद दोवारी पेट्रोल दा भाव वध्या दोवारी गैस दा डैडी जी किद्दां दीआं गल्लां करन डए तुसीं हैं ना संतो गैस ते चलदी है ना पेट्रोल ते चलदी ओदा किहड़े हिसाब नाल पा चुके आ जी ओ भावें बैटरी ते चले तैनू की तुहाडे अगे अगे 3.5 लाख दी पार्टी मोड़ी आई जे मैं दी धी नाल लावां लैवणी आई ना ते 4 लाख दा इंतजाम करो 4 दा ओ डैडी राम जी फटे शतरंगू बाधी जाने कहते डैडी भावे डड्डू वर्गा होज्जत करी दी पूरी क्यों जी एक नंबर वाली गल आई देखना अगले ने अपने जिगर का टोटा सेल ते लाया तू गला मारने क्यों जी एक नंबर वाली गल चिंता ना करो जी अहीं करने 1 लाख रुपए का इंतजाम हाँ इंतजाम टाइम सिर वक्त सिर करना ए ना होवे तुहाडे तो पहला कोई होर इंतजाम करके आ जाए मैं संतो दे व्याह दा इंतजाम कर छड़ना जे ओ नहीं नहीं डैडी जी जहां आइलैंड नु टाइम तो लगदा ना सानू 2 महीने दा टाइम जरूर दियो देखो जी होर 2 महीनियां नु हाडी गड्डी दीआं किश्तां मुक जाणियां फिर बैंक वालेयां नाल गल करके ते संतो दीआं किश्तां करा लैणे हाए एक गल कन खोल के सुन लो उधर तुहाडे बैंक दी किश्त टुटी इधर संतो घर वापस आई ना जी ना गुरु महाराज दा नाम लो तुसीं किश्तां ही कित्थे टुटण देणी किश्त नहीं टुटदी आ तुसीं बस संतो दी फाइल तैयार कराओ चलो हो गया इंतजाम चल चल ना लो संतो धीए इधर ते आ हां मेरी बच्ची आ मेंढी लाडली धी तू आप दे लाले नू इतना कमीना ना समझी मैं ते इना दोवा उल्लू दे पटिया नू घुमावना पिया पैड़ी बच्ची मैं तेंडा व्या उस घर का सा जिड़ा तेंडा मुल चुकावे ना तेंडा मुल पावे तू फिकर ना कर दीजे तेंडे लाले नू तेंडे नालो ज्यादा फिकर आई रानी पुत्र आवेख ए फुलकारी तेरी मां ते केहो जी लग रही है मैं जरा गुरुद्वारे चली हां पर मां ना ता संग्रांद है ना मस्या आज ते दिन मेरा तेरे बापू ना व्याह होया सी जे उना ने मैनू भुलाता ता की होया मैं ता उना दी लंबी उम्र वास्ते दुआ कर सकती हां ए फुलकारी ला दे मां ए तू की कह रही है रानी ए सुहाग ते रंगा नू रुस्सियां तक कई महीने हो गए पापा हुण इस दुनिया च नहीं रहे पिंड वाला डॉक्टर पापा की आखिरी निशानी है हाय सोने आवे छट अत विच कार गया ओए छट अत विच कार गया जीदे पीछे ज्योंदी से जिंदे हो तेनू ज्योंदी नु मार गया ओ तेनू मां जी तुसी मैं ये पूछना आई सी कि मेरा घर वाला इस दुनिया तो चला गया ये गल मेरे तो क्यों छुपाई गई ओ इसलिए कि उन्हां दी आखरी इच्छा पूरी हो सके ओ इस दुनिया च नहीं रहे पर उन्हां दी आखरी रस्म पूरी होनी अजे बाकी है उन्हां दी आखरी इच्छा सी कि उन्हां दीआं अस्थियां तुसी कीर्तपुर साहब आप जाके पाओ पर ए हक तो मेरे कोलों कदों दे खो चुके सी नहीं मां जी ओ खीरले दिन तक तां इत्थों दूर रहिण दा पछतावा करदे रहे इस लई तो कहिंदे सी कि उन्हां दी इस गलती लई रब भी कदे उन्हां नूं माफ नहीं करेगा उन्होंने तुहानूं दसण दी बहुत कोशिश की कि उन्हां दा बाहर दा विआह नहीं सगों 1 साल दा कॉन्ट्रैक्ट सी
ताकि उत्थे पक्के हो सकन। पर मामा जी ने उन्हां दी एक नहीं सुनी, अगों धमकी दित्ती कि जे तू वापस आएगा तो इत्थों जिंदा नहीं जाएगा। जे ये गल सी तां मैनू भी तां दस सकते सी। पर उन्होंने तो बहुत खत लिखे सी तैनू। झूठ, मैनू उन्हां दा कोई खत नहीं आया। तां मेरे डैड दा शक ठीक सी, मामा जी ने वो खत तुहाडे तक पहुंचे नहीं दिते। बस जबान संभाल के बोल बेटा, तू मेरे वीर ते शक कर रहे। इस गल दी मैं माफी चाहना मां जी, पर कोई गल तां होई होएगी ना कि डैड दे खत तुहाडे तक नहीं पहुंचे। डैड की आखिरी निशानी है, उन्होंने अस्थियां तैनू टीक रही ने कि कदों तुसी इन्हां नूं कीर्तपुर साहब तार के आओ। पुत्र मामा जी, पुत्र तेरी मां कित्थे है? उन्हें बाहर गए ने मामा जी। बाहर गए ने? कित्थे गई सी भैणा? गुरुद्वारे गई सी वीरा। क्यों रेसा दे ना चाचा, तेल लीक करदा फेर पिंदिया। की सोचिया पुत्र, वेह बन लैंदे हां काम चाचे दा। हैं मैं आना दफा कर गड्डी वेच ये भरा, गुरु महाराज सुख रखे पुत्र, फेर ले लांगे। आए प्यार नाल बोल के चाचा, चाहे मेरी जान ले ले, पर एक गल है भई, हुण तां तेरे नाल सौ के मैं रात कट लैना, जे वो आ गई तां फिर मैं अपना जहाज कित्थे लैंड करूंगा। शदा ही होया है ओ, किते चार दिन अपने तूड़ी वाले कोठे सौ के कट लेंगे तां मर चलिया। भला मरता नहीं चलिया, जे गड्डी बेचती फिर खावांगे कित्थों। वे पुत्र, सियाने आंदे आ भी जिन्हें जन्म दिता उन्हें आपे ही रोटी देनी है। पर कदी किसे सियाने ने यह तो नहीं ना आख्या भी जिन्हें जन्म दिता उन्हें वोटी भी देनी है। ए पुत्र हिम्मत आप ही करनी पैंदी हुंदी है। सदके चाचा, विचार तो बहुत वधिया है, फिर शाम नूं पीएंगा कित्थों। वैसे आ गल पहली सवेर दी अकल वाली कीती तू। डॉक्टर साहब आ गए भाई। हाँ जी डॉक्टर साहब, केड़ियां सोचा ही डुबे जो। यार बड़ी हैरानगी दी गल है कि बंदा घरों कार ते गया होवे, ना कार मिली ना बंदा। किहदी गल करन दे हो डॉक्टर साहब? और राणी दे मंगेतर दी। वैसे कार दा ना मिलना ते गल वाकई टेढ़ी जापदी है। उतरा वैसे मैं उड़दी उड़दी गल सुनी जे पिंड चो, किसे गाड़ी ना ना लियो मेरा तुहानू सौं गुरु दी। आंदे आ बई सारे काम च कुड़ी ते मामे दा भी हाथ हो सकता। पर मामे दी राणी नाल की दुश्मनी हो सकती? तुसीं तां भोलियां गल्लां करन डे जी डॉक्टर साहब। वेखो जे राणी व्याह के जांदी है ते उहदी जमीन वी नाल जांदी है, भला कोई जमीन हथों जांदी वेख सकदा अपने। ओह तू शाफ्ट नहीं कसी हो हाली? ना शाफ्ट मूंह ना कसदा, पहला 14 नंबर दी चाबी दा फड़ा। पर हमारी चाह तू नहीं कहे काम का बंदा नहीं कम तक रहा।
passport. हाँ बापू अज तेरे प्यो की सारी जिंदगी की कमाई खूह में चली गई है पुत्रा पंजी साल इस जमीन ले तेरे प्यो ने पट चुकया पंजी साल इस जमीन ले तेरे प्यो ने अपनी भैन दे घर विच रह के बिशर्मा वांगू सुके टक चबे ते अचोसे जमीन दा वारस अपनी जमीन लैण लई अमरीका तो वापस आ गया है मैं कुछ समझा नहीं बापू सुरजीत सिंह इस दुनिया विच नहीं रहा हुण पर वह अपने दूजे व्याह चो अपना वारिस छड़ गया है ते डॉक्टर होर कोई नहीं उसे दी औलाद है हुण इहदा भी कुछ करना पो पुत्र नहीं बापू देख बापू मैं तेरे कहने ते पहले एक बारी राणी दे मंगेतर दा कतल कर चुके हां देख बापू मैनू हुण होर कर कर लेना की ओए तरपोक हो गया शहर च पढ़ के ओए जट दा वट पिछे कतल कर दंदा मैं तो तेनू 100 acres दिते आ कठे करके 100 acres पता तेनू 100 acres कर लेंदे आ तेनू डरन दी कोई लोड़ नहीं पुत्रा जे फांसी चढ़ना पिया ना तो तेरा प्यो चढ़ू तेनू तो मैं तीवा नहीं लग दिता पुत्रा देख बापू मेरी गल मन हुण ऐ ना कर सारी जिंदगी दी इस कमाई नू मैं इस तरह पानी दे विच नहीं रुड़न देना पुत्रा ना बस एक वरी दिल तगड़ा कर ले सारी जिंदगी ऐश करेगा ऐश अले पी ना ना बापू ना ना ना, ओए ना बापू पी बापू दा लगदा पी ते कल तो बाद मुंडा मैनू नजर नहीं आना चाहिदा सुने ਅੱਡੀ ਵੱਡੀ ਰਕਮ ਇੱਕ ਛੋਟਾ ਜਿਹਾ ਕੰਮ ਹੈ ਇੰਸਪੈਕਟਰ ਸਾਹਿਬ ਉਹ ਵੀ ਗਲਤ ਨਹੀਂ ਅੱਛਾ ਛੋਟਾ ਜਿਹਾ ਕੰਮ ਉਹ ਵੀ ਗਲਤ ਨਹੀਂ ਤੇ ਉਹਦੇ ਲਈ ਐਡੀ ਵੱਡੀ ਰਕਮ ਕੰਮ ਹੋ ਗਿਆ ਤਾਂ ਇੰਨਾ ਹੀ ਹੋਰ ਬੜਾ ਹੌਸਲਾ ਕੀਤਾ ਜੀ ਜਵਾਨਾ ਹਿਸਾਬ ਨਾਲ ਤਾਂ ਤੈਨੂੰ ਅੰਦਰ ਕਰ ਦੇਣਾ ਚਾਹੀਦਾ ਪਰ ਤੂੰ ਬੰਦਾ ਠੀਕ ਲੱਗਦਾ ਕੰਮ ਦੱਸ ਇੱਕ ਬੰਦਾ 6 ਸਾਲ ਪਹਿਲਾਂ ਕਾਰ 'ਚ ਘਰੋਂ ਨਿਕਲਿਆ ਵਾਪਸ ਨਹੀਂ ਆਇਆ ਜਿਹਨੇ ਲਾਪਤਾ ਕੀਤਾ ਉਹਦਾ ਮੈਨੂੰ ਪਤਾ ਤੁਹਾਡਾ ਕੰਮ ਹੈ ਉਹਨੂੰ ਫੜਨਾ ਕੌਣ ਆ ਬੰਦਾ ਉਹ ਮੈਨੂੰ ਕਿਉਂ ਮਾਰਦੇ ਹੋ ਮੈਂ ਕੀ ਕਰਦਾ ਅੱਛਾ ਤੇ ਤੈਨੂੰ ਇਹ ਵੀ ਦੱਸਣਾ ਪਊ ਕਿ ਤੂੰ ਕੀ ਕੀਤਾ ਤੈਨੂੰ ਪਤਾ ਹੀ ਨਹੀਂ ਸੌ ਲੱਗੇ ਇੰਸਪੈਕਟਰ ਸਾਹਿਬ ਮੈਨੂੰ ਕੁਛ ਨਹੀਂ ਪਤਾ ਓਏ ਤੂੰ ਐਡਾ ਵੱਡਾ ਜੁਰਮ ਕੀਤਾ ਤੈਨੂੰ ਯਾਦ ਹੀ ਨਹੀਂ ਅੱਜ ਤੋਂ 6 ਸਾਲ ਪਹਿਲਾਂ ਇੱਕ ਬੰਦਾ ਘਰ ਤੋਂ ਕਾਰ ਲੈ ਕੇ ਨਿਕਲਿਆ ਨਾ ਕਾਰ ਮਿਲੀ ਤੇ ਨਾ ਉਹ ਬੰਦਾ ਯਾਦ ਆਇਆ ਇੰਸਪੈਕਟਰ ਸਾਹਿਬ ਤੁਹਾਨੂੰ ਕੋਈ ਬਹੁਤ ਵੱਡੀ ਗਲਤਫਹਿਮੀ ਹੋਈ ਹੈ ਜੀ
ਗਲਤ ਫਹਿਮੀ ਤਾਂ ਤੈਨੂੰ ਹੋਈ ਆ ਕਾਕਾ, ਜਿਹੜੇ ਅਸੀਂ ਹੁਣੇ ਕੱਢ ਦਿੰਦੇ ਹਾਂ। ਆਹ ਜਿਹੜੇ ਰੰਗ ਬਿਰੰਗੇ ਜਿਹੇ ਵਾਲ ਕਰਾਈ ਫਿਰਦਾ ਨਾ, ਹੁਣੇ ਬਣਾਉਣੇ ਆ ਤੇਰਾ ਮੋਰ। ਚਲੋ ਬਾਈ ਓਏ, ਕਰੋ ਕਾਰਵਾਈ। ਦੇਖ ਬਈ ਕਾਕਾ, ਦੱਸਣਾ ਤਾਂ ਤੈਨੂੰ ਪੈਣਾ ਹੀ ਹੈ, ਬਾਕੀ ਮਰਜ਼ੀ ਤੇਰੀ ਹੈ। ਬਈ ਪੈਲ ਤੂੰ ਆਪ ਪਾਏਗਾ ਜਾਂ ਫਿਰ ਅਸੀਂ ਛਿੱਤਰਾਂ ਨਾ ਪਾਈਏ। ਚਲੋ ਬਾਈ ਓਏ, ਬਣਾ ਦਿਓ ਜਰਾ ਇਹਦਾ ਕਲੈਰੀ ਮੋਰ। ਹੁਣ ਗੱਲ ਬਣੀ ਨਾ। ਭੈਣੇ, ਮੈਂ ਜ਼ਰਾ ਸ਼ਹਿਰ ਚੱਲਿਆ ਮੁੰਡੇ ਨੂੰ ਮਿਲਣ ਵਾਸਤੇ, ਸ਼ਾਮ ਤੱਕ ਆ ਜਾਊਂਗਾ। ਚੰਗਾ ਵੀਰਾ। ਤੂੰ ਇੱਥੇ ਕੀ ਲੈਣਾ ਹੈ ਡਾਕਟਰ? ਜਾ ਕੇ ਆਪਣੀ ਡਿਸਪੈਂਸਰੀ ਸਾਹਿਬ। ਅੱਜ ਮੈਂ ਕੁਝ ਦੱਸਣਾ ਹੈ ਆਪਣੀ ਮਾਂ ਨੂੰ। ਤੂੰ ਕੀ ਦੱਸੇਗਾ ਓਏ, ਮੈਂ ਦੱਸਦਾ ਤੇਰੇ ਬਾਰੇ ਸਾਰਿਆਂ ਨੂੰ। ਭੈਣੇ, ਇਹ ਸੁਰਜੀਤ ਸਿੰਘ ਦੀ ਨਜਾਇਜ਼ ਔਲਾਦ ਆ, ਅਮਰੀਕਾ ਤੋਂ ਇੱਥੇ ਆਇਆ ਆਪਣੀ ਜ਼ਮੀਨ ਦਾ ਹੱਕ ਮੰਗਣ ਵਾਸਤੇ। ਮੈਨੂੰ ਪਤਾ ਸੀ ਤੁਸੀਂ ਇਹ ਗੱਲ ਕਰੋਗੇ, ਇਸ ਲਈ ਮੈਂ ਆਪਣੇ ਹਿੱਸੇ ਦੀ ਜ਼ਮੀਨ ਰਾਣੀ ਭੈਣ ਦੇ ਨਾਂ ਕਰਾ ਚੁੱਕਿਆ। ਮਾਂ ਜੀ, ਤੁਸੀਂ ਪੁੱਛ ਲਓ ਪਟਵਾਰੀ ਨੂੰ। ਮੈਂ ਇੱਥੇ ਜ਼ਮੀਨ ਲਈ ਨਹੀਂ, ਇਸ ਘਰ ਨੂੰ ਅਪਣਾਉਣ ਆਇਆ ਸੀ। ਤੂੰ ਜਾਣਾ ਕਿ ਮੈਂ ਜ਼ਬਰਦਸਤੀ ਕੱਢਾਂ ਤੈਨੂੰ? ਹਾਂ ਹਾਂ, ਪਹਿਲਾਂ ਤੁਸੀਂ ਮੇਰੇ ਡੈਡ ਨੂੰ ਨਹੀਂ ਵੜਨ ਦਿੱਤਾ ਇਸ ਪਿੰਡ 'ਚ, ਤੇ ਹੁਣ ਮੈਨੂੰ ਕਰੋ ਕੱਢਣਾ ਚਾਹੁੰਦੇ ਹੋ? ਪਰ ਅੱਜ ਮੈਂ ਆਪਣੀ ਗੱਲ ਕੀਤੇ ਬਿਨਾਂ ਨਹੀਂ ਜਾਵਾਂਗਾ ਇੱਥੋਂ। ਤੂੰ ਜਾਣਾ ਕਿ ਮੈਂ ਵੀਰਾ, ਤੂੰ ਦੱਸ ਬੇਟਾ ਕੀ ਗੱਲ ਹੈ? ਇਹ ਜ਼ਮੀਨ ਵੀ ਕੀ ਚੀਜ਼ ਹੈ ਮਾਂ ਜੀ? ਇਸ ਜ਼ਮੀਨ ਲਈ ਤੁਹਾਡੇ ਭਰਾ ਨੇ ਪਹਿਲਾਂ ਮੇਰੇ ਡੈਡ ਨੂੰ ਨਹੀਂ ਇੱਥੇ ਆਣ ਦਿੱਤਾ, ਤੇ ਹੁਣ ਇਸੇ ਜ਼ਮੀਨ ਲਈ ਇਹਨੇ ਰਾਣੀ ਭੈਣ ਦਾ ਘਰ ਵਸਣ ਤੋਂ ਪਹਿਲਾਂ ਹੀ ਉਜਾੜ ਦਿੱਤਾ। ਇੱਕ ਨੰਬਰ ਦਾ ਝੂਠਾ ਤੇ ਪਖੰਡੀ ਆ ਭੈਣੇ। ਕੀ ਸਬੂਤ ਆ ਤੇਰੇ ਕੋਲ? ਤੂੰ ਤੂੰ ਕਿੱਧਰ ਆ ਗਿਆ ਵੇ? ਉਹ ਬਾਪੂ, ਮੈਂ ਤੈਨੂੰ ਕਿਹਾ ਸੀ ਨਾ ਕਰ ਨਾ ਕਰ, ਪਰ ਤੂੰ ਮੰਨੇ ਨਹੀਂ। ਕੀ ਬਕਵਾਸ ਕਰੀ ਜਾਂਦਾ ਤੂੰ? ਹੁਣ ਦੱਸ ਆਪਣੇ ਬਾਪੂ ਨੂੰ ਅਸਲੀਅਤ ਕੀ ਹੈ। ਸਭ ਖਤਮ ਹੋ ਗਿਆ ਬਾਪੂ, ਸਭ ਖਤਮ ਹੋ ਗਿਆ। ਗੁਰਪਾਲ ਦੀ ਉਡੀਕ ਕਰਨੀ ਛੱਡ ਦੇ ਭੈਣੇ, ਉਹ ਹੁਣ ਇਸ ਦੁਨੀਆਂ 'ਚ ਨਹੀਂ ਰਿਹਾ। ਕੀ ਕਹਿ ਰਹੇ ਮੰਮਾ ਜੀ? ਮੈਂ ਤੁਹਾਡੇ ਕੋਲੋਂ ਪੁੱਛ ਰਹੀ ਮੰਮਾ ਜੀ, ਜੋ ਕੁਝ ਮੈਂ ਸੁਣਿਆ ਕੀ ਉਹ ਸੱਚ ਹੈ? ਜਵਾਬ ਦੇ ਮੰਮਾ ਜੀ, ਗੁਰਪਾਲ ਦਾ ਕਾਤਿਲ ਕੌਣ ਹੈ? ਜਵਾਬ ਦਿਓ ਮੰਮਾ ਜੀ, ਮੈਂ ਤੁਹਾਡੇ ਕੋਲੋਂ ਪੁੱਛ ਰਹੀ ਹਾਂ, ਗੁਰਪਾਲ ਦਾ ਕਾਤਿਲ ਕੌਣ ਹੈ? ਭੈਣ ਜੀ, ਗੁਰਪਾਲ ਦਾ ਕਤਲ ਕੁਲਵਿੰਦਰ ਨੇ ਕਬੂਲ ਕਰ ਲਿਆ, ਤੇ ਇਹ ਕਤਲ ਇਸਨੇ ਆਪਣੇ ਬਾਪ ਤੇ ਕਹਿਣ ਤੇ ਕੀਤਾ। ਰਾਣੀ, ਰਾਣੀ,
ਵਿਆਹ ਤੂੰ ਕੀ ਕਰ ਬੈਠਾ ਹੈ ਵੀਰਾ? ਆ ਕਿਹੋ ਜਿਹਾ ਮੁੱਲ ਚੁਕਾਇਆ ਤੂੰ ਭੈਣ ਦੀ ਰੱਖੜੀ ਦਾ? ਫੇ ਭੈਣਾਂ ਤਾਂ ਵੀਰਾਂ ਦੇ ਸਿਰਾਂ ਤੇ ਰਾਜ ਕਰਦੀਆਂ ਨੇ, ਰਾਜ। ਰੱਬ ਜੇ ਡਾਸਰਾ ਹੁੰਦਾ ਹੈ ਭੈਣਾਂ ਨੂੰ ਮਾਂ ਜਾਇਆਂ ਦਾ, ਫੇ ਜੇ ਤੈਨੂੰ ਜ਼ਮੀਨ ਦਾ ਇੰਨਾ ਹੀ ਲਾਲਚ ਸੀ ਤਾਂ ਮਾਰ ਕਿਉਂ ਨਹੀਂ ਦਿੱਤਾ ਇਹਨੂੰ ਛੋਟੇ ਹੁੰਦਿਆਂ ਹੀ? ਕੋਈ ਬਗਾਨਾ ਪੁੱਤ ਤਾਂ ਨਾ ਮਰਦਾ? ਹਾਏ ਰੱਬਾ, ਹਾਏ ਰੱਬਾ, ਇਹ ਸਭ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਮੈਨੂੰ ਬਹੁਤ ਕਿਉਂ ਨਹੀਂ ਆ ਗਈ? ਕਹਿ ਦੇ ਵੀਰਾ, ਕਹਿ ਦੇ ਇਹ ਸਭ ਤੂੰ ਨਹੀਂ ਕੀਤਾ ਵੀਰਾ, ਕਹਿ ਦੇ ਸਭ ਝੂਠ ਹੈ, ਕਹਿ ਦੇ ਸਭ ਝੂਠ ਹੈ, ਕਹਿ ਦੇ ਸਭ ਝੂਠ ਹੈ। ਵਾਹ ਮੇਰਾ ਰੱਬਾ, ਇਹ ਤੂੰ ਮੇਰੇ ਕੋਲੋਂ ਕੀ ਕੁਛ ਕਰਵਾਤਾ? ਕਿਹੜਾ ਮੂੰਹ ਲੈ ਕੇ ਆਊਂਗਾ ਮੈਂ ਤੇਰੇ ਕੋਲ? ਕਿਹੋ ਜਿਹਾ ਰਿਸ਼ਤਾ ਬਣਾਇਆ ਤੂੰ ਜੱਟ ਤੇ ਜ਼ਮੀਨ ਦਾ? ਜ਼ਮੀਨ ਦੇ ਨਾਲ ਇੰਨਾ ਮੋਹ ਕਿ ਉਹ ਆਪਣੇ ਸਕਿਆਂ ਨੂੰ ਵੀ ਨਹੀਂ ਪਖਸ਼ਦਾ? ਬਸ ਕਰ ਮੇਰੇ ਭੈਣੇ, ਬਸ ਕਰ। ਮੈਂ ਹੱਥ ਜੋੜ ਕੇ ਕਬੂਲਦਾ ਕਿ ਮੈਂ ਜ਼ਮੀਨ ਦੀ ਖਾਤਰ ਤੇਰੇ ਘਰ ਵਾਲੇ ਨੂੰ ਤੇਰੇ ਕੋਲ ਦੂਰ ਕਰ ਦਿੱਤਾ। ਇਸੇ ਜ਼ਮੀਨ ਦੀ ਖਾਤਰ ਮੈਂ ਆਪਣੀ ਭਾਂਜੀ ਦਾ ਘਰ ਵਸਣ ਤੋਂ ਪਹਿਲਾਂ ਹੀ ਉਜਾੜ ਦਿੱਤਾ। ਇਸੇ ਜ਼ਮੀਨ ਦੇ ਲਾਲਚ ਕਰਕੇ ਮੈਂ ਇਸ ਮੁੰਡੇ ਨੂੰ ਵੀ ਜਾਨੋਂ ਮਾਰ ਦੇਣਾ ਸੀ, ਪਰ ਰੱਬ ਨੇ ਇਹਨੂੰ ਬਚਾ ਲਿਆ। ਭੈਣੇ, ਮੈਂ ਤਾਂ ਤੇਰੇ ਕੋਲੋਂ ਮਾਫੀ ਮੰਗਣ ਜੋਗਾ ਵੀ ਨਹੀਂ ਰਿਹਾ, ਕਿਉਂਕਿ ਮੈਂ ਤਾਂ ਹੁਣ ਤੇਰੇ ਸਾਹਮਣੇ ਜਿਉਂ ਨਹੀਂ ਸਕਦਾ। ਮੈਨੂੰ ਤਾਂ ਮਾਰ ਕੇ ਵਿੱਚ ਚੈਨ ਨਹੀਂ ਆਉਣਾ ਭੈਣੇ, ਮਾਰ ਕੇ ਵਿੱਚ ਚੈਨ ਨਹੀਂ ਆਉਣਾ। ਇਹ ਸੱਚਾ ਪਾਤਸ਼ਾਹ ਮੇਰੇ ਗੁਨਾਹ ਕਦੇ ਮਾਫ ਨਾ ਕਰੀ, ਕਦੇ ਮਾਫ ਨਾ ਕਰੀ। ਬਾਪੂ, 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 ਆਏ ਰੱਬਾ। ਲੱਖ ਲੱਖੋ ਲੈ ਜਗ ਤੋਂ ਪਾਪ ਨ ਜਾਣ ਲਗੋ, ਜੋ ਕੀਤੀ ਸੋ ਪਰੇਗਾ, ਇਸ ਵਿੱਚ ਸ਼ੱਕ ਨ ਕੋਏ, ਵੈਸੀ ਫਸਲ ਹੀ ਕਾਟ ਸੀ ਜੈਸਾ ਬੀਜ ਤੂੰ ਬੋਏ, ਮੰਦੇ ਕਮੀ ਨਾਨਕਾ ਜਦ ਕਦ ਮੰਦਾ ਹੋਏ। ਕਿੱਥੇ ਨੇ?
जंगले जाए सुते जीरान सजन मेरे रंगले जाए सुते हाय सोने रिश्ते ना खाक हुंदे ओए कदे रिश्ते ना खाक हुंदे बहुत सारे सरकारी अफसरां ते पॉलिटिकल लोकां दा हाथ है दारू पी के ड्यूटी ते हुल्लड़बाजी करन वाला मुलाजम गिरफ्तार परचा तरच डॉक्टर साहब आ गए डॉक्टर साहब किधर दी तैयारियां कस लिया जनाब डॉक्टर साहब जे किते जाना गड्डी तैयार है जी ले पुछण की डिया शदाईया समान धर गाड़ी होके ले वापस जा रहे हैं बेटा अमेरिका पहुंच के फोन करी तुझे कदे दिल करे था सानू भी मिलना जाए करी पता नहीं कैसे जिगरे वाले होंदे ने वो लोग जो अपने वास्ते रास्ते घर छड़ के बाहर चले जाते ये भी नहीं पता हुंदा कि वापस मुड़नगे भी कि नहीं डैड तो ये गलती हुई सी मैं गलती नहीं करांगा मसा मसा मां मिली भैन मिली हुण मैं तुहानू छड़ के किवें जावां मां भी कहना है ते मां कोलों दूर भी खड़ा हुण मैं तेनू मां दा घर छड़ के नहीं जान देना मैनू पता है तेनू किवें बन के रखना बेजी मैं स्कूल चलनी हां चंगा सत श्री अकाल जी कुड़े इधर आई मेरी नौ बनेगी बेजी मिठाई खुआ मिठाई ले कुड़े नंदकुरे सुखना मैं ता मिठाइयां नाल कोठा भर दूं आज ता बहुत ही कर्मा वाला दिन चढ़े ਕੁੰਡ ਚੁੱਕੇਂਗੀ ਤਾਂ ਦੇਖੂੰਗਾ ਨਾ ਤੈਨੂੰ
की गल, बाहरलियां नूं इन्ना नहीं पता गुंडा अपनी चख्या जांदा मुंडा चुकदा हुंदा है। हुण मैं तां तैनूं वेख लिया, तूं मैनूं कदों वेखेंगी? तैनूं पता मैं तेरे नाल विआह क्यों कराया? हुण तां बुढ़ाड़ा सिखाउण वाली टीचर घरे लै आंदी है, हुण तां सिखाएंगी ना? ਬਈ ਭਗਤਾ, ਗੱਡੀ ਮਿਲ ਜਾਊਗੀ? ਸ਼ਿਮਲੇ ਜਾਣਾ ਸੀ ਹਨੀਮੂਨ ਤੇ। ਹਾਂਜੀ, ਲੈ ਜਾਓ ਗੱਡੀ, ਮੇਰੇ ਕਿਹੜੇ ਕੰਮ ਦੀ ਹੁਣ, ਨਾ ਮੇਰੀ ਰੰਨ ਨਾ ਕੰਨ। ਪਰ ਇੱਕ ਸ਼ਰਤ ਆ, ਗੱਡੀ ਦੇ ਨਾਲ ਆ ਕਜੀਆ ਵੀ ਖੜਨਾ ਪੈਣਾ। ਲਿਆ ਫੜਾ ਫਿਰ ਚਾਬੀ, ਲੱਗ ਗਿਆ ਪਤਾ ਚਾਚਾ। ਬਸ ਤੇਰਾ ਇੰਨਾ ਹੀ ਪਿਆਰ ਸੀ ਨਾ ਮੇਰੇ ਨਾਲ, ਪਰ ਯਾਦ ਰੱਖੀ ਮੇਰੇ ਬਿਨਾਂ ਤੇਰਾ ਜਹਾਜ਼ ਕੌਣ ਲੈਣ ਕਰਾਊਗਾ। ਗੱਲ ਤੇ ਉਤਰਾ ਤੇਰੀ ਵੀ ਠੀਕ ਹੈ ਪੁੱਤਰ। ਲੈ ਵੀ ਸਵਾਮੀ ਜੀ, ਤਿੱਤਰ ਹੋ ਜਾਏ ਇੱਥੋਂ। ਠੀਕ ਹੈ, ਤੁਹਾਨੂੰ ਕੀ ਲੱਗਦਾ ਸਵਾਮੀਆਂ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ? ਨਹੀਂ, ਜਿਹੜਾ ਗੁੱਡੀ ਭਜਾ ਕੇ ਲਿਜਾ ਸਕਦਾ ਗੱਡੀ ਤਾਂ ਭਜਾ ਹੀ ਲਏਗਾ। ਸੰਤੋ, ਆਸ਼ੀਰਵਾਦ ਲਓ। ਇਹ ਚਾਚਾ ਜੀ ਨੇ ਜੋ, ਨਹੀਂ ਨਹੀਂ ਸਵਾਮੀ, ਚਾਚਾ ਜੀ ਨੇ ਜੋ ਆਸਣ ਕੀਆ ਹੈ, ਇਸਕੋ ਬੋਲਤੇ ਹੈ ਗੱਡੀ ਉਲਾਰ ਆਸਣ। ਪਹਿਲੇ ਆਪਣੀ ਗੱਡੀ ਕੋ ਬੋਨਟ ਭਾਰ ਕਰਨਾ ਹੈ, ਫਿਰ ਧੀਰੇ ਧੀਰੇ ਆਪਣੇ ਪਿਛਲੇ ਟਾਇਰੋਂ ਕੋ ਉੱਪਰ ਚੁੱਕਣਾ ਹੈ। ਸਵਾਰੀਓ, ਬਾਲ ਕੋ ਇਸ ਆਸਣ ਕੋ ਕਰਨੇ ਸੇ ਦਿਮਾਗ ਮੇਂ ਲਹੂ ਐਸੇ ਘੂਮਤਾ ਹੈ ਜੈਸੇ ਇੰਜਣ ਮੇਂ ਮਗਲੈਲ। ਬੋਲੋ ਚਾਚਾ ਸਵਾਮੀ ਕੀ। ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਜੰਨਤ ਵਰਗੀਆਂ ਗਲੀਆਂ, ਹੈ ਖੇਤਾਂ ਦੇ ਵਿੱਚ ਝੂਮਰ ਪਾਵਣ, ਖੇਤਾਂ ਦੇ ਵਿੱਚ ਝੂਮਰ ਪਾਵਣ, ਫਸਲਾਂ ਹਰੀਆਂ ਭਰੀਆਂ, ਹੈ ਘਰ ਘਰ ਹੀਰਾ ਰਿੰਨਣ ਖੀਰਾ। ਬੋਲ ਪੰਜਾਬਣ ਦੇ ਖੰਡ ਮਿਸ਼ਰੀ ਦੀਆਂ ਡਲੀਆਂ, ਬੋਲ ਪੰਜਾਬਣ ਦੇ ਖੰਡ ਮਿਸ਼ਰੀ ਦੀਆਂ ਡਲੀਆਂ, ਬੋਲ ਪੰਜਾਬਣ ਦੇ। ਬਾਲਕੋ, ਅਬ ਹਮ ਆਪਕੋ ਵਿਖਾਏਂਗੇ ਕਮਾਨੀ ਆਸਣ। ਵੋ ਟਰੱਕ ਮੇਂ ਕਮਾਨੀ ਹੋਤੀ ਹੈ ਨਾ। ਚਾਸੀ ਕੋ ਐਸੇ ਢੀਲਾ ਛੋੜਨਾ ਹੈ, ਫਿਰ ਗਰਦਨ ਕੋ ਆਪਣੀ ਐਸੇ ਨਿਊਟਰਲ ਮੇਂ ਰੱਖਣਾ ਹੈ, ਔਰ ਸਾਹੋਂ ਕੀ ਸਪੀਡ ਪਰ ਕੰਟਰੋਲ ਰੱਖਣਾ ਹੈ ਪੂਰਾ, ਔਰ ਜਹਾਜ਼ ਕੋ ਐਸੇ ਲੈਂਡ ਕਰ ਦੇਣਾ ਹੈ। ਸੁਬਾ ਜਾਗ ਕੇ ਪਿੰਡ ਦੇ ਲੋਕੀ ਹੈ ਫਿਰ ਸਾਰਾ ਦਿਨ ਜਾਣ ਤੋੜ ਕੇ, ਓਏ ਸ਼ਾਮ ਟਲੀ ਤੋਂ ਆਣ ਫੜੇ ਤੇ, ਹੈ ਆਰ ਵੇਖ ਲੈ ਪਾਰ ਵੇਖ ਲੈ, ਆ ਜਾ ਆ ਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ, ਆ ਜਾ ਆ ਜਾ ਮੇਰੇ ਪਿੰਡ ਦੀ ਬਹਾਰ ਵੇਖ ਲੈ, ਆ ਜਾ ਆ ਜਾ ਮੇਰੇ ਪਿੰਡ ਦੀ ਬਹਾਰ। ਪਿੰਡ ਸੁਣੀ ਦਾ ਹੱਸਦੇ ਵਸਦੇ ਲੋਕੀ ਸਾਰੇ, ਓਏ ਫਿਰ ਵੀ ਪਿੰਡ ਦੇ ਹਰ ਗੱਭਰੂ ਦਾ ਇਸ ਪਾਰ ਦੀ ਤੇ ਉਸ ਪਾਰ ਦੀ, ਇਸ ਪਾਰ ਦੀ ਤੇ ਉਸ ਪਾਰ ਦੀ, ਆ ਜਾ ਵਤਨਾ ਨੂੰ ਤੈਨੂੰ ਮਿੱਟੀ ਵਾਜਾਂ ਮਾਰਦੀ, ਆ ਜਾ ਵਤਨਾ ਨੂੰ ਬੀਬਾ ਮਿੱਟੀ ਵਾਜਾਂ ਮਾਰਦੀ।